सत्कारयोग सरदार हरचंद सिंह जी, वासी 58 विकास नगर पखोवाल रोड लुधियाना। करने वास्ते कच्चे हुए हैं, सारे गल मिल के विचार करने शब्द मैंने अक्सर हैं बाणी अंदर वर्त्या गया। असीं जिहड़ी हुण अज विचार करनी है शब्द गुरमंत्र बारे विचार कर। शब्द गुरमंत्र नानक जी कहिंदे आ वी मैनू प्रभु ने अपने दरबार च बुला के इह शब्द दे के दिल करवाया। ढाडी सच्चे महल खत्म बुलाया, रात देख के बार तुरों फरमाया। नानक कहिंदे मैनू ढाडी नूं प्रभु ने अपने दरबार च बुला के इह नाम अखर शब्द दिता ते हुकम कीता वी नानक इस नूं तूं आप जप ते इस जप के इस दा प्रसार कर। फिर नानक कहिंदे मैं इस नूं जपिया ते इसदा प्रसार करदा हां, जिहड़ा प्राणी इस नूं जपेगा सच विच समा जाएगा। इह हुकम नानक जी ने गुरबाणी अंदर 150 पेज ते दर्ज कीता है। फिर नानक कहिंदे भई इह जिहड़ा अखर है मैनूं जो सद्या सी दरबार च प्रभु ने मैनू बख्शन नाल बार दे दे के खूब भरपूर कर सके। गुर जगत गुरु बाबा भी कह दिता और जग गुर परमेश्वर भी कह सकया। फिर कहिंदे सारा बार दे के प्रभु मेरे हिरदे विच ही बैठ गए। हिरदे च बैठ के कहिंदे अपना हुक्म दुनिया नूं सुनाया प्रभु ने। ताही कहिंदे नानक जैसी मैं आवै खसूं की वाणी तैसड़ा करी ज्ञान वे लालो। नानक कहिंदे गुरमे आप समोए शब्द वरताया, सच्चे ही पत्याए सच समाया। नानक कहिंदे मैनू गुरु दी वड्याई दे के आप मेरे हिरदे च समा गया। गुरमे आप समोए शब्द वरताया, फिर मेरे हिरदे च प्रभु ने बैठ के अपना हुक्म अपना शब्द अपना नाम दुनिया ने सुनाया। फिर कहिंदे नानक कहिंदे मेरा मन इस च प्रतीजिया रहिंदा ते मैं ओहदे विच ही समाया रहिंदा। फिर एक जगह होर लिखदे नानक जी इह जिहड़ा नाम शब्द है प्रभु ने जदों मैनूं दरबार सद्या सी इह दे के मैनूं दृढ़ करा दित्ता। वो कहिंदे अखर नानक अखियो आप लहे प्रांत होवे जिस दात। नानक कहते हैं प्रभु ने मैनू अखर दे के नाम दे के दृढ़ करा दिता ते जिसनू इस दी दात मिल जावे ओहदा परम नाश हो जाए। फिर एक जगह होर इस अखर च नानक जी कहिंदे इह जिहड़ा अखर है इहदे विच रब जी वसदे आ। जिन्हों आप गुरमुख नाम कहते हैं गुरमुख नाम की विशेषता ये है भी इस अखर दे विच प्रभु आप वसदा है। जिस दे वो अखर वस जाए प्रभु भी वस गया। ये फिलासफी है नाम की गुरबाणी अंदर। नानक कहते हैं महला पहला तू मोटो ठाकर शब्द माहे मन नानक मान्या सच सलाहे। नानक कहिंदे आ तू जिहड़ा पारी ठाकर है तू जिहड़ा निरंकार है आपदे शब्द च वसदा है। तू मोटो ठाकर शब्द माहे मन नानक माने। नानक कहिंदे आ मेरा नानक दा मन इस गल नूं मन गया कि तू आपदे शब्द च वसदा है। क्यों मन गया? मन नानक मान्या सच सलाहे। नानक कहिंदे उस अखर द्वारा जिहड़े अखर च रब जी तों वसदा है मैं सिफसला करके सच विच समा गया हाँ। इसलिए इह गल सच्ची है बिल्कुल भी तू आपदे शब्द च वसदा है। फिर नानक तीजे नानक इस गल की होर प्रोड़ता करदे बाणी अंदर कहिंदे नावें अंदर हों वसा नाओ वसे मन आए।
ਟੀਕਾਕਾਰ ਲਿਖਦਾ ਹੈ, ਇਹਦਾ ਅਰਥ ਮੈਂ ਗਿਆਨੀ ਨਹੀਂ, ਜੋ ਟੀਕਾ ਕਹਿੰਦੇ ਨੇ ਉਹੀ ਬੋਲ ਕੇ ਸੁਣਾਉਂਦਾ ਪਿਆ। ਨਾਵੇ ਅੰਦਰ ਹੋ ਵਸਾਂ ਨਾ ਵਸੇ ਮਨ ਆਏ, ਨਿਰੰਕਾਰ ਕਹਿਤੇ ਹੈ ਮੈਂ ਆਪਣੇ ਨਾਮ ਮੇਂ ਵਸਤਾ ਹੂੰ, ਜਿਸ ਕੇ ਮਨ ਮੇਂ ਨਾਮ ਵਸ ਗਿਆ ਮੈਂ ਵੀ ਵਸ ਗਿਆ। ਭਾਵ ਗੁਰਮਤਿ ਦਾ ਨਾਮ ਦੇ ਵਿੱਚ ਪ੍ਰਭੂ ਆਪ ਵਿਰਾਜਮਾਨ ਹੈ, ਬਾਕੀ ਦੁਨੀਆਂ ਦੇ ਜਿੰਨੇ ਵੀ ਧਰਮ ਹਨ, ਨਾਮ ਹਨ, ਅੱਖਰ ਹਨ, ਜੋ ਵੀ ਕਰਦੇ ਹਨ, ਕੋਈ ਧਰਮ ਕਲੇਮ ਹੀ ਨਹੀਂ ਕਰਦਾ ਵੀ ਇਹ ਚ ਰੱਬ ਵਸਦਾ। ਅੱਛਾ, ਫਿਰ ਨਾਨਕ ਕਹਿੰਦੇ ਵੀ ਇਹ ਜਿਹੜਾ ਅੱਖਰ ਹੈ ਨਾਮ, ਇਹ ਫਿਰ ਹੁਣ ਪਹਿਲੇ ਨਾਨਕ ਨੇ ਦੂਜੇ ਨਾਨਕ ਦੇ ਹਿਰਦੇ 'ਚ ਉਹੀ ਅੱਖਰ ਰੱਖ ਦਿੱਤਾ ਜਿਹੜਾ ਨਾਨਕ ਜੀ ਦੇ ਹਿਰਦੇ 'ਚ ਪ੍ਰਭੂ ਨੇ ਰੱਖਿਆ। ਦੂਜੇ ਨੇ ਤੀਜੇ, ਤੀਜੇ ਨੇ ਅੱਠਵੇਂ, ਸੱਤਵੇਂ, ਨੌਵੇਂ 'ਚ ਰੱਖ ਕੇ ਪੰਜਾਂ, ਦਸਵੇਂ ਨਾਨਕ ਨੇ ਉਹੀ ਅੱਖਰ ਪੰਜਾਂ ਪਿਆਰਾਂ ਦੇ ਹਿਰਦੇ 'ਚ ਟਿਕਾ ਦਿੱਤਾ। ਜਿਹੜਾ ਪ੍ਰਾਣੀ ਉਹਨਾਂ ਦੇ ਪੇਸ਼ ਹੋਵੇ ਉਹ ਅੱਖਰ ਉਹਨਾਂ ਦੇ, ਜੇ ਉਹ ਅੱਖਰ ਉਸ ਨੂੰ ਮਿਲ ਸਕਦਾ ਜੋ ਇਸ ਭਾਵਨਾ ਨਾਲ ਗਿਆ ਲੈਣ ਗਿਆ। ਹੁਣ ਦੇਖੋ ਦੂਸਰੇ ਨਾਨਕ ਕਹਿੰਦੇ ਆ ਵੀ ਪਹਿਲੇ ਨਾਨਕ ਨੇ ਮੈਨੂੰ ਕੀ ਦਿੱਤਾ ਸੀ, ਬਾਣੀ ਅੰਦਰ ਲਿਖਤੀ ਹੈ ਗੱਲ। ਉਹ ਕਹਿੰਦੇ ਆ ਦੇਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ, ਤਿੰਨ ਕੋ ਕਿਆ ਉਪਦੇਸ਼ੀਏ ਜਿਨ ਗੁਰ ਨਾਨਕ ਦਿਓ। ਦੇਖਿਆ ਆਖ ਬੁਝਾਇਆ, ਅਸੀਂ ਕਹਿੰਦੇ ਹਾਂ ਦੀਕਸ਼ਿਤ ਕਰਦੇ ਹਾਂ ਫਲਾਂ, ਜਦੋਂ ਪੰਜ ਪਿਆਰਿਆਂ ਤੋਂ ਆਪਾਂ ਨਾਮ ਲੈਂਦੇ ਹਾਂ ਇਹ ਉਹ ਪ੍ਰਾਣੀ ਨੂੰ ਦੀਕਸ਼ਿਤ ਕਿਹਾ ਜਾਂਦਾ, ਫਿਰ ਸ਼ਬਦ ਵੀ ਉਹਨਾਂ ਦੇ ਮਨ 'ਤੇ ਲਗਾ ਦਿੰਦੇ ਆ, ਪੰਜ ਪਿਆਰੇ ਹਿਰਦੇ 'ਚ ਵਸਾ ਦਿੰਦੇ ਆ, ਇਹਨੂੰ ਦੀਕਸ਼ਿਤ ਕਰਨਾ ਕਹਿੰਦੇ ਆ, ਹਿੰਦੂ ਲੋਕ ਵੀ ਕਹਿੰਦੇ ਆ। ਉਹ ਕਹਿੰਦੇ ਆ ਦੂਸਰੇ ਨਾਨਕ ਕਹਿੰਦੇ ਦੇਖਿਆ ਆਖ ਬੁਝਾਇਆ, ਕਹਿੰਦੇ ਨਾਨਕ ਜੀ ਨੇ ਮੈਨੂੰ ਨਾਮ ਦੇ ਕੇ ਦੀਕਸ਼ਿਤ ਕਰ ਦਿੱਤਾ, ਫਿਰ ਕਹਿੰਦੇ ਦੇਖਿਆ ਆਖ ਬੁਝਾਇਆ, ਉਹ ਨਾਮ ਦੇ ਕੇ ਮੈਨੂੰ ਦ੍ਰਿੜ ਕਰਾ ਦਿੱਤਾ, ਬੁਝਾ ਦਿੱਤਾ, ਫਿਰ ਕਹਿੰਦੇ ਮੈਂ ਕੀ ਕੀਤਾ ਸਿਫਤੀ ਸੱਚ ਸਮੇਓ, ਉਸ ਅੱਖਰ ਦੁਆਰਾ ਸਿਫਸਲਾ ਕਰਕੇ ਮੈਂ ਸੱਚ ਵਿੱਚ ਸਮਾ ਗਿਆ। ਦੇਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ, ਤਿੰਨ ਕੋ ਕਿਹਾ ਉਪਦੇਸ਼ੀ ਹੈ ਜਿਨ ਗੁਰੂ ਨਾਨਕ ਦੇਓ। ਇਹ ਗੁਰੂ ਨਾਨਕ ਦੋ ਅੱਖਰ ਹਨ, ਦੂਜੇ ਨਾਨਕ ਕਹਿ ਰਹੇ ਹਨ, ਜਿਨ੍ਹਾਂ ਦਾ ਅਕਾਲ ਪੁਰਖ ਗੁਰੂ ਹੈ, ਗੁਰੂ ਅੱਖਰ ਨਿਰੰਕਾਰ ਵਾਚਕ ਹੈ, ਉਹਨਾਂ ਨੂੰ ਹੋਰ ਕਿਸੇ ਸਿੱਖਿਆ ਦੀ ਲੋੜ ਨਹੀਂ। ਗੁਰੂ ਗੁਰਬਾਣੀ ਹੈ, ਅਕਾਲ ਪੁਰਖ ਦੇ ਵਚਨ ਹਨ, ਗੁਰਬਾਣੀ ਦੇ ਵਚਨਾਂ ਔਰ ਅਕਾਲ ਪੁਰਖ ਕੋਈ ਭੇਦ ਨਹੀਂ, ਇੱਕੋ ਹਨ। ਸਤਿਗੁਰ ਵਚਨ, ਵਚਨ ਹੈ ਸਤਿਗੁਰ, ਪਾਦਰ ਮੁਕਤ ਜਨਾ ਵੈਗੋ। ਸਤਿਗੁਰ ਦੇ ਬਚਨ ਗੁਰਬਾਣੀ, ਸਤਿਗੁਰ ਦੇ ਬਚਨ ਹਨ, ਸਤਿਗੁਰ ਹੀ ਬਾਣੀ ਹੈ, ਗੁਰੂ ਹੈ, ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾ ਵੈਗੋ, ਮੁਕਤੀ ਦਾ ਰਸਤਾ ਦਰਸਾ ਦੇਣਗੇ। ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਰਤੇ ਮਨ ਆਏ, ਜਿਸਨੇ ਇਹ ਨਾਮ ਸ਼ਬਦ 'ਤੇ ਚੱਲਣਾ ਹੈ ਨਾ, ਜਿਹੜੀ ਆਤਮਾ ਨੇ ਗੁਰਬਾਣੀ ਚਾਨਣ ਮਨਾਰੇ ਦਾ ਕੰਮ ਕਰੇਗੀ। ਅਤੇ ਇਨ ਦੀ ਲਾਈਟ ਆਫ ਗੁਰਬਾਣੀ ਹੀ ਨਾਮ ਜਪਿਆ ਜਾ ਸਕਦਾ, ਨਿਰਗੁਣ ਦਾ ਨਹੀਂ ਨਹੀਂ ਜਪਿਆ ਜਾ ਸਕਦਾ। ਗੁਰਬਾਣੀ ਗੁਰੂ ਇਹਨੇ ਸਿੱਖਿਆ ਦੇਣੀ ਹੈ। ਦੇਖੋ ਹੁਣ ਗੁਰੂ ਸਿੱਖਿਆ ਕਿਸ ਨੂੰ ਦਿੰਦਾ ਹੈ? ਨਾਨਕ ਜੀ ਨੇ ਇਹ ਗੁਰਸਿੱਖ ਬਣਾਏ ਪਹਿਲਾਂ। ਗੁਰ ਕੌਣ ਹੈ ਅਤੇ ਸਿੱਖ ਕੌਣ ਹੈ, ਆਪਾਂ ਇਹ ਵਿਚਾਰ ਕਰ ਲਈਏ ਥੋੜ੍ਹੀ। ਉਹ ਪੰਜਾਂ ਪਿਆਰਾਂ ਤੋਂ ਜਿਹਨੇ ਨਾਮ ਲੈ ਲਿਆ ਉਹ ਗੁਰੂ ਦਾ ਸਿੱਖ ਬਣ ਗਿਆ। ਹੁਣ ਆਪਾਂ ਬਾਣੀ ਹੁੰਦੀ ਕਹਿੰਦੇ ਗੁਰੂ ਕੌਣ ਹੈ ਅਤੇ ਸਿੱਖ ਕੌਣ ਹੈ? ਗੁਰੂ ਅਕਾਲ ਪੁਰਖ ਹੈ, ਦੇਹ ਗੁਰੂ ਨਹੀਂ ਹੈ, ਸ਼ਬਦ ਹੀ ਗੁਰੂ ਹੈ, ਹਮੇਸ਼ਾ ਹੀ ਇਹ ਸ਼ਬਦ ਹੀ ਗੁਰੂ ਰਿਹਾ, ਦੇਹ ਕਦੀ ਵੀ ਗੁਰੂ ਨਹੀਂ ਹੈ। ਨਾਸ਼ਵੰਸ਼ ਹੈ, ਅਕਾਲ ਪੁਰਖ ਨਹੀਂ ਬਣ ਸਕਦਾ। ਨਾਸ਼ਵੰਸ਼ ਪ੍ਰਭੂ ਅਵਿਨਾਸ਼ੀ ਹੈ, ਸਤਪੁਰਖ ਹੈ, ਇੱਕੋ ਇੱਕ ਸੱਤ ਹੈ ਪ੍ਰਭੂ, ਬਾਕੀ ਜੋ ਉਸਨੇ ਬਣਾਇਆ ਹੈ ਸਭ ਨਾਸ਼ਵਾਨ ਹੈ। ਉਸਨੂੰ ਆਪਾਂ ਮੈਟਰ ਕਹਿੰਦੇ ਹਾਂ, ਮਾਦਾ ਕਹਿੰਦੇ ਹਾਂ, ਸਭ ਚੀਜ਼ਾਂ ਨਾਸ਼ਵਾਨ ਹੈ। ਫਿਰ ਜੈਸਾ ਸੇਵੇ ਤੈਸਾ ਹੋਵੇ, ਨਾਸ਼ਵਾਨ ਚੀਜ਼ ਕਿੰਨੀ ਵੀ ਕਿਉਂ ਨਾ ਚੰਗੀ ਹੋਵੇ,
ਕਿੱਡਾ ਵੱਡਾ ਵੀ ਕਿਉਂ ਦੇਵਤਾ ਹੋਵੇ ਚਾਹੇ ਕੁਛ ਵੀ ਕਿਉਂ ਨਾ ਗੁਰਮੁਖ ਹੋਵੇ ਉਹਦੀ ਦੇਹ ਦਾ ਧਿਆਨ ਕਰਨ ਨਾਲ ਨਾਸ਼ਵਾਨ ਹੀ ਰਹੇਗਾ ਮਨ ਅਵਿਨਾਸ਼ੀ ਨਹੀਂ ਬਣ ਸਕਦਾ ਹੁਣ ਗੁਰ ਹੈ ਅਕਾਲ ਪੁਰਖ ਨਾਨਕ ਜੀ ਕਹਿੰਦੇ ਆ ਨਾਨਕ ਜੀ ਦਾ ਗੁਰੂ ਅਕਾਲ ਪੁਰਖ ਬਾਣੀ ਅੰਦਰ ਲਿਖਦੇ ਉਹ ਕਹਿੰਦੇ ਆ ਤਤ ਨਿਰੰਜਨ ਜੋਤ ਸਵਾਈ ਸੋਹੰਗ ਭੇਦ ਨਾ ਕੋਈ ਜੀਓ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਓ ਤਤ ਨਿਰੰਜਨ ਨਿਰੰਜਨ ਮਾਇਆ ਤੋਂ ਰਹਿਤ ਤਤ ਪਰਮ ਤਤ ਤਤ ਨਿਰੰਜਨ ਜੋਤ ਸਵਾਈ ਸਾਡੀ ਜਿਹੜੀ ਜੋਤ ਹੈ ਸਾਰਿਆਂ ਦੇ ਅੰਦਰ ਇਹੀ ਤਤ ਹੈ ਜਿਹੜਾ ਮੈਂ ਤੋਂ ਰਹਿਤਾ ਹੈ ਆਤਮਾ ਹੈ ਉਹ ਸਾਰਿਆਂ ਦੀ ਇੱਕੋ ਹੀ ਹੈ ਇਹਦੇ 'ਚ ਕੋਈ ਭੇਤ ਨਹੀਂ ਹੈ ਬਈ ਆਤਮਾ ਅਤੇ ਪਰਮਾਤਮਾ ਦੋ ਨਹੀਂ ਹਨ ਇੱਕੋ ਹੀ ਤਤ ਨਿਰੰਜਨ ਜੋਤ ਸਵਾਈ ਸੋਹਣ ਭੇਦ ਨਾ ਕੋਈ ਜੀ ਦੋਨੋਂ ਇੱਕ ਹਨ ਇਹਦੇ 'ਚ ਕੋਈ ਭੇਦ ਨਹੀਂ ਉਹ ਕਹਿੰਦਾ ਇਹ ਆਤਮਾ ਤਤ ਨਿਰੰਜਨ ਕੀ ਹੈ ਇਹ ਅਪਰੰਪਰ ਹੈ ਪਾਰ ਬ੍ਰਹਮ ਹੈ ਪਰਮੇਸ਼ਰ ਹੈ ਦੇਖੋ ਕਿੰਨੇ ਨਾਂ ਕਹਿਤੇ ਤਾਂ ਕਿ ਕੋਈ ਭੁਲੇਖਾ ਨਾ ਖਾ ਜਾਵੇ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਕਹਿੰਦੇ ਆ ਨਾਨਕ ਗੁਰ ਮਿਲਿਆ ਸੋਈ ਇਹ ਮੈਨੂੰ ਗੁਰੂ ਮਿਲਿਆ ਫਿਰ ਇੱਕ ਜਗ੍ਹਾ ਹੋਰ ਪੰਜਵੇਂ ਨਾਨਕ ਕਹਿੰਦੇ ਇਸ ਗੱਲ ਨੂੰ ਮਹੱਲਾ ਪੰਜਵਾਂ ਹਰ ਕੇ ਚਰਨ ਜਪ ਜਾਉ ਕੁਰਬਾਨ ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ ਤਾਂ ਕਹਿਰ ਦੇ ਤਨ ਮਨ ਧਿਆਨ ਰਹਾਉ ਹੁਣ ਇਹਦਾ ਟੀਕਾ ਕਹਿੰਦੇ ਆ ਕਰਦੇ ਹਰ ਕੇ ਚਰਨ ਗੁਰੂ ਦਾ ਸ਼ਬਦ ਪੰਜਵੇਂ ਨਾਨਕ ਕਹਿੰਦੇ ਆ ਮੈਂ ਆਪਣੇ ਗੁਰੂ ਦੇ ਦਿੱਤੇ ਹੋਏ ਗੁਰਮੰਤਰ ਨੂੰ ਜਪ ਕੇ ਆਪਣੇ ਗੁਰੂ ਤੋਂ ਬਲਹਾਰ ਜਾਂਦਾ ਹਰ ਕੇ ਚਰਨ ਜਪ ਜਾਉ ਕੁਰਬਾਨ ਫਿਰ ਕਹਿੰਦੇ ਆ ਮੈਂ ਐਂ ਜਪਣਾ ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ ਤਾਂ ਕਾ ਹਿਰਦੇ ਧਰਮ ਮਨ ਧਿਆਨ ਹੇ ਮੇਰੇ ਪੰਜਵੇਂ ਨਾਨਕ ਕਹਿੰਦੇ ਆ ਹੇ ਮੇਰੇ ਮਨ ਗੁਰੂ ਤੇਰਾ ਜਿਹੜਾ ਪਾਰ ਬ੍ਰਹਮ ਪਰਮੇਸ਼ਰ ਹੈ ਉਹਦਾ ਹਿਰਦੇ 'ਚ ਧਿਆਨ ਧਰ ਫਿਰ ਉਹਦਾ ਸਿਮਰਨ ਕਰ ਸੋ ਇਹ ਸਾਰਾ ਆਪਣੇ ਵਾਸਤੇ ਸਿੱਖਿਆ ਹੈ ਸਾਰੀ ਬਾਣੀ ਸਿੱਖਿਆ ਹੈ ਸਭ ਦੁਨੀਆ ਵਾਸਤੇ ਜਿਹੜਾ ਇਹਨੂੰ ਅਪਣਾ ਲਏ ਉਸ ਦਾ ਇਹ ਗੁਰੂ ਹੈ ਹੁਣ ਫਿਰ ਇਹ ਗੱਲ ਹੋ ਗਈ ਵੀ ਗੁਰੂ ਅਕਾਲ ਪੁਰਖ ਨੂੰ ਕਿਹਾ ਜਾਂਦਾ ਹੁਣ ਸਿੱਖ ਕੌਣ ਹੈ ਸਿੱਖ ਅਧਿਆਤਮਕ ਮਾਰਗ ਦਾ ਸਟੂਡੈਂਟ ਨੂੰ ਕਿਹਾ ਜਾਂਦਾ ਜਿਹੜੀ ਆਤਮਾ ਪ੍ਰਭੂ ਨੇ ਐਡਮਿਟ ਕਰ ਲਈ ਉਸ ਆਤਮਾ ਦਾ ਗੁਰੂ ਹੈ ਪ੍ਰਭੂ ਸਿੱਖ ਆਪੇ ਨਹੀਂ ਬਣਿਆ ਜਾ ਸਕਦਾ ਜਿਸ ਨੂੰ ਗੁਰੂ ਅਪਣਾਏਗਾ ਉਹ ਹੀ ਸਿੱਖ ਬਣਿਆ ਦਾਤੇ ਦਾਤ ਰੱਖੀ ਆ ਤਾਂ ਆਪਣੇ ਜਿਸ ਭਾਵੇ ਤਿਸ ਦੇ ਹੁਣ ਕਿਹੜੀ ਆਤਮਾ ਉਹਨੂੰ ਪਾਏਗੀ ਜਿਹੜੀ ਉਹਦੀ ਸ਼ਰਨ 'ਚ ਆਏਗੀ ਸ਼ਰਨ ਜਾਣਾ ਕੀ ਹੈ ਉਹਦਾ ਹੁਕਮ ਮੰਨਣਾ ਅਤੇ ਜਿਹੜੀ ਆਤਮਾ ਉਹਦਾ ਹੁਕਮ ਮੰਨੇਗੀ ਅਤੇ ਪ੍ਰਭੂ ਫਿਰ ਕੀ ਕਰਦਾ ਉਸਨੂੰ ਆਪਣੇ ਘਰ ਐਡਮਿਟ ਕਰ ਲੈਂਦਾ ਉਸ ਨੂੰ ਸਿੱਖ ਕਿਹਾ ਗਿਆ ਅੱਗੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਖਾਲਸਾ ਸਕੂਲ ਕਾਲਜ 'ਚ ਪੜ੍ਹੇ ਗਿਆਨੀ ਬੜੇ ਵਿਦਵਾਨ ਸੀ ਉਹ ਅਰਦਾਸ ਰੋਜ਼ ਇਹੀ ਕਿਹਾ ਕਰਨ ਹੋਰ ਕੁਛ ਨਾ ਮੰਗਿਆ ਕਰ ਹੇ ਰੱਬ ਜੀ ਮੈਨੂੰ ਸਿੱਖੀ ਦੇ ਦੇ ਮੈਨੂੰ ਸਿੱਖੀ ਪ੍ਰਦਾਨ ਕਰ ਅਸੀਂ ਉਹਦੇ ਬੜੇ ਮਖੌਲ ਕਰਨੇ ਜਿਸ ਤਰ੍ਹਾਂ ਭਲੇ ਸਿੱਖ ਹੈਗਾ ਫਿਰ ਮੰਗੀ ਜਾਂਦਾ ਕੀ ਪਤਾ ਹੁੰਦਾ ਕੀ ਕਰਦੇ ਉਹਦੀ ਇਹ ਫਿਰ ਹੁਣ ਪਤਾ ਲੱਗਿਆ ਵੀ ਸਿੱਖ ਪ੍ਰਭੂ ਦਾ ਪੁੱਤਰ ਸੁਪੁੱਤਰ ਹੈ ਜਿਹੜਾ ਆਤਮਾ ਉਹ ਸਿੱਖ ਹੈ ਗੁਰਸਿੱਖ ਉਹਨੂੰ ਕਿਹਾ ਗਿਆ ਫਿਰ ਦੇਖੋ ਇੱਕ ਸਿੱਖ ਇਹਦੀ ਡੈਫੀਨੇਸ਼ਨ ਇਹ ਹੈ ਜਿਸ ਆਤਮਾ ਨੂੰ ਪ੍ਰਭੂ ਨੇ ਆਪਣਾ ਦਾਨ ਆਪਣੇ ਸ਼ਬਦ ਦਾਤ ਮੁਫਤ ਉਹਦੇ ਸਿਰ ਦੇ ਟਿਕਾ ਦਿੱਤੀ ਉਹ ਪ੍ਰਭੂ ਦਾ ਸਿੱਖ ਹੈ ਉਹ ਗੁਰਸਿੱਖ ਹੈ ਇੱਕ ਸਿੱਖ ਦੋ ਸਾਧ ਸੰਗ ਇਹ ਜੇ ਦੋ ਸਿੱਖ ਬੈਠੇ ਹੋਣ ਉਹਨਾਂ ਦੀ ਸਾਧ ਸੰਗਤ ਹੋ ਰਹੀ ਹੈ ਸਤਸੰਗ ਹੋ ਰਿਹਾ ਪੰਜੀ ਪਰਮੇਸ਼ਰ ਬੰਦਿਆਂ ਦੇ ਇਕੱਠ ਨੂੰ ਸਾਧ ਸੰਗ ਜਾਂ ਸਤਸੰਗ ਨਹੀਂ ਕਿਹਾ ਗਿਆ ਅੱਛਾ ਹੁਣ ਬਾਬੇ ਨੇ ਇੱਕ ਸਤਸੰਗ ਬਣਾਇਆ ਗੁਰਸਿੱਖ ਤਾਂ ਇਹ ਹੋ ਗਏ ਨੇ ਹੁਣ ਸਤਸੰਗ ਦਾ ਬੜਾ ਆਪਣੇ ਭੁਲੇਖਾ ਪਿਆ ਹੈ ਕਦੀ 5000 ਬੰਦਾ ਹੋਇਆ ਬੜਾ ਸੋਹਣਾ ਸਤਸੰਗ ਹੋਇਆ ਬੜਾ ਸਾਧ ਸੰਗਤ ਹੋ ਰਹੀ ਹੁਣ ਆਪਾਂ ਇਹ ਵਿਚਾਰ ਕਰੀਏ ਇਹਦੀ ਲਾਈਟ ਆਫ ਗੁਰਬਾਣੀ ਵੀ ਸਤਸੰਗ ਕਿਹਨੂੰ ਕਹਿੰਦੇ ਉਹਨਾਂ ਨੇ ਸਤ ਇੱਕੋ ਇੱਕ ਅਕਾਲ ਪੁਰਖ ਹੈ
ਕਿ ਸੰਗ ਅਕਾਲ ਪੁਰਖ ਦੇ ਨਾਲ ਜਿਹੜੀ ਆਤਮਾ ਕਰੇ ਉਹ ਸਤਸੰਗ ਕਰ ਰਹੀ ਹੈ। ਹੁਣ ਸਾਡੀ ਆਤਮਾ ਤਾਂ ਮਾਇਆ ਨਾਲ ਸੰਗਤ ਕਰਦੀ ਪਈ ਹੈ, ਗ੍ਰਸੀ ਪਈ ਹੈ, ਇਹਨੂੰ ਪਤਾ ਹੀ ਨਹੀਂ ਵੀ ਸੱਤ ਕੀ ਹੈ ਤੇ ਰੱਬ ਕੀ ਹੈ। ਹੁਣ ਸਾਡੀ ਆਤਮਾ ਸਭ ਦੀਆਂ ਮਾਇਆ 'ਚ ਗ੍ਰਸੀਆਂ ਪਈਆਂ। ਇਹ ਹੁਣ ਸਾਨੂੰ ਅਸੀਂ ਗਿਆਨ ਪੜ੍ਹ ਵੀ ਲਈਏ, ਸੁਣ ਵੀ ਲਈਏ, ਲੇਕਿਨ ਮੈਲਾ ਮਨ ਆਪਣੀ ਮਾਇਆ ਦੇ ਸਦਕੇ ਭਾਵ ਹਉਮੈ ਗ੍ਰਸਤ ਮਨ ਆਪਣੀ ਹੋਂਦ ਦੇ ਨਾਲ ਮਾਇਆ ਤੋਂ ਛੁਟਕਾਰਾ ਪਾ ਕੇ ਰੱਬ ਵੱਲ ਉਲਾਰ ਨਹੀਂ ਹੋ ਸਕਦਾ। ਜਾਣਦੇ ਹੋਇਆਂ ਵੀ ਫਿਰ ਨਾਨਕ ਕਹਿੰਦੇ ਫਿਰ ਕੀ ਕੀਤਾ ਜਾਵੇ, ਇਸ ਗੱਲ ਦੀ ਯੁਕਤੀ ਦੱਸਦੇ ਆ ਨਾਨਕ। ਸਾਰੀ ਗੁਰਬਾਣੀ ਅੰਦਰ ਇਹੀ ਗੱਲ ਹੈ ਸਾਰੀ, ਵੀ ਮਾਇਆ ਗ੍ਰਸੇ ਬੰਦੇ ਕਿਵੇਂ ਪ੍ਰਭੂ ਵੱਲ ਉਲਾਰ ਹੋਣ। ਨਾਨਕ ਕਹਿੰਦੇ ਵੀ ਜਿਹੜਾ ਗੁਰਸਿੱਖ ਬਣ ਗਿਆ ਨਾ, ਉਸ ਦੀ ਆਤਮਾ 'ਤੇ ਪ੍ਰਭੂ ਨੇ ਆਪਣਾ ਨਿਸ਼ਾਨ ਪਾਤਾ ਨਾਮ ਦਾ। ਜਮ ਦੀ ਲਿਸ਼ 'ਚੋਂ ਉਹ ਜਮ ਉਹਨੂੰ ਪਰੇ ਹੋ ਗਿਆ, ਜਮ ਦੀ ਲਿਸ਼ 'ਚੋਂ ਕੱਟਿਆ ਗਿਆ। ਪਰ ਦੇਖੋ ਆਪਾਂ ਹਜੇ ਕਹਿ ਲਓ ਵੀ ਇੱਕ ਨੰਬਰ ਹੀ ਆਇਆ ਉਸ ਪੁਰਾਣੇ ਨੂੰ, 100 ਨੰਬਰ ਲਏਗਾ ਤਾਂ ਜਮ ਦੀ ਲਿਸ਼ 'ਚੋਂ ਪੱਕਾ ਕੱਟਿਆ ਜਾਏਗਾ। ਨਾਨਕ ਕਹਿੰਦੇ ਵੀ ਉਸਨੂੰ ਵਾਰ ਵਾਰ ਯਾਦ ਰੱਖੋ, ਉਹਦਾ ਸੇਵਨ ਕਰੀ ਜਾਓ ਕਰੀ ਜਾਓ, ਵੀ ਜਿਹੜੀ ਆਤਮਾ ਦੇ ਸ਼ਬਦ ਲੱਗਿਆ ਹੈ ਉਹ ਸ਼ਬਦ ਨਾਲ ਜੁੜੀ ਜਾਵੇ ਅਤੇ ਪ੍ਰਭੂ ਦੀ ਸਿਫਤਲਾ ਕਰੀ ਜਾਵੇ ਅਤੇ ਇਹ ਪ੍ਰਭੂ ਦੀ ਸ਼ਰਨ 'ਚ ਰਹੀ ਜਾਏਗੀ। ਪਰ ਜਦੋਂ ਇਹ ਵੇਸਲੀ ਹੋ ਜਾਏਗੀ, ਇਹਦਾ ਕਰਮ ਫਿਰ ਮਾਇਆ ਵੱਲ ਉਲਾਰ ਹੋ ਜਾਏਗਾ, ਕਿਉਂਕਿ ਮਾਇਆ ਵੱਲ ਨੰਬਰ ਹਾਲ ਜ਼ਿਆਦਾ ਹਨ। ਜਿਹਨਾਂ ਚਿਰ ਇਹ 50 ਤੋਂ 51 ਨੰਬਰ ਨਹੀਂ ਲੈਂਦਾ, ਉਹਨਾਂ ਚਿਰ ਇਹਦੀ ਉਲਾਰ ਮਾਇਆ ਵੱਲ ਰਹੇਗੀ। ਜਦੋਂ ਉੱਧਰੋਂ ਵੇਸਲਾ ਹੋਏਗਾ ਉਦੋਂ ਮਨ ਭੱਜ ਜਾਏਗਾ, ਇਹ ਜ਼ੋਰ ਨਾਲ ਹੀ ਮੁੜੇਗਾ। ਗੁਰਸ਼ਬਦ ਨਹੀਂ ਇਹ ਮਨ ਹੋੜੀ ਹੈ, ਇਹ ਜਿਹੜੀ ਮਨ ਦੀ ਵਿਰਤੀ ਭੱਜਣ ਦੀ ਹੈ ਨਾ, ਇਸ ਨੇ ਸਿਮਰਨ ਕਰਨਾ। ਇਹ ਜਿਹੜਾ ਸਰੀਰ ਹੈ ਇਹ ਹਰੀ ਦਾ ਮੰਦਰ ਹੈ, ਅਤੇ ਜਿਸ ਨੇ ਪ੍ਰਭੂ ਦੇ ਨਾਲ ਸਤਸੰਗ ਕਰਨਾ ਹੈ, ਸੱਚ ਕੀ ਹੈ ਪ੍ਰਭੂ, ਉਸ ਦੇ ਨਾਲ ਸੰਗਤ ਕਰਨੀ ਹੈ। ਹੁਣ ਫਿਰ ਸੱਚ ਕਿੱਥੇ ਰਹਿੰਦਾ ਹੈ, ਕਿਵੇਂ ਉਹਦੇ ਨਾਲ ਸੰਗਤ ਕਰੀਏ? ਅਤੇ ਆਪਣਾ ਮਨ ਤਾਂ ਆਪਣੇ ਕੰਟਰੋਲ 'ਚ ਨਹੀਂ ਹੈ। ਇਹ ਫਿਰ ਸਾਰੀਆਂ ਗੱਲਾਂ 34 ਪੇਜ ਦਾ ਹੀ ਕੁਛ ਲਿਖਿਆ ਹੋਇਆ ਵੀ ਇਹ ਜਿਹੜਾ ਮਨ ਮੂੜ ਮਨ ਹੈ ਇਹ ਕਿਵੇਂ ਉੱਧਰ ਨੂੰ ਲੱਗੇ ਅਤੇ ਕਿਸ ਤਰ੍ਹਾਂ ਇਹ ਆਤਮਾ ਪਰਮਾਤਮਾ 'ਚ ਲੀਨ ਹੋ ਜਾਵੇ। ਇਹ ਫਿਰ ਹੁਣ ਬੜਾ ਵੱਡਾ ਲੰਮਾ ਚੌੜਾ ਵਿਸਥਾਰ ਹੈ। ਹੁਣ ਨਾਨਕ ਕਹਿੰਦੇ ਆ ਵੀ ਇਹ ਜਿਹੜਾ ਗੁਰਸਿੱਖ ਬਣ ਗਿਆ, ਹੁਣ ਇਹ ਸੰਗਤ ਸੱਤ ਨਾਲ ਕਰਨ ਲੱਗ ਗਿਆ। ਇਹ ਹੁਣ ਸੰਗਤ ਗੁਰੂ ਕਰਾ ਜਿਹੜੀ ਸੰਗਤ ਕਰਨੀ, ਸੰਗਤ ਕੀ ਹੈ ਵੀ ਇਹਨੇ ਜਿਹੜਾ ਨਾਮ ਜਪਣਾ ਹੈ ਨਾ, ਇਸ ਮਨ ਕੋ ਮਨ ਲਾਗੀ ਕਾਲਾ ਹੋਇਆ ਸਿਆ, ਜਨ ਜਨ ਦੀ ਮਨ ਲੱਗੀ ਹੈ ਕਾਲਾ ਹੋਇਆ ਪਿਆ। ਹੁਣ ਇਹ ਮੈਲ ਸਾਡਾ ਮਨ ਮੈਲ ਨਾਲ ਭਰਿਆ ਪਿਆ, ਜਿੰਨਾ ਅਸੀਂ ਸਿਮਰਨ ਕਰਾਂਗੇ ਉਨੀ ਕੁ ਮੈਲ ਇਹਦੇ 'ਚੋਂ ਦਗਧ ਹੋ ਗਏ, ਉਹਨੇ ਥਾਂ 'ਚ ਨਾਮ ਵੱਸ ਗਏ। ਹੋਰ ਨਾਮ ਸਿਮਰਨ ਕਰੀ ਜਾਵਾਂਗੇ, ਮੈਲ ਕੀ ਹੈ ਕਰਮ, ਸਾਡਾ ਕਰਮ ਨਾਸ਼ ਹੋ ਰਿਹਾ ਜਦੋਂ ਆਪਾਂ ਸਿਮਰਨ ਕਰਦੇ ਹਾਂ, ਉਹਨੇ ਥਾਂ 'ਚ ਹੋਰ ਆਪਣਾ ਨਾਮ ਵੱਸ ਗਿਆ, ਨਾਮ ਵੱਸ ਗਿਆ, ਸਮਾਂ ਆ ਜਾਏਗਾ ਸਾਰੀ ਮੈਲ ਨਿਕਲ ਜਾਏਗੀ ਅਤੇ 2-3 ਰੂਪ ਹੋ ਜਾਏਗੀ। ਇਹ ਹੁਣ ਨਿੱਕੀ ਜਿਹੀ ਗੱਲ ਤਾਂ ਹੋਊਗੀ ਪਰ ਹੈ ਬੜੀ ਵੱਡੀ। ਹੁਣ ਨਾਨਕ ਕਹਿੰਦੇ ਆ ਵੀ ਇਹ ਜਿਹੜਾ ਸ਼ਬਦ ਸੁਰ ਦਾ ਮੇਲ ਬਣਾਇਆ ਨਾਨਕ ਜੀ ਨੇ, ਸ਼ਬਦ ਔਰ ਸੁਰ ਦਾ ਮੇਲ, ਸੁਰ ਤੇ ਸ਼ਬਦ ਭਾਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਨਾਨਕ ਕਹਿੰਦੇ ਹੈ ਇਹ ਜਿਹੜੀ ਸਾਡੀ ਸੁਰਤ ਹੈ ਸ਼ਬਦ ਦੇ ਆਸਰੇ ਨਾਮ ਜਪ ਕੇ ਭਾਵ ਸਾਗਰ ਨੂੰ ਪਾਰ ਕਰ ਸਕਦੀ ਹੈ। ਭਾਵ ਸਾਗਰ ਕੀ ਹੈ? ਜਨਮ ਮਰਨ, ਮਰਨਾ ਜੰਮਣਾ, ਜੰਮਣਾ ਮਰਨਾ, ਇਸ ਤੋਂ ਛੁਟਕਾਰਾ ਹੋ ਸਕਦਾ। ਫਿਰ ਹੁਣ ਇਹ ਕਿਵੇਂ ਨਾਮ ਜਪੇ, ਕਿੱਥੋਂ ਨਾਮ ਲਿਆਵੇ ਅਤੇ ਕਿਸ ਤਰ੍ਹਾਂ ਰੱਬ ਜੀ ਨੂੰ ਰੱਬ ਜੀ ਦੇ ਸਿਫਤਲਾ ਕਰੇ, ਅਸੀਂ ਕਹਿੰਦੇ ਹਾਂ ਉਹਦੇ ਸਨਮੁੱਖ ਇੱਕ ਭਗਤੀ ਕਰਨੀ ਹੈ, ਪ੍ਰਭੂ ਦੀ ਹਾਜ਼ਰੀ 'ਚ ਮਨ ਨੂੰ ਰੱਖਣਾ ਹੈ। ਇਹ ਹੁਣ ਸਾਰੀਆਂ ਗੱਲਾਂ ਕਿੰਨੀਆਂ ਸਾਰੀਆਂ ਬਣ ਗਈਆਂ। ਪਹਿਲੀ ਗੱਲ ਤਾਂ ਹੁਣ ਇਹ ਹੈ ਵੀ ਰੱਬ ਜੀ ਦਾ ਆਪਣੇ ਸਰੀਰ ਅੰਦਰ ਟਿਕਾਣਾ ਕਿੱਥੇ ਹੈ? ਪਹਿਲਾਂ ਇਹ ਗੱਲ ਮੰਨਣੀ ਪਏਗੀ। ਨਾਨਕ ਜੀ ਕਹਿੰਦੇ ਹੁਣ ਇੱਥੇ 2 ਵਰਸ਼ਨ ਚੱਲਦੇ ਪਏ ਆ, ਇਹ ਜਿਹੜੀ ਗੁਰਬਾਣੀ ਹੈ ਸਿੱਖਿਆ ਦਿੰਦੀ ਹੈ ਪ੍ਰਭੂ ਨਾਲ ਮਿਲਣ ਦੀ। ਜਿਹੜੀ ਆਤਮਾ ਨਾਨਕ ਕਹਿੰਦੇ ਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਇਹ ਨਾਨਕ ਜੀ ਨੇ ਹੋਕਾ ਦਿੱਤਾ। ਇਹ ਜਿਹੜਾ ਸਰੀਰ ਸਾਨੂੰ ਮਿਲਿਆ ਆ ਮਿੱਟੀ ਘੱਟਾ ਪੱਕਣ ਵਾਸਤੇ ਨਹੀਂ ਮਿਲਿਆ, ਇਹ ਪ੍ਰਭੂ ਨੂੰ ਮਿਲਣ ਦੀ ਵਾਰੀ ਹੈ। ਨਾਨਕ ਕਹਿੰਦੇ ਆ ਜਿਹੜੀ ਆਤਮਾ ਆਪਣਾ ਜੀਵਨ ਆਦਰਸ਼ ਬਣਾ ਲਏਗੀ ਵੀ ਇਹ ਪ੍ਰਭੂ ਮਿਲਣ ਦੀ ਵਾਰੀ ਹੈ,
कि मैं हूँ इधर नूं उपराला करां। यह जो नाम है इसकी जोगत सारी बाणी के अंदरों एक गुरु फिर उस आत्मा नूं सिख्या देगा, बाकियां नूं सुनगे सिख्या नहीं लैणगे। फिर सिख्या यह मन कौन केड़ा मन लेगा जिस नूं प्रभु ने अपना सिख बना लिया, गुरु ने उन्हें सिख्या देनी है। भी बंदे बैठे आ एक दे लगी हुई है, वो बाणी सुनते पे आ, वो जो सुनेगा मन बाणी नूं उस ते मन पकड़ेगा उस ते चलेगा, बाकी दे उन्हीं दे उन्हीं बंदे सुन गए जान लगे उसे छड़ जान रिटेन नहीं करेगा मन, समझेगा नहीं की गल है। सो हुण बाणी सारी सिख्या है, बाणी च लिखता सो समझे जिस गुर करता, सगली भूलै नहीं शब्द आचार, सो समझे जिस गुर करतार, सब लुकाई भुल विच तुरी फिरदी है। सगली भूलै नहीं शब्द आचार, सच की कोई सोझी नहीं, किनू सोझी आएगी, सो समझे जिस गुर करतार। वो जिहड़ी आत्मा ने करता पुरख नूं गुरु मान लिया वो करता पुरख दे वचनां नूं समझेगा नहीं तां नहीं। देखो ये तो हम बड़ी बड़ी गल बन गई हुई है। हम आप सारे सिखे पढ़ते हैं सुनते हैं बाणी, कहते बाणी बाबे ने फैसला करता सुन सिखिया साधना आयो, कहते सारे बाणी सुनते हैं किसी को स्वाद नहीं आता क्योंकि आप वरतते नहीं हाँ पढ़ छड़ते हैं। सुन सिखिया साधना आयो जिस चिर गुरमुख शब्द ना लागे, जिन्ना चिर गुरु का शब्द साड़ी आत्मा दे नाल नहीं ना लगदा, भाव नाम नहीं ना वसदा, उन्ना चिर यह मन प्रभु की गल सुन के उहदे ते चल नहीं सकदा। सुन सिख्या साधना आयो जिस चिर गुरमुख शब्द ना लगे, बाबे ने फिट किया पिया कम, यह साइंस का असूल है, आत्मक साइंस के असूल है, इन कोई नहीं बदल सकता। हुण फिर कहंदे आ एक थां होर कहंदे आ, हुण आपां सारे अपने बच्चों पुत्रां धीआं नूं सिख्या दिंदे आ ना, कोई आखी लगदा अपने पुत्री सिक्खी तो मुनकर हो गए, क्यों हो गए? बाबा कहंदा हर के नाम बिना जग धंधा, जे बहुता समझाइए भोला पीसो अंधो अंधा। हर के नाम बिना जग धंधा, हरी दे नाम तो बिना जगत पिचना धंधा पिटनी है, कदे रोने कदे हसदे हां करी जांदे। फिर कहंदे जे बहुता समझाइए भोला भोला, मैंने मनमुख मनमुख नूं जिन्ना मर्जी समझाई जाइए वह अंधे दा अंधा ही रहेगा। बाबा कहंदा भावें कोट कोट पढ़ाई जाओ बाणी अंधे दा अंधा रहेगा, बाबे दा फरमान है। सानू उस सारी गल मननी पएगी। हुण अंधा सजाखा किवें बनता है? जिस नूं प्रभु ने अपनी सिक्खी देती ना शब्द देता वह मन जाग उठिया, को भनेरे च जाग पिया हो, सुतड़े असंख माया झूठी कारने से जागण जे रसना नाम उचारण। सारियां आत्मावां सुतियां कूक पईआं, जदों असीं पंज प्यारां दे पेश हुंने आ उत्थे पता की करन जाने आ, उत्थे सुती हुई आत्मा दे ओह टीका ला दिंदे आ पंज प्यारे, शब्द नाम दा टीका ला दिंदे आ। उत्थों आपां इह अखर लैण जाने आ जिहड़ा जप के आपां अपने जन्म सफला करना है। फिर दसवें नानक ने पता की किया, पहले नानक ने भी उही गल कही, दसवें ने भी उही कही, इस विच कोई अंतरा नहीं है। पहले नानक कहंदे आ अप्यो प्यो कथ कथ रही है, निज कर वैस सहज कर लई है, अप्यो प्यो अमृत पान कर, महला पहले दी बाणी, अप्यो प्यो अकथ कथ रही है। आपां कहंदे प्रभु कथिया नहीं जा सकदा, नाल कहता कथ रही है, देखो कैसी बात है। नानक कही नानक तो कही जाते वो कथ नहीं है, नाल कहते कथ रही है, देखो हम किवें बनती गल। जिहड़ी साडी सुरत है यह कथनी नूं कथ सकती है जे इहदे शब्द टीका लगे। अप्यो प्यो कथ कथ रही है, अमृत पान करो, अमृत की है, अमृत एको शब्द है, नानक गुरमुख पाया शब्द उही जिहड़ा नानक लेके आए, ये अमृत दी डेफिनेशन है। अमृत एको शब्द है, नानक गुरमुख पाया, नानक कहते हैं अमृत एक शब्द ही है जिहड़ा पंज प्यारे गुरु रूप तो मिलता है। असीं अमर छकण वेले ये अखर लैण जाने हां,
ਜਿਹੜਾ ਜਪ ਕੇ ਆਪਾਂ ਜਨਮ ਸਫਲ ਕਰਨਾ। ਫਿਰ ਦਸਵੇਂ ਪਾਤਸ਼ਾਹ ਨੇ ਕੀ ਕੀਤਾ ਇਸ ਗੱਲ ਚ, ਵੀ ਇਹ ਆਤਮਾ ਤਾਂ ਬਲਵਾਨ ਨਾਨਕ ਜੀ ਦੇ ਹਿਸਾਬ ਨਾਲ ਸਿਮਰਨ ਕਰਨ ਨਾਲ ਹੋ ਹੀ ਜਾਂਦੀ ਹੈ, ਤੇ ਸਰੀਰ ਕਮਜ਼ੋਰ ਹੀ ਹੈ, ਸਰੀਰ ਤੇ ਆਪਾਂ ਨੂੰ ਕਦੇ ਕੁੱਟ ਮਾਰ ਦਿੰਦੇ ਆ, ਸਾਧਨ ਸੰਸਾਰ ਨੂੰ ਕਦੇ ਤੰਗ ਕਰਦੇ ਆ ਲੋਕ। ਫਿਰ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਇਹ ਤਾਂ ਸਰੀਰ ਨੂੰ ਵੀ ਬਲਵਾਨ ਕਰਨ ਦੀ ਸਿੱਖਿਆ ਨਾਲ ਦੇ ਦਿੱਤੀ ਦਸਾਂ ਪਿਆਰਿਆਂ ਨੇ, ਪੰਜਾਂ ਪਿਆਰਿਆਂ ਨੇ। ਉਹ ਕਹਿੰਦੇ ਆਹ ਨਹੀਂ ਖਾਣਾ, ਆਹ ਖਾਣਾ ਹੈ, ਇਸ ਤਰ੍ਹਾਂ ਜੀਣਾ ਹੈ, ਜੀਵਨ ਜਾਚ ਸਰੀਰ ਦੀ ਰੱਖਿਆ ਵਾਸਤੇ ਇਹ ਸਿੱਖਿਆ ਦਿੱਤੀ। ਉੱਥੋਂ ਆਪਾਂ ਨੂੰ ਦੋ ਸਿੱਖਿਆ ਮਿਲਦੀਆਂ, ਇੱਕ ਆਤਮਿਕ ਸਿੱਖਿਆ, ਇੱਕ ਸਰੀਰਕ ਸਿੱਖਿਆ ਵਾਸਤੇ। ਫਿਰ ਜਿਹੜੇ ਦੋਨੋਂ ਉਸ ਤਰ੍ਹਾਂ ਚੱਲਣ ਉਹਨੂੰ ਖਾਲਸਾ ਕਿਹਾ ਗਿਆ। ਖਾਲਸਾ ਕੋਈ ਰੀਸ ਕਰਕੇ ਲਾ ਲਿਆ, ਕਦੇ ਕੁੱਟ ਲਾ ਲਿਆ, ਇਹਨੂੰ ਖਾਲਸਾ ਨਹੀਂ ਕਹਿੰਦੇ। ਖਾਲਸਾ ਮੇਰਾ ਰੂਪ ਹੈ ਖਾਸ, ਦਸਵੇਂ ਪਾਤਸ਼ਾਹ ਕਹਿੰਦੇ। ਦਸਵੇਂ ਪਾਤਸ਼ਾਹ ਦਾ ਰੂਪ ਕੀ ਹੈ? ਬ੍ਰਹਮ ਸ਼ਬਦ, ਸਿਰਫ ਸ਼ਬਦ, ਮਾਇਆ ਤੋਂ ਰਹਿਤ। ਖਾਲਸਾ ਰੱਬ ਰੂਪ ਹੈ, ਰੱਬ। ਸੋ ਇਹ ਗੱਲਾਂ ਬੜੀਆਂ ਬਰੀਕ ਬਰੀਕ ਹੁੰਦੀਆਂ, ਬਰੀਕ ਚਲੀਆਂ। ਹੁਣ ਅਸੀਂ ਫਿਰ ਮੁੜ ਕੇ ਪਿੱਛੇ ਆਈਏ ਵੀ ਸਤਸੰਗ ਹੁਣ ਕਿਵੇਂ ਕਰੀਏ। ਫਿਰ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ। ਬਾਬੇ ਨੇ ਸ਼ਰਤਾਂ ਲਾਈਆਂ ਪਈਆਂ, ਹੁਣ ਅਸੀਂ ਨਾਮ ਤਾਂ ਲੈ ਲਿਆ, ਹੁਣ ਅਸੀਂ ਭਗਤੀ ਕਰਨੀ ਸ਼ੁਰੂ ਕਰਨੀ ਹੈ, ਠੀਕ ਹੈ ਨਾ। ਅਤੇ ਭਗਤੀ ਕਰਨ ਵਾਸਤੇ ਬਾਬਾ ਕਹਿੰਦਾ ਹੁਣ ਸਿੱਖਿਆ ਦਿੰਦੀ ਬਾਣੀ ਵੀ ਬਿਨ ਗੁਣ ਕੀਤੇ ਭਗਤ ਨਾ ਹੋਏ, ਵੀ ਤੂੰ ਅੰਮ੍ਰਿਤ ਤਾਂ ਤੈਨੂੰ ਮਿਲ ਗਿਆ, ਅਤੇ ਹੁਣ ਗੁਣ ਧਾਰਨ ਕਰੇਗਾ ਤਾਂ ਤੇਰਾ ਭਗਤੀ ਹੋਏਗੀ, ਨਹੀਂ ਤਾਂ ਨਹੀਂ। ਫਿਰ ਇਹ ਗੁਣ ਸਮਾਜਿਕ ਗੁਣ ਨੂੰ ਨਹੀਂ ਗੁਣ ਕਿਹਾ ਗਿਆ। ਸਮਾਜਿਕ ਗੁਣ ਤਾਂ ਝੂਠੇ ਹਨ, ਇੱਥੇ ਹੋਰ ਆ, ਉੱਥੇ ਹੋਰ ਆ, ਉੱਥੇ ਹੋਰ ਆ, ਇੱਥੇ ਹੋਰ ਆ। ਬਾਬੇ ਦਾ ਭਾਵ ਹੈ ਯੂਨੀਵਰਸਲ ਟਰੂਥ, ਸੱਚ, ਸੱਚ ਗੁਣ। ਸੱਚ ਗੁਣ ਕੀ ਹੈ? ਨਾਨੀ ਕਹਿੰਦੇ ਫਿਰ ਹੁਣ ਆਪਾਂ ਲੱਭੀਏ, ਫਿਰ ਕਿਵੇਂ ਫੈਸਲਾ ਕਰੀਏ? ਬਾਣੀ ਨੂੰ ਪੁੱਛੋ, ਬਾਬਾ ਕਿਹੜੇ ਗੁਣ ਕਹਿੰਦਾ, ਲੱਭ ਜਾਏਗਾ ਵਿੱਚੋਂ। ਜਦੋਂ ਬਾਣੀ ਨੂੰ ਪੁੱਛੋਗੇ, ਜੋ ਸਵਾਲ ਹੈ ਉਹਦਾ ਜਵਾਬ ਅਵਸ਼ ਮਿਲੇਗਾ, ਗੁਰੂ ਜੀ ਹੈ। ਜੇ ਆਪਾਂ ਕਿਸੇ ਗੁਆਂਢੀ ਨੂੰ ਪੁੱਛਾਂਗੇ, ਟਰੈਕ ਆਫ ਹੋ ਗਿਆ, ਉਹਨੂੰ ਜੋ ਆਉਂਦਾ ਉਹਨੂੰ ਦੱਸਦਾ, ਆਪਾਂ ਉਹ ਮੰਨ ਲਈ ਗੱਲ, ਉਹ ਹੋਰ ਕਿਤੇ ਚਲੇ ਗਏ। ਜਦੋਂ ਕੋਈ ਫੁਰਨਾ ਆਵੇ ਸਿਮਰਨ ਕਰਨ ਵਾਲੇ ਬੰਦੇ ਨੂੰ, ਗੁਰਸਿੱਖ ਨੂੰ, ਤਾਂ ਉਹਨੇ ਆਪਣੇ ਗੁਰੂ ਤੋਂ ਹੀ ਪੁੱਛਣਾ ਹੈ, ਕਿਸੇ ਪ੍ਰਾਣੀ ਤੋਂ ਨਹੀਂ ਪੁੱਛਣਾ। ਫਿਰ ਗੱਡੀ ਸਿਰੇ ਲੱਗ ਜਾਏ, ਨਹੀਂ ਤਾਂ ਰਹਿ ਜਾਏ। ਹੁਣ ਦੇਖੋ ਬਾਣੀ 'ਚ ਫਿਰ ਆਪਾਂ ਲੱਭੀਏ ਨਾ ਵੀ ਗੁਣ ਫਿਰ ਕਿਹਨੂੰ ਕਹਿੰਦੇ ਨਾਨ। ਉਹ ਕਹਿੰਦੇ ਆ ਹਰ ਕੇ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ। ਹਰ ਕੇ ਗੁਣ, ਜਿਹੜੇ ਹਰੀ 'ਚ ਗੁਣ ਆ ਉਹੀ ਉਹਨੂੰ ਪਾਉਂਦੇ ਆ, ਜਿਹੜੀ ਆਤਮਾ 'ਚ ਉਹਦੇ ਗੁਣ ਆਉਣਗੇ ਉਹਦੇ ਨੰਬਰ ਲੱਗਣੇ। ਹਰ ਕੇ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ, ਉਹ ਗੁਰੂ ਤੋਂ ਮਿਲਦੇ ਅਕਾਲ ਪੁਰਖ ਤੋਂ। ਫਿਰ ਹੁਣ ਲੱਭੋ ਅਕਾਲ ਪੁਰਖ ਤੇ। ਬਾਬਾ ਕਹਿੰਦੇ ਆ ਜੈਸੀ ਸੰਗਤ ਤੈਸੀ ਰੰਗਤ। ਜੇ ਹੁਣ ਸਾਡੀ ਆਤਮਾ ਅਕਾਲ ਪੁਰਖ ਦੇ ਨਾਲ ਸੰਗਤ ਕਰੇ ਤੇ ਉਹਦੇ ਗੁਣਾਂ ਦੀ ਸਾਂਝ ਹੋ ਜਾਏਗੀ। ਬਸ ਫਿਰ ਇੱਥੇ ਹੁਣ ਸਿਮਰਨ ਦੀ ਪ੍ਰਣਾਲੀ ਚੱਲ ਪੈਂਦੀ ਹੈ। ਤੇ ਉਹਦੇ ਨਾਲ ਬਾਬਾ ਕਹਿੰਦਾ ਫਿਰ ਸਿਮਰਨ ਕੀ ਹੈ? ਆਪਾਂ ਹੁਣ ਪਹਿਲਾਂ ਕਹਿੰਦੇ, ਦੂਜੇ ਪਾਸੇ ਕਹਿੰਦੇ ਮੈਂ ਸਿਫਸਲਾ ਕਰਕੇ ਸੱਚ ਸਮਾ ਗਿਆ। ਪਹਿਲੇ ਨਾਨਕ ਵੀ ਕਹਿੰਦੇ ਮੈਂ ਸਿਫਸਲਾ ਕਰਕੇ ਸੱਚ ਵਿੱਚ ਸਮਾ ਜਾਊਗਾ, ਜਿਹੜਾ ਕੋਈ ਸਿਫਸਲਾ ਕਰੇਗਾ। ਲੋਕ ਕਹਿੰਦੇ ਜੀ ਪ੍ਰਭੂ ਕਿਉਂ ਆਪਣੀ ਵਡਿਆਈ ਚਾਹੁੰਦਾ? ਨੋ, ਇਟਸ ਏ ਫਾਰਮੂਲਾ ਆਫ ਦੀ, ਇਹ ਜਿਹੜੀ ਸਾਇੰਸ ਹੈ ਨਾਨਕ ਦੇ ਨਾਮ ਦੀ, ਸਾਇੰਸ, ਸਾਇੰਸ ਇਹ ਕਹਿੰਦੀ ਹੈ ਵਡਿਆਈ ਵਡਾਪਾ ਹੈ, ਫਾਰਮੂਲਾ ਹੈ। ਸਾਇੰਸ ਨਾਲ ਕਹਿੰਦੇ ਨਾ H2O ਇਜ਼ ਇਕੁਅਲ ਟੂ ਵਾਟਰ, ਬਦਲਾ ਕੇ ਦਿਖਾਓ ਜੇ ਪਾਣੀ ਬਣ ਜੇ। ਅਸੀਂ ਪਾਣੀ ਦੇ ਹਿੜਕ ਅੱਖਰ ਨੂੰ ਬਦਲਾ ਦਿੰਦੇ ਹਾਂ, ਉਸ ਨੂੰ ਇਹਦੇ ਵਿੱਚ ਮੰਨਦੇ ਹੀ ਨਹੀਂ ਹੈ। ਕਹਿੰਦੇ ਫਲਾਣੇ ਗੁਰਮੁਖ ਨੇ ਐਂ ਕਹਿਤਾ, ਫਲਾਣੇ ਸਾਧ ਨੇ ਐਂ ਕਹਿਤਾ, ਫਲਾਣੇ ਨੇ ਐਂ ਕਹਿਤਾ। ਬਾਣੀ ਦੀ ਇਹਦੇ ਵਿੱਚ ਗੱਲ ਹੀ ਨਹੀਂ ਮੰਨਦਾ ਮਨ, ਅਤੇ ਉਹਦਾ ਪ੍ਰੋਡਕਟ ਕਿਵੇਂ ਹੋਵੇ? ਇਸ ਕਰਕੇ ਸਾਰਾ ਸਿੱਖ ਜਗਤ ਦਾ ਹਾਲ ਜੋ ਅੱਜ ਹੈ ਇਸੇ ਕਰਕੇ ਹੈ। ਅਸੀਂ ਹੁਣ ਚੱਲਦੇ ਪਏ ਥੋੜ੍ਹੀ ਜਿਹੀ ਹੋਰ ਗੱਲ ਕਰ ਲਈ ਵੀ ਦੇਖੋ, ਅਸੀਂ ਹੁਣ ਮਰਜ਼ਾਦਾ ਮਰਜ਼ਾਦਾ ਕਰਦੇ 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 ਆਪੋ ਵਿੱਚ ਹੀ ਸਾਰਾ ਕੁਛ ਗੁਆ ਬੈਠੇ। ਮਰਜ਼ਾਦਾ ਕੀ ਹੈ? ਸ਼ਬਦ ਕੀ ਹੈ? ਬਾਣੀ ਕੀ ਹੈ? ਅਤੇ ਮਰਜ਼ਾਦਾ ਕੀ ਹੈ? ਇਹਨਾਂ ਤਿੰਨਾਂ ਚੀਜ਼ਾਂ 'ਚੋਂ ਪਹਿਲਾਂ ਕਿਹੜੀ ਹੋਈ? ਸ਼ਬਦ, ਸ਼ਬਦ ਤੋਂ ਬਾਣੀ ਹੋਈ। ਜਿਹੜੇ ਬਾਣੀ 'ਤੇ ਚੱਲੇ, ਜੋ ਲੋਕ ਚੱਲੇ, ਜਿਨ੍ਹਾਂ ਨੇ ਉਸ ਰੀਤ 'ਤੇ ਉਹਨਾਂ ਨੂੰ ਦੇਖ ਕੇ ਚੱਲ ਪਏ, ਉਹ ਮਰਜ਼ਾਦਾ ਬਣ ਗਏ। ਇਹੀ ਹੋਈ ਨਾ ਗੱਲ। ਹੁਣ ਬਾਣੀ ਤਾਂ ਅਟੱਲ ਹੈ। ਜਦੋਂ ਜਿਹੜੇ ਸਿੱਖ ਲੋਕ ਉਸ ਬਾਣੀ 'ਤੇ ਚੱਲੇ, ਉਹਨਾਂ ਨੇ ਇੱਕ ਮਰਜ਼ਾਦਾ ਕਾਇਮ ਕਰਤੀ, ਚੱਲੀ ਜਾਂਦੇ ਆ ਅਕਾਰਡਿੰਗ ਟੂ ਬਾਣੀ।
ਪਰ ਉਹ ਬਾਣੀ ਜਿਹੜੀ ਮਰਿਆਦਾ ਸੀ ਉਹ ਟਾਈਮ ਨਾਲ ਪਰੇ ਹੁੰਦੀ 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 ਚਲੀ ਗਈ। ਬਾਣੀ ਦਾ ਖਿਆਲ ਹੀ ਨਹੀਂ ਕੀਤਾ ਬਾਣੀ ਕੀ ਕਹਿੰਦੀ। ਹੁਣ ਉਹ ਮਰਿਆਦਾ ਜਿੰਨੇ ਸਾਧ ਹਨ ਜਿੰਨੇ ਸੰਤ ਹੈ ਵੱਖਰੀ ਵੱਖਰੀ, ਸਾਡੇ ਚੌਹਾਂ ਤੱਕ ਸੰਧੀ ਵੱਖਰੀ। ਅਕਾਲ ਤਖ਼ਤ, ਅਕਾਲ ਰੱਬ ਦਾ ਤਖ਼ਤ, ਅਤੇ ਅਸੀਂ ਇੰਨੇ ਭੈੜੇ ਬੰਦੇ ਹੋ ਗਏ ਅਤੇ ਅਸੀਂ ਰੱਬ ਦੇ ਵੀ ਛਿੱਟਾਂ ਪਾਉਣ ਲੱਗ ਗਏ। ਸੋ ਇਸ ਦਾ ਇਲਾਜ ਫਿਰ ਹੁਣ ਕੀ ਕਰੀਏ? ਅਸੀਂ ਇਹਦੀ ਲਾਈਟ ਆਫ ਗੁਰਬਾਣੀ ਹੀ ਆਪਣਾ ਜੀਵਨ ਬਸਰ ਕਰਨਾ ਹੈ। ਆਪਾਂ ਦੂਰ ਪਹੁੰਚੋ ਜਿੱਥੋਂ ਨਾਨਕ ਪਹਿਲਾਂ ਸ਼ੁਰੂ ਕੀਤੇ ਸੀ, ਆਪਾਂ ਉਸ ਮਰਿਆਦਾ ਨੂੰ ਲੱਭੀਏ। ਵੇਖੀ ਸੀ ਉਹ ਮਰਿਆਦਾ ਕੰਟੈਂਡੈਂਟ ਬਾਣੀ, ਹੋਰ ਕਿਧਰੇ ਹੈ? ਤਾਂ ਲੋਕਾਂ ਨੇ ਲਿਖਤੀ ਕਿਸੇ ਨੇ ਕੁਛ, ਕਿਸੇ ਨੇ ਕੁਛ। ਜਦੋਂ ਆਪਾਂ ਨੂੰ ਕੁਛ ਨਾ ਪਤਾ ਲੱਗੇ, ਗੁਰੂ ਕੋਲ ਆ ਜਾਓ, ਸਭ ਨੂੰ ਇੱਕੋ ਗੱਲ ਦੱਸੇਗਾ। ਅਤੇ ਅੱਜ ਇਹ ਆਪਾਂ ਦੇਖੋ ਕਿ ਮਿਸਿੰਗ ਲਿੰਕ, ਸਾਰੇ ਸਿੱਖ ਵਿਦਵਾਨ ਬੜੇ, ਕੋਈ ਘਾਟ ਨਹੀਂ, ਸਾਰੇ ਕੁਆਲੀਫਾਈ ਕਰਦੇ ਆ ਨਾਮ ਵਾਸਤੇ। ਅਤੇ ਘਾਟ ਹੈ ਕਿ ਉਹ ਜਿਹੜੀ ਰਾਈ ਜਿੰਨੀ ਗੱਲ ਅਸਲੀ ਹੈ ਨਾ, ਉਸ ਤੋਂ ਵਾਂਝੇ ਆ। ਹੋਂ ਨਾਲ ਨਾਮ ਜਪਦੇ ਹਾਂ ਅਤੇ ਤੂੰ ਨਾਲ ਨਹੀਂ ਜਪਦੇ, ਰੌਲਾ ਤਾਂ ਨਹੀਂ। ਹੋਂ ਨਾਲ ਜਪਣ ਨਾਲ ਹੋਂ ਵਧੇਗੀ, ਤੂੰ ਨਾਲ ਜਪਣ ਨਾਲ ਹੋਂ ਘਟੇਗੀ, ਪ੍ਰਭੂ ਲੀਨ ਹੋਵਾਂਗੇ। ਸੋ ਇਹ ਸਾਰੀ ਬਾਣੀ ਦਾ ਜੋ ਆਧਾਰ ਹੈ ਇਹ ਐਂ ਹੈ। ਜਿੰਨਾ ਚਿਰ ਆਪਾਂ ਬਾਣੀ 'ਤੇ ਨਹੀਂ ਆਵਾਂਗੇ, ਜੋ ਹੋ ਰਿਹਾ ਇਦੋਂ ਵੀ ਖਰਾਬ ਹੋਏਗਾ। ਚਲੋ ਇਹ ਰੱਬ ਹੀ ਜਾਣੇ ਕਿਸੇ ਨੂੰ ਸਮਰੱਥ ਬਖਸ਼ੇਗਾ। ਇਹ ਹੁਣ ਆਪਾਂ ਇੰਡੀਵਿਜੁਅਲ ਕੁਛ ਨਹੀਂ ਕਰ ਸਕਦੇ, ਇਹ ਆਪਣੇ ਜਿਹੜੇ ਲੀਡਰ ਹਨ, ਆਪਣੇ ਵਿਦਵਾਨ ਹਨ, ਉਹ ਬੈਠਣ ਵੀ ਆਪਣੇ ਸਿਰ 'ਚ ਸੁਆਹ ਕਿਉਂ ਪੈ ਰਹੀ ਹੈ, ਕਿਹੜੀ ਗੱਲ ਦੀ ਘਾਟ ਰਹਿ ਗਈ, ਉਹ ਆਪਾਂ ਲੱਭੀਏ ਬਾਣੀ 'ਚੋਂ, ਅੱਜ ਹੀ ਲੱਭ ਜਾਏ। ਚਲੋ ਚਲੋ ਅਰਲੀਅਰ ਦੀ ਬੈਟਰ। ਹੁਣ ਅਸੀਂ ਆਈਏ ਜੀ ਸਤਸੰਗ ਦੇ ਵਿੱਚ। ਹੁਣ ਆਪਾਂ ਟਾਈਮ ਕਿੰਨਾ ਕੁ ਦੱਸ ਦਿਓ, ਦੋਨਾਂ ਕੁ ਲਾਈਏ ਫਿਰ। ਹਾਂਜੀ, ਕਿੰਨੇ ਵਜੇ ਸਹੀ ਕਰਨਾ? ਪੰਜ, ਚਾਰ? ਹਾਂਜੀ, ਦੇਖੋ ਜੀ, ਹੁਣ ਜਿਹੜਾ ਸੱਤ ਹੈ ਨਾ, ਸੱਤ ਪ੍ਰਭੂ ਹੀ ਹੈ, ਜੋ ਕੁਛ ਉਹਨੇ ਬਣਾਇਆ ਅਸੱਤ ਹੈ। ਅਸੀਂ ਹੁਣ ਸੰਗਤ ਸੱਤ ਨਾਲ ਕਰਨੀ ਹੈ, ਉਹਦੇ ਗੁਣ ਧਾਰਨ ਕਰਨੇ ਹਨ, ਅਤੇ ਤਾਂ ਕਿ ਗੁਣ ਇੱਕੋ ਜਿਹੇ ਹੋ ਜਾਣ, ਆਤਮਾ ਹੀ ਪਰਮਾਤਮਾ ਬਣ ਜਾਵੇ, ਸਿੱਖ ਗੁਰੂ, ਗੁਰੂ ਸਿੱਖ ਹੋ ਜਾਵੇ, ਦੋਏ ਤੇ ਇੱਕ ਹੋ ਜਾਏ। ਇਹ ਆਪਣਾ ਸਰੀਰ ਦਾ ਨਿਸ਼ਾਨਾ ਹੈ। ਇਨ ਸ਼ਾਰਟ, ਹਾਊ ਟੂ ਅਚੀਵ ਇਟ? ਜਦੋਂ ਅਸੀਂ ਸਿਮਰਨ ਕਰਨ ਲੱਗਦੇ ਹਾਂ ਵੀ ਅਸੀਂ ਕਾਹਦੇ ਵਾਸਤੇ ਕਰਦੇ ਹਾਂ, ਆਪਣੇ ਮਨ ਨੂੰ ਪੁੱਛਣਾ ਹੈ। ਬਾਣੀ ਪੜ੍ਹਦੇ ਹਾਂ, ਕੀ ਪ੍ਰਯੋਜਨ ਹੈ? ਭਾਵਨੀਆਂ ਤੋਂ ਪਾਈਏ, ਜੋ ਭਾਵਨੀ ਹੈ ਮਨ 'ਚ, ਸ਼ਬਦ ਉਹੀ ਹੈ, ਬਾਣੀ ਉਹੀ ਹੈ, ਫਲ ਉਹ ਲੱਗਣਾ ਜੋ ਭਾਵਨੀ ਹੈ। ਹੁਣ ਪਹਿਲਾਂ ਭਾਵਨੀ ਨਾਨੇ ਕਹਿੰਦੇ ਆਹ ਬਣਾਓ, ਕਿਹੜੀ? ਗੋਬਿੰਦ ਮਿਲਣ ਦੀ ਵਾਰੀ ਹੈ, ਫਿਰ ਫਲ ਠੀਕ ਲੱਗੇਗਾ, ਨਹੀਂ ਕੌੜਾ ਲੱਗੇਗਾ। ਸ਼ਕਤੀ ਪਹਿਲਾਂ ਪ੍ਰਗਟ ਹੋ ਜਾਏਗੀ, ਰੱਬ ਪਰੇ ਰਹਿ ਜਾਏਗਾ, ਫਿਰ ਬਸ ਕਦੇ ਗਰਮੀ ਕਦੇ ਸਰਦੀ, ਕਦੇ ਗਰਮੀ ਕਦੇ ਸਰਦੀ, ਲੜਾਈ ਝਗੜੇ, ਫਿਰ ਆਪਣੇ ਜਿਹੜੇ ਹੈ ਨਾ ਪੰਜ ਚੋਰ, ਇਹ ਫਿਰ ਸ਼ਕਤੀ ਦੇ ਦੇਣ ਆ ਜਾਂਦੇ ਆ। ਇਹ ਕ੍ਰੋਧਵਾਨ ਹੋ ਜਾਓ, ਜੋ ਵੀ ਕੁਛ ਕਰਦੇ ਖੌਰੂ ਪਾਉਂਦੇ ਆ। ਫਿਰ ਅਸੀਂ ਹੁਣ ਇਹਨਾਂ ਤੋਂ ਖਲਾਸੀ ਪਾਉਣੀ ਹੈ। ਅਸੀਂ ਅੰਦਰ ਸ਼ਬਦ ਪ੍ਰਗਟ ਕਰਨਾ ਹੈ, ਸ਼ਕਤੀ ਨੂੰ ਮਾਈਨਸ ਕਰਨਾ ਹੈ। ਹੁਣ ਇਹ ਦੋ ਕਿਸਮ ਦੀ ਭਗਤੀ ਹੈ, ਇੱਕ ਸਰਗੁਣ ਦੀ ਭਗਤੀ ਹੈ, ਇੱਕ ਨਿਰਗੁਣ ਦੀ ਭਗਤੀ ਹੈ। ਪ੍ਰਭੂ ਹਰ ਥਾਂ ਸਮਾਇਆ ਹੋਇਆ ਹੈ, ਗੋਡ ਇਜ਼ ਓਮਨੀਪ੍ਰੈਜ਼ੈਂਟ। ਮੈਟਰ ਦੇ ਵਿੱਚ, ਹਰ ਇੱਕ ਪਾਰਟੀਕਲ ਦੇ ਵਿੱਚ ਪ੍ਰਭੂ ਵਿਰਾਜਮਾਨ ਹੈ। ਉਸ ਚੀਜ਼ ਦੀ ਪ੍ਰਭੂ ਉਹਦੇ ਵਿੱਚ ਬੈਠ ਕੇ ਉਹਦੀ ਦੇਖਭਾਲ ਪੂਜਾ ਕਰਦਾ ਹੈ, ਉਹਨੂੰ ਉਹਦਾ ਸਾਰਥ ਰੱਖਦਾ, ਉਹਨੂੰ ਜਿਉਂਦੀ ਰੱਖਦਾ ਹੈ, ਉਹਨੂੰ ਠੀਕ ਰੱਖਦਾ ਹੈ। ਅਤੇ ਫਿਰ ਪ੍ਰਭੂ ਨਾਨਕ ਕਹਿੰਦੇ ਆ ਵੀ ਜੇ ਕਿਸੇ ਨੇ ਉਹਨੂੰ ਲੱਭਣਾ ਹੋਵੇ ਤਾਂ ਜਿਹੜੇ ਬਾਹਰੋਂ ਮਾਇਆ ਦੇ ਵਿੱਚੋਂ ਪ੍ਰਭੂ ਨੂੰ ਲੱਭਦੇ ਆ, ਇਸ ਨੂੰ ਸਰਗੁਣ ਦੀ ਉਪਾਸਨਾ ਕਹਿੰਦੇ ਆ। ਮਾਇਆ ਦੇ ਵਿੱਚ ਪ੍ਰਭੂ ਮਿਕਸਚਰ ਹੈ, ਕੈਨ ਨਾਟ ਬੀ ਸੈਪਰੇਟਡ, ਵੱਖਰਾ ਨਹੀਂ ਕੀਤਾ ਜਾ ਸਕਦਾ। ਜਦੋਂ ਅਸੀਂ ਮਾਇਆ ਦੇ ਵਿੱਚ ਕਿਸੇ ਵੀ ਬ੍ਰਹਮ ਗਿਆਨੀ ਦੀ, ਕਿਸੇ ਵੀ ਦੇਹ ਦੀ, ਕਿਸੇ ਵੀ ਦੇਵਤੇ ਦੀ ਪੂਜਾ ਕਰਨ ਲੱਗ ਜਾਈਏ, ਉਹਦਾ ਆਕਾਰ ਬਣਾ ਕੇ ਮਨ ਵਿੱਚ, ਉਹਨੂੰ ਸ਼ਕਤੀ ਹੀ ਪ੍ਰਗਟ ਹੋਏਗੀ। ਜਿਹੜੀ ਸ਼ਕਤੀ ਹੈ ਇਹ ਥੋੜ੍ਹੀ ਭਗਤੀ ਨਾਲ ਹੀ ਪ੍ਰਗਟ ਹੋ ਜਾਂਦੀ। ਉਹ ਸ਼ਕਤੀ ਦੇ ਮੈਟਰ ਦੇ ਵਿੱਚ ਪ੍ਰਭੂ ਤਾਂ ਹੈ, ਪਰ ਸ਼ਕਤੀ ਪਹਿਲਾਂ ਹੀ ਪ੍ਰਗਟ ਹੋ ਗਈ। ਜਦੋਂ ਸ਼ਕਤੀ ਪ੍ਰਗਟ ਹੋ ਗਈ, ਅੰਦਰੋਂ ਆਪਣੇ ਹਨੇਰਾ ਹੋ ਗਿਆ, ਸ਼ਬਦ ਵਾਲਾ ਪਾਸਾ ਬੰਦ ਹੋ ਗਿਆ। ਸ਼ਕਤੀ ਕੀ ਹੈ? ਮੋਹ ਪੰਜ ਤੱਤ ਜਿਹੜਾ ਹੈ ਨਾ,
काम क्रोध लोभ मोह हंकार। जो मोह है ये सब तो वड्डा उहदा चोर है। शक्ति तो घंटा घर जी बढ़ गई। लोग कहते जी फलाने ने ना ही बुझ लिया। रिद्धि सिद्धि साहब मोह है नाम ना वसे मन आए बाबे ने फैसला करता। जिदी शक्ति प्रगट होगी नाम वस ही नहीं सकता। रिद्धि सिद्धि साहब मोह है जिड़ी रिद्धि सिद्धियां प्रगट करनी है। यह माया मैटर की क्रीम है। अब तो रुकी ना मक्खन आ जाता मेरे मन में रुकी तो मैं हूँ सीधी रिद्धि सिद्धि जो मर्जी कही जाओ शहीद हो गया लटो। जो वो प्रगट हो जाए फिर उस मन के शब्द नहीं बसता। रिद्धि सिद्धि साहब मोह है नाम ना वसे मन आए। फिर बाबा नानक एक युग दस दिया भी सरगुण के रब न ना लभो समझाते बाणी अंदर। वो कहते प्रभु का टिकाणा अपने अंदर है हिरदे है। शब्द का टिकाणा हिरदे है। श्वास का टिकाणा नाभि है। नाभि के आसरे सिमरन करने वाले सरगुण की उपासना करते हैं। शब्द हिरदे के सिमरन करने वाले निर्गुण की उपासना करते हैं। ये बाणी ने फैसला कर सो हम असं सरगुण की उपासना वाले पास बाबे की गल मनी अस छी और जो करते करी शक्तियां जो भी है करी हम असं निर्गुण की उपासना क्यों करिए। बाबा नानक कहते हैं भी ये जरा शरीर है हरि का मंदिर है। हरि का टिकाणा हिरदे है। माया तो रह टिकाणा है। जैसा सेवित ऐसा हूँ असं जो हिरदे वसदा प्रभु है वह संगत करनी। यह जी हूँ फिलासफी है नानी कहते भी वो संगत किवें होएगी किस तरह होएगी कि आत्मा इस बुझेगी कि आत्मा इस गल मनेगी फिर ही संगत कर पाएगी। इस सिक्ख्या का दाता प्रभु आप ही है। जिसनों ये सोझी देवे वह आत्मा निर्गुण की उपासना हिरदे कर पाती है नहीं तो नहीं। वो कहते हैं रूप ना रेख ना रंग किच त्रै गुण ते प्रभ भिन्न तिसे बुझाए नानका जिस होवे सो प्रसन्न। त्रै गुण आत्मक माया दे विच भगती करनी सरगुण की भगती किया गया। तीन गुण माया दे हैं राजगुण तम गुण सतगुण कहिए ए तेरी सब माया। चौथे पद को जो नरची ने तीन ही परम पद पाया बाबे ने फैसला कर। फिर बाबा कहंदे आ जिन्हें भगती निर्गुण की करनी है तीन गुणा रूप मन में चुक के चौथे च बैठ के भगती करो तां रब मिलेगा। त्रै गुण मेटे चौथे वर्त है यह भगत निराली निर्गुण की भगती है। हुण तिना गुणा च मन फसिया होया माया के प्रभाव च गलतान होया होया अपने आप च नहीं कर सकता। फिर बाबा यही जो दसन आया सर संसार नू वो कहंदे ये नाम दे आसरे उत्थों निकल सकता शब्द दे आसरे निकल सकता। फिर हुण शब्द अपन दात उस आत्मा नू देती गुरसिख हो गया। हुण उहने गुण धारण करने संगत करनी सत दे नाल उहदे गुण इहदे च आण ते अपनी मैल कटे तां इहदी उहदे च आत्मा रलेगी। हुण जिहड़ी इह फिलासफी आ कहंदे रूप ना रेख ना रंग किच त्रै गुण ते प्रभ भिन्न जिहड़ा हुण है ना मैटर मैटर तिना गुणा नूं कहा जांदा राजगुण तम गुण सतगुण जिहड़े है यह मैटर यह माया दे गुण हन। इहदे विच जो कोई सिमरन करेगा शक्ति पैदा हो जाए। ये हुण जिहड़ी फिलासफी है ना भी इहदे चों किवें परे निकलना ते किवें मन सुझे वो कहिंदे आ जिसे बुझाए नानका नानक कहते उस आत्मा नूं समझाएगा गुरु जिहड़ी आत्मा ने यह आदर्श नानक का मन लिया गोबिंद मिल दी वारी का सिलेबस इन्हें अपना बना लिया टारगेट बना लिया हर कोई नहीं दसेगा मन समझेगा ही नहीं। उही बाणी सब सुनगे मन पकड़ेगा नहीं। बाणी च लिखे पै सब कुछ बाणी चो मोती वह मन चुकेगा जिसे मन ने शब्द लगे नहीं तो अखर पढ़ेगा चढ़ी जाएगा।
ਕਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਹੁਣ ਸ਼ਰਤ ਲਾਤੀ ਬਾਬੇ, ਪ੍ਰਸੰਨ ਜਿਹੜੀ ਆਤਮਾ ਤੇ ਪ੍ਰਭੂ ਪ੍ਰਸੰਨ ਹੋ ਗਿਆ ਉਸ ਨੂੰ ਇਹ ਗੱਲ ਸੁਣਾਏਗਾ ਵੀ ਤੂੰ ਮਾਇਆ ਦੇ ਵਿੱਚ ਆਹ ਗੱਲ ਹੈ, ਸਰਗੁਣ ਦੀ ਉਪਾਸਨਾ ਹੈ, ਮਾਇਆ 'ਚ ਹੀ ਗਲਤਾਨ ਰਹੇਗਾ, ਉਹ 'ਚੋਂ ਨਿਕਲਣ ਵਾਲੀ ਗੱਲ ਤਾਂ ਨਿਰਗੁਣ ਦੀ ਉਪਾਸਨਾ ਕਰਨੀ ਹੈ। ਉਹਦਾ ਇਹ ਜਿਹੜੀ ਸਿੱਖਿਆ ਹੈ ਪ੍ਰਭੂ ਉਸ ਨੂੰ ਦਏਗਾ ਜਿਹੜੀ ਉਹਦੀ ਸ਼ਰਨ ਜਾਵੇ, ਜਿਹਨੇ ਇਹ ਆਪਣਾ ਟਾਰਗੇਟ ਬਣਾਇਆ ਹੈ ਵੀ ਗੋਬਿੰਦ ਮਿਲਣਾ ਹੈ ਉਹਨੂੰ ਸਮਝਾ ਦੇ। ਅੱਛਾ, ਹੁਣ ਫਿਰ ਇਹ ਪ੍ਰਭੂ ਦਾ ਟਿਕਾਣਾ ਹਿਰਦੇ ਵਿੱਚ ਹੈ। ਹੁਣ ਜਿਹੜੀ ਸਾਡੀ ਸੁਰਤ, ਬਾਬੇ ਨੇ ਕਿਹਾ ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਵਿਖਾਣੇ, ਬਾਬੇ ਨੇ ਇੱਕ ਰਾਹ ਨਿਰੂਪਣ ਕਰ ਦਿੱਤਾ ਵੀ ਜਿਹੜੀ ਸੁਰਤ ਸ਼ਬਦ ਦਾ ਆਸਰਾ ਲਏਗੀ ਭਵ ਨਾਮ ਜਪ ਕੇ ਭਵ ਸਾਗਰ ਤੋਂ ਪਾਰ ਹੋ ਜਾਏ। ਹੁਣ ਦੇਖੋ ਸੁਰਤ ਕੀ ਸ਼ੈ ਹੈ ਤੇ ਸ਼ਬਦ ਕੀ ਸ਼ੈ ਹੈ। ਸੁਰਤ ਰੇ ਆਫ ਥਾਟ ਹੈ, ਜਿੱਧਰ ਸੁਰਤ ਹੈ ਉੱਧਰ ਮਨ ਹੁੰਦਾ, ਜਿਵੇਂ ਸੂਰਜ ਜਿੱਧਰ ਹੈ ਉੱਧਰ ਸੂਰਜ ਦੀ ਕਿਰਨ। ਤੇ ਸ਼ਬਦ ਕੀ ਹੈ? ਸ਼ਬਦ ਰਿਪ੍ਰੈਜੈਂਟ ਪ੍ਰਭੂ, ਮਨ ਰੇ ਆਫ ਥਾਟ ਸਾਡੀ ਸੁਰਤ ਸਾਡੇ ਮਨ ਨੂੰ ਰਿਪ੍ਰੈਜੈਂਟ ਕਰਦੀ ਹੈ, ਸ਼ਬਦ ਗੁਰੂ ਪ੍ਰਭੂ ਨੂੰ ਰਿਪ੍ਰੈਜੈਂਟ ਕਰਦਾ। ਬਾਬੇ ਨੇ ਇਹਨਾਂ ਦੋਹਾਂ ਦਾ ਮੇਲ ਕਰਾਇਆ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ। ਹੁਣ ਇਹ ਕਿਹੜੀ ਸੁਰਤ ਸ਼ਬਦ, ਜਿਹੜੇ ਸੁਰਤ ਨੂੰ ਸ਼ਬਦ ਦਾ ਟੀਕਾ ਲੱਗ ਗਿਆ ਉਹੀ ਉਹੀ ਉਹਨੂੰ ਸ਼ਬਦਾਰਾ ਮਿਲੇਗਾ, ਦੂਜੇ ਨੂੰ ਨਹੀਂ ਮਿਲੇਗਾ। ਸਾਰੀ ਬਾਣੀ ਸ਼ਬਦਾਰਾ ਹੈ, ਉਹ ਮਨ ਚੱਲੇਗਾ ਬਾਣੀ ਦੇ ਉੱਤੇ ਜਿਹਦੇ ਟੀਕਾ ਸ਼ਬਦ ਲੱਗ ਗਿਆ, ਜਿਹਦੀ ਐਨਕ ਦੇ ਵਿੱਚ ਮਨ ਦੇ ਵਿੱਚ ਸ਼ਬਦ ਲੱਗਿਆ ਹੋਇਆ, ਜਿਹੜਾ ਨਾਨਕ ਲੈ ਕੇ ਆਏ ਸੀ ਉਹੀ ਅੱਖਰ। ਦੇਖੋ ਸਾਡੇ ਇੰਦਰੀਆਂ ਦੀ ਪਕੜ 'ਚ ਨਹੀਂ ਆਉਂਦਾ, ਰੱਬ ਜੀ ਕਹਿੰਦੇ ਹਨ ਆਪਾਂ ਰੋਜ਼, ਇੰਦਰੀਆਂ ਦੀ ਪਕੜ 'ਚ ਨਹੀਂ ਹੈ, ਪ੍ਰਭੂ ਅਗਮ ਅਗੋਚਰ ਹੈ, ਪਰ ਸੁਰਤ ਦੀ ਪਕੜ 'ਚ ਆਉਂਦਾ। ਸੁਰਤ ਕੀ ਹੈ ਵਾਸਤਵਿਕ? ਇੱਕ ਸੁਰਤ ਜੇਤੇ ਹੈ ਜੀ, ਸੁਰਤ ਵੀ ਹੋਣਾ ਕੋਈ ਨਾ ਕੀ। ਆਪਾਂ ਉਹਨਾਂ ਨੇ 10-15-20 ਬੈਠੇ ਹਨ, ਬਾਬਾ ਕਹਿੰਦਾ ਇੱਕ ਸੁਰਤ ਜੇਤੇ ਹੈ ਜੀ, ਸਭ ਜੀਵ ਜੰਤੂ 'ਚ ਕੋਈ ਸੁਰਤ ਹੈ। ਸੁਰਤ ਕੀ ਹੋਈ ਫਿਰ? ਵਾਸਤਵਿਕ ਆਤਮਾ ਹੀ ਹੋਈ, ਆਤਮਾ ਕੀ ਹੈ? ਪਰਮਾਤਮਾ ਹੀ ਹੋਈ। ਜੈਸੇ ਜੈਸੇ ਮਨ ਕੰਮ ਕਰਦਾ ਉਹ ਕੰਮ ਕਰਨ ਵਾਲਿਆਂ ਦੀ ਡਿਗਰੀ ਬਦਲਦੀ ਜਾਂਦੀ ਹੈ, ਸੁਰਤ ਹੋ ਗਈ, ਮਨ ਹੋ ਗਿਆ, ਹਾਂਜੀ ਇਹ ਹੋ ਗਿਆ, ਉਹ ਹੋ ਗਿਆ, ਅੱਖ ਵਾਸਤਵਿਕ ਇੱਕੋ ਚੀਜ਼ ਹੈ। ਹੁਣ ਫਿਰ ਕਹਿੰਦੇ ਹਾਂ ਵੀ ਸੁਰਤ ਨੂੰ ਉਹ ਸ਼ਬਦ ਵਿੱਚ ਇਸ ਤਰੀਕੇ ਨਾਲ ਜੋੜੋ, ਨਾਨਕ ਕਹਿੰਦੇ ਸੁਰਤੀ ਸੁਰਤ ਰਲਾਈਏ ਇਹ ਤਨ ਕਰ ਤੁਲਹਾ ਲੰਘੇ ਜੇ। ਕਹਿੰਦਾ ਨਾਨਕ ਕਹਿੰਦੇ ਆ ਵੀ ਇਹ ਜਿਹੜਾ ਸਰੀਰ ਹੈ ਇਹਨੂੰ ਕਿਸ਼ਤੀ ਬਣਾ ਲਓ, ਵੀ ਮਨ ਇਹਦਾ ਰਖਵਾਲਾ ਮਨ ਹੈ ਅੰਦਰ ਡਰਾਈਵਰ, ਜੇ ਇਸ ਕਿਸ਼ਤੀ ਦੇ ਵਿੱਚ ਮਨ ਅੰਦਰੇ ਬੈਠੇ ਆਪਣੇ ਥਾਂ 'ਤੇ ਜਿਹੜਾ ਇਹਨੂੰ ਨਿੱਜ ਸਥਾਨ ਕਿਹਾ ਜਾਂਦਾ ਤਾਂ ਇਹ ਜਮ ਦੇ ਵੱਸ ਨਹੀਂ ਪੈ ਸਕਦਾ, ਇਹ ਤੁਲਾ ਪਾਰ ਲੱਗ ਜਾਏਗਾ, ਸਮੁੰਦਰ 'ਚ ਡੁੱਬੇਗਾ ਨਹੀਂ। ਉਹ ਕਹਿੰਦੇ ਆ ਸੁਰਤ ਨੂੰ ਇਸ ਤਰੀਕੇ ਨਾਲ ਹੀ ਸੁਰਤ ਸੁਰਤੀ ਸੁਰਤ ਜਿਹਦੀ ਇਹ ਸੁਰਤ ਹੈ ਭਾਵ ਆਤਮਾ ਨੂੰ ਪਰਮ ਆਤਮਾ ਦੇ ਵਿੱਚ ਇਸ ਤਰੀਕੇ ਨਾਲ ਜੋੜੀਏ ਤਾਂ ਕਿ ਉਹ ਸਾਡੀ ਪਰਮਾਤਮਾ ਇਸ ਸੁਰਤ ਨੂੰ ਪਾਰ ਲੈ ਜਾਵੇ, ਪ੍ਰਭੂ ਸਾਈ ਮਿਲਾ ਦੇਵੇ, ਇੱਕ ਹੋ ਜਾਣ। ਉਹ ਐਂ ਹੋਏਗਾ ਵੀ ਜੇ ਸਾਡਾ ਮਨ ਆਪਣੇ ਸਰੀਰ ਦੇ ਅੰਦਰ ਰਹੇਗਾ ਤਾਂ ਇਹ ਮਨ ਔਰ ਸੁਰਤ ਇੱਕੋ ਬਣ ਜਾਂਦੀ ਹੈ। ਇਹ ਸਿਮਲੀ ਦਿੱਤੀ ਉਹਨੇ ਵੀ ਇਸ ਤਰ੍ਹਾਂ ਜੇ ਮਨ ਆਪਣਾ ਥਾਂ ਛੱਡ ਜਾਵੇ ਆਪਣੇ ਚੋਰ ਉਹਦਾ ਮਰ ਲੈਂਦੇ ਅੰਦਰ। ਹੁਣ ਸਨ ਅਸੀਂ ਜਿਹੜੇ ਜੀਵਤ ਹੈ ਪ੍ਰਭੂ ਤੋਂ ਸੱਤਾ ਮਿਲ ਰਹੀ ਹੈ, ਅੰਮ੍ਰਿਤ ਅੰਮ੍ਰਿਤ ਮਿਲ ਰਿਹਾ, ਇਹ ਆਤਮਾ ਚੱਖ ਰਹੀ ਹੈ ਤਾਂ ਬਲਵਾਨ ਹੋ ਰਹੀ ਹੈ, ਕਿਹਦੀ? ਜਿਹੜਾ ਗੁਰਸਿੱਖ ਹੈ, ਕਿਉਂ ਉਹਦੇ ਸ਼ਬਦ ਲੱਗਿਆ ਹੋਇਆ, ਉਹ ਜਦੋਂ ਅੰਮ੍ਰਿਤ ਆਉਂਦਾ ਚੋਰ ਨਹੀਂ ਚੱਕ ਸਕਦੇ ਆਪਣੇ, ਉਹ ਆਤਮਾ ਚੱਕ ਨਹੀਂ ਪਈ। ਜਿਹੜੀ ਆਤਮਾ ਨਾਲ ਸ਼ਬਦ ਨਹੀਂ ਲੱਗਿਆ ਹੋਇਆ ਉਹ ਆਪਣਾ ਥਾਂ ਛੱਡ ਕੇ ਬਾਹਰ ਚਲੀ ਗਈ। ਆਪਾਂ ਕਹਿੰਦੇ ਮਨ ਬਾਹਰ ਹੀ ਰਹਿੰਦਾ ਜੀ, ਨੇੜੇ ਨਹੀਂ ਆਉਂਦਾ ਜੀ, ਰਾਤ ਨੂੰ ਵੀ ਸੁਪਨੇ ਬੜੇ ਆਉਂਦਾ, ਉਹ ਅੰਦਰ ਵੜ ਨਹੀਂ ਦਿੰਦੇ, ਚੋਰਾਂ ਨੇ ਥਾਂ ਮੱਲ ਲਿਆ, ਜਿੱਥੇ ਆਤਮਾ ਦਾ ਥਾਂ ਹੈ ਚੋਰ ਮੱਲ ਕੇ ਬੈਠ ਗਏ।
ਹੁਣ ਜਿਹੜਾ ਅੰਮ੍ਰਿਤ ਮਿਲਦਾ ਹੈ ਪ੍ਰਭੂ ਤੋਂ ਆਤਮਾ ਦੀ ਜੀਵਤ ਵਾਸਤੇ ਉਹ ਚੋਰ ਖਾ ਜਾਂਦੇ ਆ, ਉਹ ਬਲਵਾਨ ਹੋਈ ਜਾਂਦੇ, ਖਰੂ ਪਾਉਂਦੇ ਤੇ ਮੂੰਹ ਦਾ ਕਰੇ ਆ। ਹੁਣ ਪ੍ਰਭੂ ਨੇ ਸਾਰੇ ਆਪਣੇ ਪੁੱਤਰ ਆਪ ਸਾਰੇ ਇੱਕ ਪਿਤਾ ਇੱਕ ਕਿ ਹਮ ਬਾਗ, ਪ੍ਰਭੂ ਇੱਕ ਹੈ, ਅਸੀਂ ਸਭ ਉਹਦੇ ਪੁੱਤਰ ਤੀਆਂ। ਉਹਨੂੰ ਫਿਰ ਜਿਹਦੇ ਪੁੱਤਰ ਹੋਣ ਉਹਨੂੰ ਫਿਰ ਦੁੱਖ ਤਾਂ ਹੁੰਦਾ ਨਾ, ਫਿਰ ਪ੍ਰਭੂ ਨੇ ਇਹ ਆਪ ਹੀ ਵਿੱਚ ਵੜ ਕੇ ਆਪਣਾ ਇਲਾਜ ਦੱਸਿਆ ਵੀ ਕੋਈ ਤਾਂ ਇਸ ਕੋਈ ਤਾਂ ਜੀਵਤ ਰਹੋ ਅਤੇ ਹੁਣ ਇਹ ਜੀਵਨ ਜਾਚ ਹੈ, ਜਿਹੜਾ ਇਵੇਂ ਜੀਵੇ ਉਹ ਸਦ ਲਾਈ, ਕੋਈ ਰੋਗ ਸੋਗ ਨਹੀਂ ਆ ਸਕਦਾ, ਸਭ ਨੂੰ ਪਿਆਰ ਕਰੇਗਾ ਅਤੇ ਸੁਖੀ ਜੀਏਗਾ ਹਰ ਵੇਲੇ ਲਾਈ। ਅੱਛਾ, ਹੁਣ ਫਿਰ ਇਹ ਸੁਰਤ ਦੀ ਆਪਾਂ ਗੱਲ ਕਰਦੇ ਸੀ, ਜਿਹੜੇ ਹੁਣ ਚਾਰ ਕਿਸਮ ਦੇ ਬੰਦੇ ਹਾਂ ਆਪਾਂ, ਇੱਕ ਸਨਮੁਖ, ਇੱਕ ਗੁਰਮੁਖ, ਇੱਕ ਮਨਮੁਖ, ਇੱਕ ਬੇਮੁਖ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਬਜੋ, ਉਹ ਰੱਬ 'ਚ ਸ਼ਰਧਾ ਹੀ ਨਹੀਂ ਰੱਖਦੇ ਅਤੇ ਜੰਮ ਗਏ ਤਾਂ ਮਾਰੇ 84 ਚਲੇ ਗਏ, ਕੱਟੇ ਗਏ, ਤਿੰਨ ਕੈਟੇਗਰੀ ਰਹਿ ਗਈਆਂ। ਸਨਮੁਖ ਉਹ ਆਤਮਾ ਹੈ ਜਿਹੜੀ ਜਿਹਨਾਂ ਦੇ ਮੂੰਹ ਹਰ ਵੇਲੇ ਰੱਬ ਦੀ ਵੱਲ, ਗੁਰਮੁਖ ਉਹ ਹਨ ਜਿਹਨਾਂ ਦੇ ਉਹ ਲੱਗ ਗਈ ਹੈ, ਸ਼ਬਦ ਮਿਲ ਗਿਆ ਹੋਇਆ ਉਹਨਾਂ ਨੂੰ, ਕਦੇ ਮਾਇਆ ਖਿੱਚ ਕੇ ਲੈ ਜਾਂਦੇ, ਕਦੇ ਸ਼ਬਦ ਉਹ ਪੱਕੀ ਕਰ ਰਹੇ ਆ। ਗੁਰਮੁਖ ਗੁਰਮੁਖ ਜਿਹਦਾ ਗੁਰੂ ਵੱਲ ਮੂੰਹ, ਜਿਹਨੇ ਗੁਰੂ ਵੱਲ ਮੂੰਹ ਪੱਕਾ ਕਰ ਲਿਆ ਉਹ ਸਨਮੁਖ ਹੋ ਗਿਆ। ਪ੍ਰਭੂ ਦੇ ਦਰ ਤੇ ਸਨਮੁਖ ਹੀ ਕਬੂਲ ਹੁੰਦੇ, ਜੇ ਜਿਹੜੇ ਮਨਮੁਖ ਆ ਉਹ ਆਪਣੇ ਮਨ ਮਗਰ ਲੱਗਦੇ ਆ, ਜੈਸਾ ਮਨ ਚਿਤਵਣੀ ਆਈ ਉਹ ਕਰੀ ਜਾਂਦੇ, ਤੇ ਇਹ ਵੀ ਕਠਿਨ ਜਿਹੀ ਗੱਲ। ਮਨਮੁਖ ਤਾਂ ਆਪਣੇ ਮਨ ਮਗਰ ਲੱਗੇਗਾ, ਬਾਣੀ ਮਗਰ ਨਹੀਂ ਲੱਗੇਗਾ। ਜਦੋਂ ਮਨਮੁਖ ਕਿਤੇ ਸੰਗਤ ਦੇ ਵਿੱਚ ਸੁਣਦਾ ਸੁਣਦਾ, ਕੀਰਤਨ ਸੁਣਦਾ, ਬਾਣੀ ਸੁਣਦਾ, ਗੁਰਦੁਆਰੇ ਜਾਂਦਾ, ਜੇ ਕਰਦਾ ਕਰਦਾ ਕਿਤੇ ਉਹਦੇ ਸੱਲ ਵੱਜ ਜਾਵੇ ਵੀ ਬੜੀ ਚੰਗੀ ਗੱਲ ਹੈ ਯਾਰ, ਨਾਮ ਵੱਜ ਗਿਆ, ਉਹਦੀ ਸੋਝੀ ਉੱਧਰ ਨੂੰ ਹੋਣ ਲੱਗ ਗਈ, ਉਹ ਆਤਮਾ ਪ੍ਰਭੂ ਵੱਲ ਤੜਫਣ ਲੱਗ ਗਈ, ਪ੍ਰਭੂ ਨੇ ਉਹਨੂੰ ਅਪਣਾ ਲਿਆ ਅਤੇ ਆਪਣਾ ਨਾਮ ਦੇ ਤਾ, ਉਹ ਵੀ ਗੁਰਮੁਖ ਬਣ ਗਏ। ਅਤੇ ਪ੍ਰਭੂ ਤਾਂ ਚਾਹੁੰਦੇ ਸਾਰੇ ਗੁਰਮੁਖ ਬਣ ਜਾਣ, ਸਾਰੇ ਸਾਰੇ ਉਹਦੇ ਪੁੱਤਰ ਜਿਵੇਂ ਦੁੱਖ ਉਹਨੂੰ। ਫਿਰ ਕਹਿੰਦੇ ਆ ਵੀ ਹੁਣ ਜਿਹੜਾ ਸਨਮੁਖ ਆ, ਸਨਮੁਖ ਸਦਾ ਸੋਹਣੇ ਸੱਚੇ ਦਰ ਜਾਣੇ, ਸੱਚੇ ਦੇ ਦਰ ਤੇ ਜਿਹੜੇ ਸਨਮੁਖ ਆ ਉਹਨਾਂ ਦਾ ਹੀ ਨੰਬਰ ਆ, ਉਹੀ ਉੱਥੇ ਜਾਣੇ ਜਾਂਦੇ ਆ, ਬਾਕੀ ਹਜੇ ਆਪਣੇ ਕਰਦੇ ਪਏ ਆ ਹਿਸਾਬ ਕਿਤਾਬ ਉੱਥੇ ਪਹੁੰਚਣ ਦਾ। ਹੁਣ ਇੱਕ ਹੈਗੇ ਆ ਜਿਹੜੇ ਜਿਹਨਾਂ ਦੇ ਸ਼ਬਦ ਨਹੀਂ ਲੱਗੇ, ਹੁਣ ਬਾਬੇ ਨੇ ਇੱਕ ਬੜੀ ਕਰੜੀ ਗੱਲ ਕਹਿ ਛੱਡੀ, ਉੱਥੇ ਜਾ ਕੇ ਨਾ ਹਿੱਲ ਜਾਈਦਾ ਵੀ ਇਹ ਹੁਣ ਕੀ ਕੀਤਾ ਜਾਵੇ, ਕਿਵੇਂ ਜੀਵਾਂਗੇ। ਉਹ ਕਹਿੰਦੇ ਇੱਕ ਸਾਖਤ ਕਹਿਦੇ, ਗੁਰਮੁਖਾਂ ਦੇ ਉਲਟ ਇੱਕ ਸਾਖਤ ਹਨ। ਸਾਖਤ ਕੌਣ ਹਨ? ਜਿਹਨਾਂ ਦੇ ਜਿਹੜੀ ਰੱਬ ਦੀ ਸ਼ਰਨ ਵਿੱਚ ਨਹੀਂ ਗਏ ਔਰ ਰੱਬ ਜੀ ਨੇ ਉਹਨਾਂ ਨੂੰ ਦਾਤ ਨਹੀਂ ਦਿੱਤੀ, ਉਹਨਾਂ ਦੇ ਅੰਦਰ ਸ਼ਬਦ ਨਹੀਂ ਲਾਇਆ, ਜਿਨ੍ਹਾਂ ਦੇ ਮਨ ਦੇ ਅੰਦਰ ਸ਼ਬਦ ਨਹੀਂ ਹੈ ਉਹ ਸਾਰੇ ਸਾਖਤ ਹਨ ਬਾਣੀ ਦੇ ਅਨੁਸਾਰ। ਫਿਰ ਬਾਬਾ ਕਹਿੰਦਾ ਸਾਖਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ, ਅਤੇ ਆਪਾਂ ਸਾਰੇ ਪੁੱਤਰ ਤੀਆਂ ਮੀਆਂ ਬੀਵੀ ਕਿਹਦੇ ਨਾਲ ਸੰਗਤ ਕਰੀਏ, ਸ਼ਬਦ ਤਾਂ ਕਿਸੇ ਦੇ ਹੈ ਹੀ, ਸਭ ਸਾਖਤ ਹੈ। ਫਿਰ ਬਾਬੇ ਨੇ ਫੈਸਲਾ ਇੱਕ ਹੋਰ ਕਰਤਾ ਬੜਾ ਜ਼ਬਰਦਸਤ, ਉਹ ਕਹਿੰਦੇ ਆ ਸਾਖਤ ਨਰ ਸ਼ਬਦ ਸੁਰਤ ਕਿਉਂ ਪਾਈ ਹੈ, ਸਾਖਤ ਨਰ ਸ਼ਬਦ ਸੁਰਤ ਕਿਉਂ ਪਾਈ ਹੈ, ਸ਼ਬਦ ਬਿਨਾਂ ਆਈ ਹੈ ਜਾਏ, ਉਹ ਜਮਦਾ ਮਰਦਾ ਹੀ ਰਹੇਗਾ, ਜਮਦਾ ਮਰਦਾ ਹੀ ਰਹੇਗਾ ਸ਼ਬਦ ਜਿਹਦੇ ਜਿਹੜਾ ਸਾਖਤ ਨਾਲ, ਜਨਮ ਮਰਨ ਤਾਂ ਘੱਟ ਹੋਣਾ, ਜਿਹਦੇ ਨਾਮ ਮਿਲ ਗਿਆ ਉਹਨੂੰ ਨਾਮ ਜਪ ਕੇ ਆਪਣੀ ਮੈਲ ਕੱਟਣੀ ਹੈ, ਜਨਮ ਮਰਨ ਚੋਂ ਪਰੇ ਹੋ ਜਾਏ। ਸਾਖਤ ਨਾਲ ਸ਼ਬਦ ਸੁਰਤ ਕਿਉਂ, ਉਹਦੇ ਸ਼ਬਦ ਸੁਰ ਦਾ ਮੇਲ ਹੀ ਨਹੀਂ ਹੋ ਸਕਦਾ, ਉਹ ਹੱਠ ਨਾ ਕਰੀ ਜਾਏਗਾ, ਮੈਂ ਦਿਨ ਰਾਤ ਪੜਾਂਗਾ ਭਾਈ ਵਾਜੂ ਕਰੀ ਜਾਵਾਂ ਕਰੀ ਜਾ, ਇਹੀ ਦਸ਼ਾ ਆਪਣੀ ਹੋ ਗਈ। ਇਹ ਯੋਗੀਆਂ ਦੀ ਦਸ਼ਾ ਹੈ, ਯੋਗੀ ਰੱਬ ਨੂੰ ਨਹੀਂ ਮੰਨਦਾ, ਯੋਗੀ ਫੁਰ ਹੋ ਕੇ ਬੈਠ ਜਾਂਦਾ ਹੈ, ਆਪਣੇ ਇੰਦਰੀਆਂ ਨਾਲੋਂ ਆਪਣੇ ਕਰਮ ਨੂੰ ਹੱਠ ਨਾਲ ਕੱਟ ਦਿੰਦਾ ਹੈ। ਹੁਣ ਦੇਖੋ ਆਪਾਂ ਇੱਕ ਗੱਲ ਹੋਰ ਆਪਾਂ ਕਰੀਏ ਵੀ
ਜਿਹੜਾ ਫੁਰਨਾ ਹੁੰਦਾ ਆਪਾਂ ਨੂੰ ਅੰਦਰੋਂ ਆਉਂਦਾ ਇੱਕ ਅੰਦਰੋਂ ਫੁਰਨਾ ਆਉਂਦਾ ਤੇ ਜਿਹੋ ਜਿਹਾ ਫੁਰਨਾ ਆਉਂਦਾ ਆਪਣੇ ਅੰਦਰ ਉਧਰ ਨੂੰ ਭੱਜ ਜਾਂਦਾ ਤੇ ਫਰਜ਼ ਕਰੋ ਹੁਣ ਆਪਾਂ ਨਾ ਇੱਕ ਗੱਲ ਜਿੱਥੇ ਬਾਬੇ ਦਾ ਜਿੱਥੇ ਸ਼ਬਦ ਦਾ ਟਿਕਾਣਾ ਉਹਨੂੰ ਹਿਰਦਾ ਕਿਹਾ ਗਿਆ ਉਹਦੀ ਬਣਾਵਟ ਸਮਝਾਂਗੇ ਤਾਂ ਗੱਲ ਸਮਝ ਲੱਗਣੀ ਹੈ ਉਹਦੀ ਬਣਾਵਟ ਇਹ ਹੈ ਜਿੱਥੇ ਪ੍ਰਭੂ ਬੈਠਾ ਹੈ ਆਪਣੇ ਅੰਦਰ ਪ੍ਰਭੂ ਸੂਖਮ ਹੈ ਉਹਦਾ ਸਥਾਨ ਵੀ ਸੂਖਮ ਨਹੀਂ ਤਾਂ ਡਾਕਟਰ ਉਹਨੇ ਫੜ ਲੈਣਗੇ ਫਟ ਵੇ ਇੱਥੇ ਬੈਠਾ ਉਹ ਕਿਸੇ ਦੀ ਪਕੜ 'ਚ ਨਹੀਂ ਆ ਸਕਦਾ ਆਪਾਂ ਕਹਿੰਦੇ ਸਰੀਰ ਮਰ ਗਿਆ ਫਿਰ ਕਹਿੰਦੇ ਕੁਛ ਨਹੀਂ ਮਰਿਆ ਉਹ ਜਿਹੜੇ ਸੂਖਮ ਹਿਰਦਾ ਹੈ ਇਹਦੇ ਵਿੱਚ ਜਿਸ ਦਿਨ ਦੀ ਆਪਣੀ ਆਤਮਾ ਬਣੀ ਹੈ ਇਹਦੇ ਵਿੱਚ ਸਾਰਾ ਕੁਛ ਇਹਦੇ ਕਾਰਗੁਜ਼ਾਰੀ ਇਹਦੇ 'ਚ ਪਈ ਹੈ ਬਾਣੀ 'ਚ ਲਿਖਿਆ ਪਿਆ ਉਹ ਕਹਿੰਦੇ ਆ ਇਹਦੇ 27 ਸੂਖਮ ਤੱਤਾਂ ਦਾ ਬਣਿਆ ਹੋਇਆ 20 ਸਪਤਾਹਰੋ ਅੱਖਰਾਂ ਦਾ ਬਾਣੀ ਦੇ ਵਿੱਚ 20+7 ਕਿ ਇਹ ਪੰਜ ਗਿਆਨ ਅੰਦਰੇ ਪੰਜ ਕਰਮ ਅੰਦਰੇ ਪੰਜ ਪ੍ਰਾਣ ਮਨ ਚਿਤ ਬੁੱਧ ਅਹੰਗ ਇਹ ਜਿਹੜੇ ਟੰਪਟ ਬਹੁਤਾ ਗਿਆਨ ਇੰਨੀ ਕੀਤਾ ਬਾਣੀ ਅੰਦਰ ਬਾਬੇ ਨੇ ਇਹਨਾਂ ਗੱਲਾਂ ਦਾ ਧਿਆਨ ਘੱਟ ਕੀਤਾ ਪਰ ਹੁਣ ਇਹਦੀ ਥੋੜ੍ਹੀ ਜਿਹੜੀ ਬਣਾਵਟ ਹੋਰ ਹੈ ਵੀ ਇਹਦੇ ਮੇਜਰ 4 ਹਿੱਸੇ ਹਨ ਸੂਖਮ ਮਨ ਆਪਣੇ ਸਰੀਰ ਦੇ ਹਿਰਦੇ ਦੇ ਹਿਰਦੇ ਸਾਰੇ ਨੂੰ ਮਨ ਕਿਹਾ ਗਿਆ ਮਨ ਸੂਖਮ ਹੈ ਹੁਣ ਦੇਖੋ ਮਨ ਦੀ ਡੈਫੀਨੇਸ਼ਨ ਬਾਣੀ ਅੰਦਰ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗਮਾ ਬਾਬਾ ਝੰਝੋੜ ਕੇ ਕਹਿੰਦਾ ਆਤਮਾ ਨੂੰ ਕਹਿੰਦਾ ਮਨ ਤੂੰ ਜੋਤ ਸਰੂਪ ਹੈ ਤੂੰ ਤਾਂ ਰੱਬ ਹੈ ਤੂੰ ਕੰਮ ਕੀ ਕਰਦਾ ਪਿਆ ਆਪਣੇ ਮੂਲ ਨੂੰ ਪਛਾਣ ਮੂਲ ਕੀ ਹੈ ਰੱਬ ਮਨ ਦਾ ਰੂਲ ਮਨ ਹੀ ਰੱਬ ਹੈ ਮਲ ਤੋਂ ਰਹਿਤ ਮਨ ਰੱਬ ਹੈ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ ਫਿਰ ਮਨ ਫਿਰ ਨਾ ਤਸੱਲੀ ਦਿੰਦੇ ਆ ਨਾਨਕ ਜੀ ਕਹਿੰਦੇ ਮਨ ਹਰ ਜੀ ਤੇਰੇ ਨਾਲ ਹੈ ਇਹ ਮਨ ਹਰੀ ਤਾਂ ਤੇਰੇ ਨਾਲ ਬੈਠਾ ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ ਗੁਰੂ ਦੀ ਮਤ ਦੁਆਰਾ ਉਹਦੇ ਨਾਲ ਪਿਆਰ ਪਾ ਲਾ ਗੁਰੂ ਦੀ ਮਤ ਕਿਹੜੀ ਹੈ ਇਹ ਬਾਣੀ ਗੁਰੂ ਦੀ ਮਤ ਹੈ ਜੋ ਕਿਤਾਬਾਂ ਲਿਖਦੇ ਆ ਗੁਰਮਤੀ ਲਿਖਤੀ ਆ ਲਿਖਤੀ ਇਹ ਲਿਖਤੀ ਇੱਕ ਦੂਜੇ ਨੇ ਰਲਦੀ ਇਹ ਗੁਰੂ ਦੀ ਮਤ ਗੁਰਬਾਣੀ ਹੈ ਇਸ ਨੂੰ ਪੜ੍ਹ ਇਸ ਤੇ ਚੱਲ ਤੇ ਪ੍ਰਭੂ ਨੇ ਪਿਆਰ ਪਾ ਲਿਆ ਇਹ ਰਾਹ ਦੱਸੇਗੀ ਪ੍ਰਭੂ ਨਾਲ ਮਿਲਣ ਦਾ ਅੱਛਾ ਹੁਣ ਦੇਖੋ ਇਹ ਹੁਣ ਜਿਹੜੇ 4 ਹਿੱਸੇ ਇਹਦੇ ਵਿੱਚ ਇੱਕ ਤਾਂ ਮਨ ਹੈ ਹਿਰਦੇ ਦੇ ਵਿੱਚ ਮਨ ਚਿੱਤ ਬੁੱਧ ਅਹੰ ਅਹੰ ਜੀਵਾਤਮਾ ਕਹਿ ਲਓ ਇੱਧਰ ਪ੍ਰਭੂ ਹੋ ਗਿਆ ਇੱਧਰ ਜੀਵਾਤਮਾ ਹੋ ਗਈ ਅਤੇ ਆਹ ਚਿੱਤ ਕੀ ਹੈ ਚਿੱਤ ਵਰਤੀ ਆਪਾਂ ਕਹਿੰਦੇ ਨਾ ਮੇਰੇ ਯਾਰ ਚਿੱਤ 'ਚ ਨਹੀਂ ਆਉਂਦੀ ਕੋਈ ਯਾਦ ਨਹੀਂ ਆਉਂਦੀ ਪਤਾ ਨਹੀਂ ਮੇਰੇ ਚਿੱਤ 'ਚ ਨਹੀਂ ਅੱਖਰ ਤਾਂ ਵਰਤਦੇ ਹਾਂ ਆਪਾਂ ਫਿਰ ਕੁਛ ਚਿਰ ਬਾਅਦ ਵਿੱਚੋਂ ਆ ਜਾਂਦੀ ਇਹ ਜਿਹੜੀ ਚਿੱਤ ਦੀ ਆ ਖਾਨਾ ਹੈ ਨਾ ਜਿੱਦਣ ਦੀ ਇਹ ਆਤਮਾ ਬਣੀ ਆ ਜੋ ਕੁਛ ਕਰਦੀ ਹੈ ਇਹਦੇ 'ਚ ਭਰਿਆ ਪਿਆ ਇਹ ਕਾਲਾ ਹੋਇਆ ਸਿਆ ਇਹ ਹਿੱਸਾ ਮੰਨਦਾ ਇਹ ਇਸ ਨੂੰ ਕੂੜ ਦੀ ਪਾਲ ਕਿਹਾ ਗਿਆ ਪਾਲ ਮੈਨੇ ਦੀਵਾਰ ਕੂੜ ਦੀ ਪਾਲ ਸਾਡਾ ਕਰਮ ਸੰਚਿਤ ਕਰਮ ਜਿੰਨਾ ਹੈ ਕੂੜਾ ਹੈ ਇਹ ਇੱਥੇ ਖੜਾ ਸਾਡੇ ਮੂਹਰੇ ਹੁਣ ਇੱਧਰ ਦਾ ਮਨ ਪਿਆ ਹੈ ਫਿਰਕਾ ਇੱਕ ਹੀ ਸਰਨਵਾਸਾ ਵਿੱਚ ਹਾਂ ਮੈਂ ਭੀਤ ਕਰਾਰੀ ਤਨ ਜੀਵ ਆਤਮਾ ਫਿਰ ਪਰਮਾਤਮਾ ਤਨ ਫਿਰਕਾ ਇੱਕ ਹੀ ਸੰਗਵਾਸਾ ਵਿੱਚ ਹਾਂ ਮੈਂ ਭੀਤ ਕਰਾਰੀ ਹੁਣ ਕਹਿੰਦੇ ਆ ਬਾਬਾ ਨਾਨਕ ਕਹਿੰਦੇ ਆ ਕਿ ਕੂੜੇ ਟੁੱਟੇ ਪਾਲ ਹੈ ਨਾ ਕਹਿੰਦੇ ਆ ਸਾਰਾ ਕੁਛ ਆਵੇ ਪਾਲ ਕਿਵੇਂ ਟੁੱਟੇ ਫਿਰ ਉਹ ਫਿਰ ਇਹਦਾ ਇਲਾਜ ਦੱਸਦੇ ਆ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਇੱਕੇ ਲਾਈਨ 'ਚ ਜਵਾਬ ਆ ਗਿਆ ਸਾਰੀ ਇਸ ਗੱਲ ਦਾ ਇਹਨੂੰ ਤੋੜਨ ਦਾ ਜਿਹੜੀ ਆਤਮਾ ਹੁਕਮ ਰਜਾਈ ਚੱਲਣਾ ਉਸ ਰਜ਼ਾ ਦੇ ਮਾਲਕ ਦੀ ਰਜ਼ਾ 'ਚ ਚੱਲਣਾ ਹੀ ਹੁਕਮ ਹੈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਕਹਿੰਦੇ ਹੈ ਉਸ ਰਜ਼ਾ ਦੇ ਮਾਲਕ ਦੀ ਰਜ਼ਾ ਦੇ ਵਿੱਚ ਚੱਲਣਾ ਹੀ ਹੁਕਮ ਹੈ ਜਿਹੜਾ ਉਸਨੇ ਜੀਵ ਦੇ ਨਾਲ ਹੀ ਲਿਖਿਆ ਕਹਿੰਦੇ ਨਾ ਮੱਥੇ ਦਾ ਲੇਖ ਨਹੀਂ ਮਿਲਦਾ ਮੱਥੇ ਦੇ ਉੱਤੇ ਇਹ ਗੱਲ ਲਿਖੀ ਹੋਈ ਹੈ ਵੀ ਤੂੰ ਨਾਮ ਜਪਣਾ ਹੈ ਦੇਖੋ ਜਦੋਂ ਆਪਾਂ ਗਰਭ ਚੱਲ ਸੀ ਨਾ ਨਾਮ ਜਪਦੇ ਸੀ ਤਾਂ ਸੜੇ ਨਹੀਂ ਤਾਂ ਪਸ਼ੂ ਹੋ ਜਾਣੀ ਸੀ ਜੋ ਖਾਣੇ ਪਸ਼ੂ ਹੋ ਜਾਂਦੇ ਨੇ
जीवित सी, नाम दे आसरे जीवित सी। हुण इह कहिंदे आ जदों आपां बाहर पूरे होए अंदर ते कहिंदे कल्पदी है साडी आत्मा वी रब जी मैनूं हुण दुनिया च भेज दे, मैं तेरा नाम ही जपूंगा। फिर रब दी पुत्र रब दा जी आ ना, मत क्या करो साडा पुत्र ती है, ਉਹ ਰੱਬ ਜੀ ਦਾ ਪੁੱਤਰ ਦੀ ਸਮਝ ਕੇ ਉਹਦੀ ਸੇਵਾ ਕਰੋ ਤੇ ਪਾਲੋ, ਉਸੇ ਦਾ ਆਪਾਂ ਕਿਵੇਂ ਬਣਾ। ਫਿਰ ਅਸੀਂ ਉਹ ਰੱਬ ਕਹਿੰਦਾ ਕਹਿੰਦਾ ਚੰਗਾ, ਉਹਨੇ ਮੱਥੇ 'ਤੇ ਕਹਿੰਦਾ ਮੈਂ ਤੇਰੇ ਲਿਖ ਦੇਣਾ ਤੂੰ ਭੁੱਲ ਨਾ ਜਾਈ, ਉੱਥੇ ਲਿਖਤਾ। ਫਿਰ ਆਪਾਂ ਆ ਗਏ ਦੁਨੀਆ 'ਚ, ਜਿੰਨਾ ਚਿਰ ਛੋਟਾ ਜੋ ਬਹੁਤ ਛੋਟਾ ਹੁੰਦਾ, ਕਈ ਵਾਰ ਪਿਆਸ ਜਾਂਦਾ ਆਪਾਂ ਹੀ, ਕਈ ਵਾਰ ਉਹਦਾ ਸੇਵਨ ਕਰੀ ਜਾਂਦਾ, ਕਦੇ ਚੀਕਾਂ ਮਾਰਦਾ, ਉਹਦੇ ਤੋਂ ਵਿਛੋੜਾ ਹੁੰਦਾ ਚੀਕਾਂ ਮਾਰਦਾ, ਜਦੋਂ ਫਿਰ ਹੱਸਣ ਵੀ ਲੱਗ ਜਾਂਦਾ। ਕਈ ਬੱਚੇ ਆਪੋ ਆਪਣੇ ਹੈ ਨਾ, ਥੋੜ੍ਹੀ ਜਿਹੀ ਕੋਲ ਦੀ ਪਾਲ, ਥੋੜ੍ਹੀ ਜਿਹੀ ਨਰਮਾਨ, ਥੋੜ੍ਹਾ ਜਿਹਾ ਸੋਝੀਵਾਨ ਹੁੰਦਾ, ਨਹੀਂ ਜਾਫਰੇ ਜਾਂਦਾ। ਹਾਂਜੀ ਅੱਛਾ, ਫਿਰ ਇਹ ਆ ਗਿਆ, ਹੁਣ ਅਸੀਂ ਉੱਥੇ ਵਾਅਦਾ ਕਰਕੇ ਆਏ ਰੱਬ ਨਾਲ ਵੀ ਤੇਰਾ ਨਾਮ ਜਪਾ, ਛੱਡਤਾ। ਫਿਰ ਆਪਾਂ ਜਵਾਨ ਹੋ ਗਏ, ਜਵਾਨ ਹੋ ਗਏ ਫਿਰ ਆਪਾਂ ਗੁਰਦੁਆਰੇ ਜਾਣ ਲੱਗ ਗਏ, ਮੰਦਰ ਜਾਣ ਲੱਗ ਗਏ। ਫਿਰ ਕਹਿੰਦੇ ਜੀ ਆਪਾਂ ਨਾਮ, ਫਿਰ ਆਪਾਂ ਨਾਮ ਲੈ ਲਈਏ, ਫਿਰ ਆਪਾਂ ਅੰਮ੍ਰਿਤ ਛਕ ਲਈਏ, ਫਿਰ ਉੱਥੇ ਉਹ ਵਾਅਦਾ ਕਰੇ ਤੇਰਾ ਨਾਮ ਜਪਾਂਗੇ, ਆਪਾਂ ਨੂੰ ਦੇ ਤਾ ਨਾ ਪੰਜਾਂ ਪਿਆਰਿਆਂ ਨੇ। ਫਿਰ ਆਪਾਂ ਜਪਿਆ ਹੀ ਨਹੀਂ, ਫਿਰ ਭੁੱਲ ਗਏ। ਹੁਣ ਫਿਰ ਇਹ ਜਿਹੜੀ ਗੱਲ ਹੈ, ਹੁਕਮ ਰਾਹੀਂ ਚੱਲਣਾ, ਨਾਨਕ ਲਿਖਿਆ ਨਾਲ, ਉਸ ਰਜ਼ਾ ਦੇ ਮਾਲਕ ਦੀ ਰਜ਼ਾ ਵਿੱਚ ਚੱਲਣਾ ਹੀ ਹੁਕਮ ਹੈ, ਜਿਹੜਾ ਉਹਨੇ ਸਾਡੇ ਨਾਲ ਹੀ ਲਿਖ ਦਿੱਤਾ ਹੋਇਆ। ਅਸੀਂ ਇਹ ਵੀ ਇਹਨੂੰ ਪੜ੍ਹਨਾ ਹੀ ਭੁੱਲ ਗਏ, ਮਨ 'ਚੋਂ ਵਿਸਰ ਗਿਆ। ਹੁਣ ਫਿਰ ਦੇਖੋ ਕੀ ਗੱਲ ਬਣਦੀ ਹੈ। ਅਸੀਂ ਹੁਣ ਕਹਿੰਦੇ ਹਾਂ ਵੀ ਜਿਹੜੀ ਆਤਮਾ ਸਤਸੰਗ ਕਰੇਗੀ, ਇਹ ਉਹ ਰਿਵਾਈਵ ਕਰ ਲਏਗੀ, ਫਿਰ ਆਪਣਾ ਉਹ ਪ੍ਰਭੂ ਨਾਲ ਮੇਲ ਵਾਲੇ ਪਾਸੇ ਚੱਲ ਪਏ। ਸਤਸੰਗ ਤਾਂ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਵਿਖਾਣੀ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀ ਆ ਬੁਝਾਏ ਜੀ। ਸਤਸੰਗ ਉੱਥੇ ਆ ਜਿੱਥੇ ਇੱਕ ਪ੍ਰਭੂ ਦੀ ਗੱਲ ਹੋਵੇ, ਉਹਦੀ ਸੇਵਾ 'ਚ ਕਿਵੇਂ ਜਾਣਾ ਹੈ, ਉਹਦਾ ਹੁਕਮ ਕਿਵੇਂ ਮੰਨਣਾ ਹੈ, ਇਦੋਂ ਹੋਰ ਕੋਈ ਗੱਲ ਹੈ, ਉਹ ਇੱਕ ਦੀ ਗੱਲ ਨਹੀਂ ਹੈ, ਉਹ ਦੂਈ ਦੀ ਗੱਲ ਹੈ। ਮਾਇਆ ਸਾਰੀ ਦੂਈ ਹੈ, ਸਭ ਅਦਰ ਦੈਨ ਗੋਡਸ ਵਰਸ਼ਿਪ। ਸਤਸੰਗ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਵਿਖਾਣੀ ਹੈ। ਫਿਰ ਕਹਿੰਦੇ ਇੱਕੋ ਨਾਮ ਹੁਕਮ ਹੈ, ਨਾਮ ਜਪਣਾ ਹੀ ਇੱਕ ਹੁਕਮ ਹੈ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀ ਅਭਜਾਈ। ਨਾਨਕ ਕਹਿੰਦੇ ਮੇਰੇ ਸਤਿਗੁਰੂ ਨੇ ਮੈਨੂੰ ਇਹ ਚੰਗੀ ਤਰ੍ਹਾਂ ਸਮਝਾ ਦਿੱਤਾ ਹੋਇਆ ਵੀ ਨਾਮ ਜਪਣਾ ਹੀ ਇੱਕ ਹੁਕਮ ਹੈ, ਡਿਵਾਈਨ ਆਰਡਰ ਹੈ, ਜਿਹੜਾ ਕੋਵੇਂ ਮੰਨਣਾ। ਅੱਛਾ, ਹੁਣ ਅਸੀਂ ਆਹ ਕੰਮ ਕਰਦੇ ਸੀ, ਹੁਣ ਅਸੀਂ ਫੁਰਨੇ ਦੀ ਗੱਲ ਕੀਤੀ ਸੀ ਨਾ, ਵੀ ਫੁਰਨਾ ਆਪਣੇ ਕਿਵੇਂ ਚੱਲਦਾ। ਫਰਜ਼ ਕਰੋ ਆਪਾਂ 100 ਸਾਲ ਜਿਉਣਾ ਹੈ, ਆਹ ਜਿਹੜਾ ਆਪਣਾ ਚਿੱਤ ਬਿਰਤੀ ਹੈ ਇਹਦੇ ਸਾਰਾ ਕਰਮ ਪਿਆ, ਇਸ ਜਨਮ ਦਾ ਕਰਮ ਆਪਣੀ ਬੁੱਧੀ ਦੇ ਨਾਲ ਲਾ ਦਿੰਦਾ ਰੱਬ, ਉਹ ਪੁਰਸ਼ ਨਾਲ ਲਾ ਗਿਆ, ਬੁੱਧੀ ਦੇ ਨਾਲ ਆਪਣੇ ਇੰਦਰੇ ਲੱਗੇ ਹੋਏ ਆ, ਇਹ ਆਪਣਾ ਕਰਮ ਜਦੋਂ ਜੰਮਦੇ ਆ ਉਦੋਂ ਚੱਲਣ ਲੱਗ ਜਾਂਦੀ ਆ। ਕੈਸੇ ਜਿਹੋ ਜਿਹਾ ਕਰਮ ਆਉਂਦਾ ਆਪਾਂ ਨੂੰ ਫੁਰਨਾ ਆਉਂਦਾ, ਆਪਣੇ ਕੰਮ ਆਪਣੇ ਇੰਦਰੇ ਉੱਧਰ ਨੂੰ ਭੱਜ ਜਾਂਦੇ, ਮਨ ਆਪਣਾ ਥਾਂ ਛੱਡ ਕੇ ਬਾਹਰ ਚਲੇ ਗਿਆ ਨਾ, ਮਨ ਆਪਣੇ ਹਿਰਦੇ 'ਚੋਂ ਆਪਣਾ ਛੱਡ ਛੱਡ ਕੇ ਬਾਹਰ ਚਲਿਆ ਗਿਆ। ਚੋਰਾਂ ਨੇ ਇਹ ਮੰਨ ਲਿਆ, ਮੁੜ ਕੇ ਉਹਨੂੰ ਬੈਠਣ ਹੀ ਨਹੀਂ ਦਿੰਦੇ। ਹੁਣ ਨਾਨਕ ਪੰਜ ਪਿਆਰੇ ਇਸ ਮਨ ਨੂੰ ਇਹਦਾ ਕਬਜ਼ਾ ਦਵਾਉਂਦੇ ਪੰਜਾਂ ਚੋਰਾਂ ਤੋਂ। ਜਦੋਂ ਇਹ ਮਨ ਦੇ ਬਾਹਰ ਫਿਰਦੀ ਆ ਨਾ ਸੁਰਤ, ਉਹਦੇ ਟੀਕਾ ਲਾ ਦਿੰਦੇ ਆ, ਉਹਨੂੰ ਸੋਝੀ ਹੋ ਜਾਂਦੀ, ਇਹ ਆਪਣੇ ਘਰ ਚਲੀ ਜਾਂਦੀ ਹੈ, ਚੋਰ ਪੜੇ ਹੋ ਜਾਂਦੇ ਉਦੋਂ ਜਦੋਂ ਇਹਦੇ ਕੋਲ ਸ਼ਬਦ ਹੈ। ਫਿਰ ਹੁਣ ਦੇਖੋ ਵੀ ਸ਼ਬਦ ਜੇ ਆਪਣਾ ਇੱਕ ਨੰਬਰ ਹੀ ਹੋਇਆ, ਆਤਮਾ ਕਮਜ਼ੋਰ ਹੈ, ਇਹਨੂੰ ਪਤਾ ਜ਼ਰੂਰ ਲੱਗ ਗਿਆ। ਫਿਰ ਨਾਨੀ ਕਹਿੰਦੇ ਵੀ ਜੇ ਤੂੰ ਇਸ ਤਰੀਕੇ ਨਾਲ ਇਹ ਨਾਮ ਜਪੀ ਜਾਵੇਂ ਸੁਰਤ ਨੂੰ ਇਸ ਤਰੀਕੇ ਨਾਲ ਇੱਥੇ ਹੀ ਰੱਖੀ ਰੱਖੇ ਤਾਂ ਚੋਰ ਉੱਥੇ ਦੁਬਾਰਾ ਕਬਜ਼ਾ ਨਹੀਂ ਕਰ। ਅਤੇ ਇਹਨੂੰ ਕਹਿੰਦੇ ਆ ਵੀ ਯੋਗਤ ਸਿਮਰਨ ਕਰਨ ਦੀ, ਇਹ ਬਾਣੀ ਅੰਕਿਤ ਵੀ ਐਂ ਕਰੋਗੇ ਤਾਂ ਗੱਲ ਬਣੇਗੀ।
ਜਿਵੇਂ ਫਲਾਣਾ ਕਹਿੰਦਾ ਫਲਾਣਾ ਕਹਿੰਦਾ ਫਲਾਣਾ ਕਹਿੰਦਾ ਫਲਾਣੇ ਯੋਗੀ ਕਹਿੰਦੇ ਹੋਣਗੇ ਉਹ ਮਾਇਆ ਚ ਸਿਮਰਨ ਕਰਨ ਦੀਆਂ ਯੋਗਤਾ ਦੱਸਦੇ ਆ ਪ੍ਰਭੂ ਨਾਲ ਮਿਲਣ ਦੀ ਯੋਗ ਸਿਰਫ ਬਾਣੀ ਅੰਦਰ ਹੀ ਹੈ ਜਿਵੇਂ ਹੁਣ ਬਾਣੀ ਚੋਂ ਨਹੀਂ ਲੱਭਦੀ ਬੇਦਖ ਵੀ ਹੋਏਗੀ ਉਹਨਾਂ ਤੋਂ ਵੀ ਅਲੋਪ ਹੋਗੀ ਬਾਣੀ ਚੋਂ ਵੀ ਅਲੋਪ ਆ ਆਪਾਂ ਕਿਸੇ ਨੂੰ ਨਾ ਚੰਗਾ ਕਹਿ ਸਕਦੇ ਹਾਂ ਨਾ ਮਾੜਾ ਕਹਿ ਸਕਦੇ ਅਸੀਂ ਆਪ ਨੂੰ ਮੰਨਦਾ ਜਾਣੇ ਆਪ ਕੋਵਰ ਪੱਲਾ ਸੰਸਾਰ ਤਾਂ ਗੱਡੀ ਚੱਲੇਗੀ ਹੁਣ ਅਸੀਂ ਬਾਣੀ ਚੋਂ ਇਹ ਬਾਬਾ ਕਹਿੰਦੇ ਐਂ ਸਿਮਰਨ ਕਰਨਾ ਹੁਣ ਫਿਰ ਇਹ ਜਿਹੜੀ ਸਾਡੀ ਬੇਨਤੀ ਬਾਹਰ ਭੱਜੀ ਫਿਰਦੀ ਆ ਇਹਨੇ ਹੀ ਸਿਮਰਨ ਕਰਨਾ ਇਹ ਹੁਣ ਬਾਹਰ ਮੁੱਖ ਹੋ ਗਈ ਆ ਖਰੇ ਨੂੰ ਬਾਹਰ ਮੁੱਖ ਕਹਿੰਦਾ ਨਾਨਕ ਕਹਿੰਦੇ ਇਹਨੂੰ ਅੰਤਰਮੁੱਖ ਕਰਨਾ ਜਿਹੜੀ ਬਿਰਤੀ ਸਾਡੀ ਬਾਹਰ ਗਈ ਕਿਹਨੇ ਭੇਜੀ ਆਹ ਜਿਹੜਾ ਇੱਥੋਂ ਫੁਰਨਾ ਆਉਂਦਾ ਇਹਨੇ ਕੋਈ ਚਿੱਤੂ ਨਹੀਂ ਆਈ ਕੋਈ ਫੁਰਨਾ ਆਇਆ ਬਾਹਰ ਚਲੇ ਗਿਆ ਇਹ ਜਿੰਨਾ ਚਿਰ ਫੁਰਨਾ ਆਪਣਾ ਕਰਮ ਚੱਲੀ ਜਾਂਦਾ ਇਹ ਮਨ ਅੰਦਰ ਬੈਠੇਗਾ ਨਹੀਂ ਆਏਗਾ ਚਲੇ ਜਾਏਗਾ ਆਏਗਾ ਚਲੇ ਜਾਏਗਾ ਹੁਣ ਨਾਨਕ ਕਹਿੰਦੇ ਆ ਇਸ ਫੁਰਨੇ ਨੂੰ ਮਨ ਨਾਲ ਆਪਣੇ ਇੰਦਰੀਆਂ ਨਾਲ ਕੱਟਣਾ ਹੈ ਯੋਗੀ ਨੇ ਇਸ ਫੁਰਨੇ ਨੂੰ ਆਪਣੇ ਇੰਦਰੀਆਂ ਨਾਲੋਂ ਹੱਠ ਨਾਲ ਕੱਟ ਦਿੱਤਾ ਨਾਨਕ ਕਹਿੰਦੇ ਆ ਇਹ ਹੁਣ ਪਿਆਰ ਦੀ ਅਵਧੀ ਹੈ ਇੱਥੇ ਬਦਲ ਗਿਆ ਰਸਤਾ ਜਿਨ ਪ੍ਰੇਮ ਕੀ ਉਹ ਤਾਂ ਨਹੀਂ ਪ੍ਰਾਪਾ ਹੁਣ ਦੇਖੋ ਵੀ ਜਦੋਂ ਇਹ ਸਾਡੇ ਅੰਦਰ ਇੱਥੇ ਇਸ ਜਿਹੜੀ ਚੀਜ਼ ਇਸ ਆਪਣੇ ਚਿੱਤ ਦੇ ਵਿੱਚ ਆਵੇ ਆਪਣੇ ਇੰਦਰੀਆਂ ਦੀ ਵਰਤੋਂ 'ਚ ਉਹ ਆਉਂਦੀ ਸੁਣਨ ਵਾਲੀ ਗੱਲ ਹੈ ਨੀਂਦ ਆਉਣ ਲੱਗ ਗਈ ਹੋਊਗੀ ਜਿਹੜੀ ਚੀਜ਼ ਇਹਦੇ 'ਚ ਦਾਖਲ ਹੋ ਜਾਵੇ ਆਪਣੇ ਇੰਦਰੀਆਂ 'ਚ ਵਰਤੋਂ 'ਚ ਆਉਂਦੀ ਹੈ ਜੇ ਨਾਮ ਇੱਥੇ ਪੰਜ ਪਿਆਰੇ ਇਹਦੇ 'ਚ ਪ੍ਰਵੇਸ਼ ਕਰ ਦੇਣ ਤਾਂ ਸਾਡੇ ਇੰਦਰੇ ਉਸੇ ਵੇਲੇ ਕਰਮ ਨੂੰ ਪਰੇ ਹੋ ਜਾਂਦੇ ਆ ਸ਼ਬਦ ਨਾਲ ਜੁੜ ਜਾਂਦੇ ਸ਼ਬਦ ਡਿਵਾਈਨ ਆਰਡਰ ਹੈ ਚਾਨਣ ਹੈ ਸਭ ਪ੍ਰਭੂ ਹੈ ਆਪ ਤੇ ਕਰਮ ਸਾਡਾ ਹਨੇਰਾ ਹੈ ਸ਼ਬਦ ਆਉਂਦਿਆਂ ਸਾਰਾ ਹਨੇਰਾ ਪਰੇ ਡਿਵਾਈਨ ਆਰਡਰ ਨਾਲ ਜੁੜ ਗਿਆ ਜੋ ਕਿਰਾਏ ਤੋਂ ਕਰਨਾ ਜਾਂ ਲਿਖ ਨਹੀਂ ਸਕਦਾ ਫਿਰ ਕਿਉਂਕਿ ਕਰਮ ਸਾਡਾ ਹਜੇ ਚੱਲਦਾ ਅਸੀਂ ਜਿਹੜਾ ਇੱਥੇ ਬਿਰਤੀ ਲਗਾਈ ਨਾ ਆਪਣਾ ਮਨ ਲਾਇਆ ਇੱਥੇ ਮਨ ਨੂੰ ਇੱਥੇ ਰੋਕਿਆ ਸਵਨ ਕਰਦੇ ਹਾਂ ਮਾੜੇ ਜਿਹੇ ਵੇਸਲੇ ਹੋਏ ਭੱਜ ਗਏ ਮਾੜਾ ਜਿਹਾ ਵੇਸਲੇ ਹੋਏ ਭੱਜ ਗਿਆ ਤੇ ਆਪਾਂ ਫਿਰ ਇਹਨੂੰ ਪਤਾ ਲੱਗ ਗਿਆ ਫਿਰ ਮੁੜ ਕੇ ਲਿਆਵਾਂਗੇ ਫਿਰ ਇੱਥੇ ਲਿਆਵਾਂਗੇ ਇਹ ਭੱਜੇਗਾ ਆਪਾਂ ਮੁੜ ਕੇ ਲਿਆਵਾਂਗੇ ਭੱਜੇਗਾ ਮੁੜ ਕੇ ਲਿਆਵਾਂਗੇ ਜਦੋਂ ਹੁਣ ਫਰਜ਼ ਕਰੋ ਇਹ ਇੱਕ ਘੰਟਾ ਕਿਤੇ ਆਪਣੀ ਐਂ ਲੱਗ ਗਈ ਇੱਕ ਘੰਟੇ ਦਾ ਕਰਮ ਜਿਹੜਾ ਹੈ ਚੱਲੀ ਤਾਂ ਜਾਂਦਾ ਵਰਤੋਂ 'ਚ ਨਹੀਂ ਆ ਰਿਹਾ ਇਹ ਕਰਮ ਦਗਦ ਹੋ ਗਿਆ ਦੁਬਾਰਾ ਨਹੀਂ ਆਇਆ ਫਿਰ ਕਹਿੰਦੇ ਜੀ 21 ਕੁਲਾਂ ਦਾ ਆਧਾਰ ਹੋ ਜਾਂਦਾ ਹੁਣ ਜਿਹੜਾ ਆਪਣਾ ਕਰਮ ਹੈ ਇਹ ਕਿਸੇ ਪ੍ਰਾਣੀ ਨਾਲ ਬਾਹਰ ਜੁੜਿਆ ਹੈ ਕਦੇ ਦਾ ਕੀ ਕਰਮ ਭਾਵਾਂ ਉਹ ਸਾਡਾ ਦੁਸ਼ਮਣ ਹੈ ਭਾਵਾਂ ਉਹ ਸਾਡਾ ਮਿੱਤਰ ਹੈ ਸਾਡੇ ਇੱਥੋਂ ਜਿਹੜਾ ਕਰਮ ਸਾਡੇ ਮਨ ਨੂੰ ਟੁੱਟ ਗਿਆ ਜਿਹਦੇ ਨਾਲ ਹੋਰ ਜੁੜਿਆ ਉਹ ਵੀ ਲੈ ਗਿਆ ਇਹਨੂੰ ਕਹਿ ਦਿੰਦੇ 21 ਕੁਲਾਂ ਦਾ ਆਧਾਰ ਗਿਣਤੀ ਦੇ ਨਹੀਂ ਮਤਲਬ ਹੈ ਜਿੱਥੇ ਜਿੱਥੇ ਕਰਮ ਜੁੜਿਆ ਸਭ ਦਾ ਆਧਾਰ ਹੁਣ ਨਾਨਕ ਕਹਿੰਦੇ ਵੀ ਇਹ ਜਿਹੜਾ ਸ਼ਬਦ ਹੈ ਅਸੀਂ ਮਨ ਦੇ ਨਾਲ 24 ਘੰਟੇ ਸ਼ਬਦ ਨੂੰ ਲਾਈ ਰੱਖੀਏ ਪ੍ਰਭੂ ਨੂੰ ਮੇਲ ਹੋ ਕਰਮ ਫਿਰ ਪੱਕੇ ਤੌਰ ਜਿੱਦਣ 51 ਨੰਬਰ ਹੀ ਆ ਗਏ ਨਾ ਫਿਰ ਇਹ ਹਨੇਰਾ ਪਰੇ ਹੀ ਰਹਿੰਦਾ ਸ਼ਬਦ ਚੱਲਦਾ ਹੀ ਰਹੇਗਾ 51 ਆਪਣੇ ਮਨ ਨੂੰ ਪ੍ਰਭੂ ਪਰਾਇਣ ਵੱਲ ਪ੍ਰਭੂ ਦੇ ਪਿਆਰ ਨਾਲ ਥੋੜ੍ਹਾ ਜਿਹਾ 1 ਨੰਬਰ ਵੱਧ ਦੇਣਾ ਮਾਇਆ ਨਾਲੋਂ ਜਿੱਦਣ ਇਹ ਉਲਟਾ ਹੋ ਗਿਆ ਨਾ ਕੰਮ ਉਦਣ ਇਹ ਆਪਣਾ ਆਟੋਮੈਟਿਕ ਹੋ ਗਿਆ ਫਿਰ ਆਪਣੇ ਤਰਦਰ ਦੀ ਕੁਛ ਵੀ ਨਹੀਂ ਲੋੜ ਸੁੱਤਾ ਪਿਆ ਵੀ ਸਿਮਰਨ ਕਰੀ ਜਾਏਗਾ ਜਾਗਦਾ ਵੀ ਕਰੀ ਜਾਏਗਾ ਕੋਈ ਢੋਲ ਵਜਾਈ ਜਾ ਕਰੀ ਜਾਏਗਾ ਆਪਾਂ ਬਿਮਾਰ ਹਾਂ ਤਾਂ ਵੀ ਕਰ ਕੁਛ ਨਹੀਂ ਕੋਈ ਚੀਜ਼ ਰੋਕ ਨਹੀਂ ਸਕਦੀ ਸੋ ਹੁਣ ਆਪਾਂ ਇਹ ਫਿਰ ਇਹ ਯੁੱਗ ਤੇ ਦੱਸੀਏ ਬਾਣੀ ਦੇ ਅੰਦਰ ਦੇਖੋ ਧੰਨਾ ਜੀ ਕੀ ਕਹਿੰਦੇ ਆ ਉਹ ਕਹਿੰਦੇ ਆ ਯੁੱਗ ਚ ਜਾਣ ਨਹੀਂ ਰਿਦੇ ਨਿਵਾਸੀ ਜਲ ਤਜਾਲ ਜਮ ਫੰਧ ਭਰੇ ਵਿਖ ਫਲ ਸੰਚ ਭਰੇ ਮਨ ਐਸੇ ਪਰਮ ਪੁਰਖ ਪ੍ਰਭ ਮਨ ਵਿਸਰੇ ਉਹ ਕਹਿੰਦੇ ਯੁਗ ਚ ਜਾਣ ਨਹੀਂ ਹਿਰਦੇ ਨਿਵਾਸੀ ਪ੍ਰਭੂ ਹਿਰਦੇ ਚ ਵਸਦਾ ਪਿਆ ਉਹਨੂੰ ਮਿਲਣ ਦੀ ਯੁਗਤ ਨਹੀਂ ਜਾਣਦਾ ਜਲ ਤਜਾਲ ਜਮ ਫੰਧ ਭਰੇ ਜਮ ਨੇ ਜਿਵੇਂ ਮਾਛੀ ਨੇ ਮੱਛੀਆਂ ਫੜਨ ਵਾਸਤੇ ਜਾਲ ਪਾਇਆ ਹੁੰਦਾ ਨਾ
जम ने माया का जाल बिछाया है ये आत्मा फड़न वास्ते। जलत जाल जम फंद भरे फिर केड़ी मच्छी केड़ी आत्मा जाल च फसदी है जम दे उन दस दे। बिख फल संच भरे मन ऐसे बिकन जहर माया रूपी जहर अपने मन च उदों ही भरन लग जाती है। बिख फल बिख रस फल संच परे बिख रस संच परे मन ऐसे परम पुरख प्रभ मन बिसरे। जदों साडे मन चों प्रभ परम पुरख की हाजरी मिसिंग हो जाती है उदों ही साडे मन दे विच जहर भरना शुरू हो जाता माया रूप। आह देखो इधर गल बनती है जदों हुण साडे शब्द मन लग्या होया परम पुरख साडे हाजिर हो गया मन यह जिहड़ी विश रूपी साडा कर्म सी परे हो जम का प्रभाव माया का प्रभाव कूड़ का प्रभाव सब परे हो गया। तो जदों साडे मन चो यह शब्द विसर जाएगा उस वेले ही वह जिहड़ी साडी जहर अंदर पई है वह साडे इंद्रियां नाल लग जानी है उत्थे फिर जिन्ना चिर वह कर्म अपना कूड़ की पाल च पिया अपना संचित कर्म यह जिन्ना चिर सारा साफ नहीं हुंदा यह आवाजाई रहे करता रहेगा मन पर रोज इसकी पावर घटती जाएगी घटती जाएगी घटती जाएगी जिन्ना आपां मन साफ हो गया उहदे शब्द बस गया जिहड़ा कि चोर उहनूं झाक नहीं सकदे कोई लुट नहीं सकता कोई चोरी नहीं कर सकता। गुर का शब्द रखवारे चौकी चौगिरद हमारे जे साडी आत्मा दे नाल शब्द हर वेले लग्या होया जम नेड़े नहीं आ सकता। एक कारण ही है भी मंजिल वाली कर ली गुर का शब्द रखवारे चौकी चौगिरद हमारे। सो इस तरह है जदों साडे मन चों प्रभु विसर जाएगा तू विसरे ता सब को लागू चीत आवे ता सेवा। जदों साडे मन चों प्रभु विसर गया उदों सारी जम की गल साडे कर्मां की गल सब अपने नाल चल जुग जांदी। इस तरह देखो हुण आपां पूरा एक साखी भी कर लीए पूरा वो कहिंदे आ जी जिन्ना को समझावे बजावे उन्ना के बोल दिंदा नहीं तो जिदा नहीं समझाई पई आ कोई ये ते गुमान नहीं कर सकता ये उसकी अपनी दात है वो आप ही बोल। देखो हुण सिमरन की गल जिहड़ी है ये तां नहीं रिकॉर्ड हो रही बंद कर दिओ। तीर्थ मज्जन शब्द विचारा शब्द विचार करना ही तीर्थ स्नान है। शब्द की है सारी बाणी शब्द रूप है प्रभु के वचन है। तीर्थ मज्जन शब्द विचारा अंतर पूजा स्थान मुरारा। अंतर मैंने हिरदे विच पूजा का स्थान हिरदे विच है जिहड़ा कि मुरारी का थान है। अंतर पूजा स्थान मुरारा मुरारी का थान हिरदे विच ही है। आप कहा ना मुरारी प्रभु हृदय च वसदा है। अंतर पूजा थान मुरारा फिर की कहिंदे आ ज्योति ज्योत मिलावनहारा उत्थे ही आत्मा परमात्मा दे विच लग जाएगी जो उत्थे स्नान करेगी मिल लग जाएगी। सो अमृत अमर करने वाली शय है ते बाबे ने अखर बनाता है। ये जिहड़ा शब्द है ना अखरी नाम अखरी साला है फिर आप सिपसला किवें करिए उन्हें ना अखर बनाता रब अखरी नाम अखरी साला है अखरी ज्ञान गीत मंगा है वो जरा सिपसला अखर है ना जरा नाम प्रभु ने दिता सी वो एक अखर है उन्होंने वाह कहा जाता। लोग कहते जी कितने लिखे बाणी सू तो सारी जे ही दिखी जाता लो लिखा पे वो कहते वे मोहताजा वे परवाह हो नानक दास कहो गुरवाह हो लिखा पे कने कोई होर नाम है फिर वाह वाह करते हैं मैं निर्मल होए वाह वाह से सलाह है क्या क्या लिखा पे बन फिर मैं डिंग डिंग कर दा मन तो पिया अपने रास्ते पिया फिर जी सिफ सलाह नाम है सुन लग जा करे कदे मन कल चंगी है जे सिफ सुननी चंगी अंदरों कदे मन ओदी सिफ सुन लग जा करे कदे मन करन लग जा करे मैं भी दुबदा ही है
फिर की करी जाइए, 10 साल आई लंघ गए, कद महीने दो ऐ ला ले, कद महीने ऐ ला ले, बड़ा काम खराब होने लग गया। दुविधा जो आ गई, फिर असं क्या चलो पूछ लिया गुरु, पूछ लिया। सदा सिर्फ सदा तेरी नाम मन वसावे, फिर कहते कहे नानक किए जी गां, सुनो संतो सब धरो प्यारो। नहीं इतने लिखा आया नहीं, जिन्होंने सिफला की पार पे आए। चलो सिफला नाम है, वड्याई वड्डा पाया, जिन्हें वड्याई की ओदे चल गए। देखो वड्याई का की मार्ग रखे बाबे नानक, जिंदी असी उपमा करिए स्नेह हो जाता, जिंदी निंदा करिए परे हो जाएगा। बाबे ने यही मार्ग दसिया वे असी प्रभु की सिफला करी जाओ करी जाओ। तू सच्चा साहेब सिफत वाले हो, जिन की सो पार पिया, लग गया ना जी। सुन नो करनी दिन नंबर पूरे आ, क्योंकि सिफतला करन दे नाल पार हो गया। बाबा कहिंदा तू सच्चा साहेब सिफत वाले हो, जिन की सो पार पिया, बस फिर आप इधर तुर पे। इस तरह भी गुरबाणी अपने आप सिखिया जाएगी, जो समा आ जाएगा बुझा आप समझा दे। कुछ ना करो मैं दे खबरा, उन्होंने जिन्नी के इस चाहिए उन्होंने पता, जिन्ना के है ना भांडा सीधा किया है उन्ना को पा दिता, जो बहुत पा तो सहार ही नहीं सका। चोट सहारे शब्द की तास गुरु मैं दास नानक कहते, जी शब्द चोट है ना जो नानक लेके आए थे, जिन्हों वो गुरु दिता ना, जेड़ा वो चोट सहार जाए नानक कहते वो मेरा गुरु तो मैं चेला, एड्डी वड्डी गल। सो ए वडूचा होवे कोय तिस ऊचे को जाने सोए। बाबा नानक शब्द की महत्ता नाम की महत्ता किन्नी करते पे, असं ये समझना भी बाणी पढ़ने नालों नाम उच्चा है या बाणी उच्ची है, असं ये फैसला करना मना ने, क्योंकि असं पता नहीं है कोई किमें करी जाता, कोई किमें करी जाता। असं बाबे नानक की गल बाणी की मननी है तो उस तरह चलना है। वो कहते हैं वड्डा साहेब ऊंचा थाओ, ऊंचे ऊपर ऊंचा नाओ। औखा नहीं है, मैंने कर लेनी है। वड्डा साहेब ऊंचा थाओ, प्रभु बहुत वड्डा है, उसका थां भी बहुत उच्चा है। फिर कहते ऊंचे ऊपर वो थां ऊंचे के उत्ते जो वड्डा बैठा ना, ऊंचे ऊपर ऊंचा नाओ, उसका नाम ना उदू भी उच्चा है। सो नाम तुलक शबर ना हो, नाम के बराबर होर कोई शह नहीं है। तो ये सारी बाणी का निचोड़ है, एक अखर हर मन वस्त नानक होत निहाल। सारी बाणी प्रभु के गुण हैं, बखरे बखरे गुण हैं। कदे कने आप पुन करन लग जाइए, कदे कने असी ये करन लग जाइए, कदे कने ये करन लग जाइए, कदे कने ये करन लग जाइए। फिर जिन्हें बखरे बखरे गुण धारण किए, वह कहते आह चंगा है, वह कहते सेवा से चंगा है, वह कहते फलाने चंगा, आपो गड़बड़ियां होने लग। वो जरा एक अखर है ना, उस अखर के ही सारे गुण हैं। सारा गुरु ग्रंथ उस अखर शब्द का ही ठीक है, ठीक है। कहने में शब्द ही सारा शब्द शब्द का ही वचन है प्रभु, सतगुर वचन वचन है, सतगुर पद धर्म जुना वाह बाणी गुरु, गुरु है बाणी विच बाणी अमर सारे, गुरबाणी कहे सेवक जन माने प्रतख गुरु निस्तारे। देखो गुरबाणी कहे सेवक जन माने, सेवक कौन है? जिन्हों उन्हें सिख बनाया होया वो सेवक है, आपे बनाया कोई सेवक। गुरबाणी कहे सेवक जन माने पर तक गुरु निस्तारे, गुरु उस वे निस्तारा कर दे। निस्तारा की जन्म बन खत्म, वह बनना ही औखा, आप माया दी बने बैठे। फिर बाबा कहना मोड़ा कौन केड़ा, केड़ी आत्मा मोड़ा कटेगी? दो गल्ला शर्तां रखदियां, वो कहंदे आ दो गल्ला धारण करना है पुरानी, रब दे कोले बिठा लिया गया, रब कहेगा बह जा। दो गल्ला भी नहीं कर सकते उन्हें, बहुतियां तो कर दें, दो ते आ जाओ। वो की है सत संतोख होवे अरदास, तां सुन सद बहाले पास।
सत की है प्रभु, ये अपने मन दे नाल, अपने मन दे विच, अपने अनुभव दे विच रब जी मौजूद है, सतना वास्ता हो गया, पक्की हो गया। हुण गल गल औखी है, सत संतोख, हुण संतोख माया च संतोख धारण करना, ये नहीं विसट देनी, खूब कमानी है, खूब कम करना है, खूब अपन दुनिया दे विच चैन विचरना है, पर सब कुछ करते हुए प्रभु नाम अंदरों जुड़ के करना है। बस इन्नी ही सिख्या है नानक जी की, एक अखर से आ गई। दुनिया से चंगा काम करना है या मंदा करना है, चंगा मंदा कोई भी नहीं, क्योंकि चंगा कर्म भी अपन जन्म च रखता, मंदा कर्म भी जन्म च रखता। जेड़े कर्म अपन जन्म बन च रखते हैं वो दोनों नहीं चंगे, सम हैं। बन च लिखे अवगुण गुण गुण अवगुण समान हैं, लिखे पे गुण अवगुण समान हैं। जो समाज के गुणा गुण कहते हैं वह अवगुण के बराबर, अवगुण गुण के बराबर, क्योंकि दोनों ही अपन जन्म बन च रखते। अच्छा, सत संतोख, माया चो संतोख हो जाए। देखो असं कहने बाहर मुख तो अंतर्मुख होना है, कहने अंतर गुरु आराधना जेवा जप गुरु नाओ, गुरु नू अंतर होके आराधना है। जिहड़ी साडी सुरत बाहर फिरदी है ये अंदर जावे, गुरु दे सन्मुख होवे, उन्हूं वाह कहे, ये सिमरन है। ये नहीं अज तुहानूं दस नहीं रहे, अज उस पहुंचने वास्ते आपां चल रहे हैं। जेकर सारी छड जाए ना कोई टपले, समझ नहीं लगेगी, फिर कम सूच नहीं होएगा। ये बाणी गुरबाणी सुन तो मेरा मन द्रव्या, मन भीना निज करया वैगो। मैंने किया गुरबाणी सुन तो मेरा मन द्रव्या, जेड़ा मन दे नाल शब्द लगे होएगा, हुण सारे दे शब्द आसरा तो लगे होया, टैंपरेरी बनया होया सब दे, ते जे ख्याल नाल सुनी जाओगे ना, ये मन ते असर करेगा, मन द्रव जाएगा, वो भी द्रव जाएगा, उन्हें चाहन लग जाएगा जो बाणी कहती है, फिर मैं हाँ ठीक है। गुरबाणी सुन मेरा मन द्रव्या, मन पीना, फिर कहीं भिज गया वे गुरबाणी सुन सुन के वो हुक्म ची भिज गया मन, बस कहना हूँ मैं रह नहीं सकता, मन पीना निज करा वैगो, फिर ये जरा बहर भजे फिर दसी ना, मन निज कर अपने स्थान से पहुंच जाएगा, जो सल बच जाएगा, हजे लग्या नहीं ना पहुंच गया वो वाल हो गया, क्योंकि उसे सोची आ जाती है गुरबाणी तो उत्थे चलती है, जिससे गुरु बैठा है उत्थे ही होता हुक्म चलता है, वो अटल है। ये फिर सुरत उत्थे चली गई, गुरबाणी सुन तो मेरा मन द्रव्या, मन भीना निज कर वैगो। हुण असीं इह तां बाणी बोली जाने आपां वी इह मन दे लग जावे ते अपने असली टिकाणे ते इहनूं आ जावे ते उहदा सन्मुख हो जाए, ते जदों आपां जिहदे शब्द लग्गिआ उह वी बनिआ जाएगा। जुकाम जुकाम हो जांदे ने इक दूजे नूं, जिन्होंने अमृत छकिया होया उन्हें तो फट लग जाऊगा, जिन्होंने नहीं छकिया उन्हें तो मंदिर रब जाएगा, भलते रहेंगे लग जू किसी दिन, जे नहीं ख्याल करेंगे अगले जन्म से। देखो जिन्हें एक बारी भी देख ले नहीं ना गुरुद्वारे, ओ वश भावें तुम सौ जन्म खोट कठोर बने रहो, उधर मुड़ के आएगी यार। फिर नहीं तो फिर गम सारे गलत है, शब्द की जी विचार, शब्द की जी पावर है, रब जी की पावर है, वह फिर गलत हो जाती, उन्होंने हर एक चीज़ को ऐ समझो पत्थर से लिखी है, तो जो कुछ बाबे ने बनाया रीत ये सब कुछ ऐ बनाया, यह एवं थोड़ू बना दिती है, ये हुक्म अंदर है भी ये ऐ जी विचरे तो वह बनया रहेगा, ज फिर उसू कट नहीं करेगा। सत संतोख हो अरदास, हुण जिहड़ा मन बाहर मुख तो अंतरमुख हो गया, आपां कहा ना अंतरमुख हो गया, शब्द पढ़ लिया तो शब्द नाल जुड़ गया, कर्म परे हो गया, जन्म मरण खत्म होने कूट दी पाल लैनी शुरू हो गई, जे इहनूं संतोख नहीं आया बाहर जुड़ी रहेगी सुरत, सुरत ने तो सिमरन करना है अंदर जाके, जिथे आपां लाई हुई है जो जो आपां इहनूं पूरने पाउण नूं दित्ते हुए उत्थे चले जांदे, जो गुटका फड़दे हां कहिंदे तूं पढ़ ला हुण पढ़ छड, मैं चलिया वा जिथे तो मैंने कहा सी। हुण फिर यह ऐ मन टुट के पिछे नूं आ जावे, यह देखो इहनूं जाग कदों लगेगा, जदों यह अपने नीच घर पहुंचेगी बाणी सुन सुन के,
जो भी है ना आप गुरबाणी सुनते हैं पाठ करते हैं सब कुछ करते हैं, ये सब कुछ प्राइमरी सिक्ख्या बहुत जरूरी है। नहीं नहीं आएगा मन किसी दिनों दे लग जाएगी, लग जाएगा अंदर चला जाएगा, अंदर चला जाएगा रब के सन्मुख हो जाएगा, उसकी शरण च आ गया ना बस ओ नाम जो शरण आवे तो कंठ लावे ये बिरद स्वामी जो शरण जाओ वो गुरु को ना चितार ला। देखो ऐसा बाप है अपना बाप तो एक बार पुत्र गाल कर दे कहना मैं तेन बदखल कर ओह बाप ऐसा है जो मर्जी तुम खेर लगते रहो जो ये शरण चले जाए कहता बजे पुत्रा अवगुण को ना चितार दा कोई कंडीशन नहीं लादा ऐसा वो दयालु है ग्रेसफुल लाड है वो आप कहने ना कृपा कर कृपा कर कृपा कर चोरी अड़ दे कितने पावे कृपा सो चोरी तो आप अड्डी हो जे अड्डी भी लई तो कहने पाया पा ले इधरों आ जाए इधरों आ जाए होर दे तो संतोख आया नहीं मन तो बारे जुड़ गया। सो ये बात ऐसी हैं आप माया घट नहीं जाएगी जब सारे सेवन करने लग जाइए वो कितने थोड़ी खोख रह जाएगी किस ओनी ही रहेगी जेडे नाम ना जपते हैं ना माया वाली दासी बन जाए रिद्धियां सिद्धियां वह पानी भर दी चोर साड़ी मालिश करते हैं फिर हूँ तो चोर ने सू खूह लुटते हैं फिर सब कुछ ही अपने अड्डल से हो जाए जे तू मेरा हो रहे हैं सब जग तेरा हो नानक जी कहते हैं जे कोई आत्मा प्रभु की बन जाए वो सारी जग की मालिक है। तो अच्छा हुण अवगुणा की गल सी गुणा की गल सी ते सुरत की गल भी आप कर ली हुण असी अंतरमुख किवें होना है ये हुण बाहर जिहड़ी गल है ये हरक प्राण दे अपने वस की गल है भी जिथे जिथे इन्हें मन नूं लाया है उत्थों दी ढिली कर दिओ तनियां ढिलियां कर दिओ तनी ढिली करनी की है भी आपां कुछ मन बाहर लाए हुए है उन्हों होर उसे इच्छा होर ना उस बदलाओ जिथे है रहन दो होर ऐड ना करो संतोख आ गया ना इन भी आप सिट देना हो सब कुछ संतोख आ गया मन पिछे आ जाएगा भी हूँ मेरा ही है होर चाहिए नहीं बिना संतोख नहीं को राज सुपन मनोरथ विरसे सब कज मन नू रज आएगा नहीं ये तो हर वेली भुखा हाय हाय होर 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 करता जाए जिस दिन इन शब्द लग गया इन सबर आ जाए आना शुरू हो जाएगा बस पुठीदारी हो जाएगी जिनी दूर रब तो टुट के गया फिर जो अमर उस शब्द लग गया ना पहला तो यह मूँह माया वाल सी जिस दिन शब्द लग गया यह मूँह उसे खड़ गया है फिर यह समझ कर लग गया तो प्रभु वाल मूँह हो गया माया वाल पिट हो गया फिर जिनी दूर गया है शब्द कट कट करके जम दी फांसी कटता कटता प्रभु चमार्ज हो जाएगा हमें खेल जी बनाती रब ने बनाती औखी हाई भी बड़ी सिखाई मैं उसकी तो गलत कहती है बाबा तो कहता नानक कल जो नाम सिखाला सब तो सिखाला है क्योंकि शर्त कोई नहीं लाई पिछले युगों के कोई कहते इन्हें जानवर कट देवत्यान खिलाओ कट करो या इन्हें जग करो इन्ना आ करो इन्ना आ ना करो इन्नी बेरी नहाओ इन्नी बेरी करो वो पुराने जगह युगों की गल् हैं इस युग च सिर्फ प्रभु का प्यार ही है तुम कहे जी भी है कोई कंडीशन नहीं एक कंडीशन है जिन प्रेम पियो तिन्हीं प्रभु आए प्रभु ना असी प्यार करना है तो माया ना प्यार तोड़ना आप तोड़ नहीं सकते आप उसके ना होर करना बंद कर जिथे है उत्थे रहन दो बस चुप हो जूगा सुनाना शुरू हो जाएगा सत दे नाल सिमरन करते करते जिहड़ी अपनी कूड़ दी पाल अंदर है वह हौली हौली सब टह जाएगी दो ते एक रूप हो जाएगी देखो कूड़ दी पाल विचों निकल जी ना आत्मा परमात्मा का मेल हो गया दो से एक रूप हो गए गुर चेले की संग उठाई देखो दसवें पातशाह ने की करके दिखाया बड़ी बड़ी गल कर छी पहले पंजा प्यारे नू अमृत छकाता उ जरा नानक जी शब्द ले आए थे उन्होंने हृदय टिकाता फिर कहते हूँ तुम मैं छकाओ पंजा प्यार उन्होंने गुरु बनाता आप चेला बन पहले वो चेले से आप गुरु से गुर चेले की संग उठाए हूँ आत्मा परमात्मा की चेला बन जाती है पहला
ਫਿਰ ਜਦੋਂ ਇਹ ਕੁੰਡਲੀ ਪਰ ਕਹਿ ਗਏ ਉਹ ਦੋਨੋਂ ਇੱਕੋ ਹੀ ਹੋ ਗਏ ਗੁਰ ਚੇਲੇ ਕੀ ਸਮਝ ਬਣੇ ਜਿਹੜੇ ਵਿਚਾਰੇ ਸੀ ਨਾ ਤਰੇੜ ਉਹ ਮਿਟ ਗਏ ਇੱਕ ਹੋ ਗਏ ਬਸ ਇੰਨੀ ਖੇਡ ਬਣਾਈ ਰੱਬ ਜੀ ਨੇ ਅਤੇ ਐਂ ਜੇ ਕਰੀ ਜਾਓ ਤਾਂ ਸੁੱਖ ਲਾਇਕ ਹੋ ਜਾਂਦੀ ਅਤੇ ਹਾਂਜੀ ਫਿਰ ਕਈ ਕਹਿੰਦੇ ਆ ਜੀ ਨਾਮ ਕੀ ਹੈ ਮਨ ਚਾਹੁੰਦਾ ਨਾ ਨਾਮ ਕੀ ਹੈ ਫਿਰ ਹੁਣ ਆਪਾਂ ਸਵਾਲ ਤਾਂ ਮਨ ਕਰ ਲੈਂਦਾ ਹੁਣ ਬਾਬਾ ਕਹਿੰਦਾ ਜਿਹੜਾ ਕੋਈ ਐਂ ਕਰੇਗਾ ਉਹਨੂੰ ਪਤਾ ਲੱਗੂ ਨਾਮ ਕੀ ਹੈ ਲਿਖਤਾ ਕੋਈ ਸਵਾਲ ਆਵੇ ਮਨ ਲਿਖਿਆ ਪਿਆ ਬਣ ਕੋਈ ਅੜਿੰਗ ਮੁੜਿੰਗ ਕਰਕੇ ਕਰ ਲਓ ਉਹਦਾ ਜਵਾਬ ਲਿਖਿਆ ਪਿਆ ਹੁਣ ਇੱਕ ਮਲਾਰ ਰਾਗ 'ਚ ਨਾ ਨਾਨਕ ਜੀ ਇਸ ਗੱਲ ਦਾ ਜਵਾਬ ਦਿੰਦੇ ਇੱਕ ਪੰਡਿਤ ਨੂੰ ਪੰਡਿਤ ਨੇ ਸਵਾਲ ਕੀਤਾ ਹੋਣਾ ਅਤੇ ਉਹਨੂੰ ਸਮਝ ਆ ਰਹੇ ਆ ਕਹਿੰਦੇ ਪੰਡਤਾ ਪਹਿਲਾਂ ਆਪਾਂ ਨਾ ਉਹਦਾ ਟੀਕਾ ਪੜ੍ਹ ਲਈਏ ਫਿਰ ਬਾਣੀ ਯਾਦ ਕਰਾਊ ਤਾਂ ਪੜ੍ਹ ਲਾਂਗੇ ਨੇ ਟੀਕਾ ਹੀ ਬਥੇਰਾ ਅੱਛਾ ਉਹ ਕਹਿੰਦੇ ਆ ਵੀ ਪੰਡਤਾ ਤੂੰ ਇਹ ਤਾਂ ਜਾਣਦਾ ਹੀ ਆ ਵੀ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੋਇਆ ਫਿਰ ਪੰਡਿਤ ਨੂੰ ਕਹਿੰਦੇ ਆ ਨਾਨਕ ਪੰਡਿਤ ਬਈ ਗਿਆਨਵਾਨ ਪੁਰਸ਼ ਕਹਿੰਦੀ ਵੀ ਹਜੇ ਪੰਡਿਤ ਤਿਲਕਾ ਜੀ ਨੂੰ ਗਿਆਨਵਾਨ ਪੁਰਸ਼ ਨੂੰ ਕਹਿੰਦੇ ਸੀ ਕਹਿੰਦੇ ਵੀ ਤੂੰ ਪੰਡਤਾ ਸਿਆਣਾ ਸੂਝਵਾਨ ਪੰਡਿਤ ਤਾਂ ਕਹਾ ਸਕਦਾ ਜੇ ਆਪਣੀ ਆਤਮਾ ਦਾ ਸਥਾਨ ਆਪਣੇ ਸਰੀਰ ਵਿੱਚ ਅੰਦਰ ਜਾਣ ਲਵੇ ਆਪਣਾ ਨਿੱਜੀ ਸਥਾਨ ਜਾਣ ਲਵੇ ਵੀ ਆਹ ਹੈ ਇੱਥੇ ਹੈ ਇੱਥੇ ਹੈ ਕਿੱਥੇ ਹੈ ਫਿਰ ਪੰਡਿਤ ਕਹਿੰਦਾ ਵੀ ਹੇ ਰੱਬ ਜੀ ਵੀ ਪ੍ਰਭੂ ਤਾਂ ਰੂਪ ਰੰਗ ਰੇਖ ਕੋਈ ਨਹੀਂ ਹੈਗਾ ਅਤੇ ਉਹਦੇ ਮੈਨੂੰ ਗੁਣਾਂ ਦੀ ਕੋਈ ਪਛਾਣ ਨਹੀਂ ਤੂੰ ਹੀ ਦੱਸ ਮੈਂ ਕੀ ਕਰਾਂ ਫਿਰ ਨਾਨੀ ਕਹਿੰਦੇ ਆ ਨਾਨੀ ਕਹਿੰਦੇ ਉਹ ਰਮਿਆ ਹੋਇਆ ਉਪ ਉੱਤੇ ਵੀ ਹੈ ਧਰਤੀ 'ਤੇ ਵੀ ਹੈ ਪਤਾਲ 'ਚ ਵੀ ਹੈ ਕਹਿੰਦੇ ਮੈਂ ਕੀ ਕਰਾਂ ਮੈਨੂੰ ਪਛਾਣੀ ਨਹੀਂ ਤੂੰ ਹੀ ਦੱਸ ਫਿਰ ਨਾਨਕ ਦੱਸਦੇ ਆ ਉਹਨੂੰ ਬਿਨ ਜੇਬਾ ਜੋ ਜਪੇ ਹੈ ਆਏ ਕੋਈ ਜਾਣੇ ਕੈਸਾ ਨੂੰ ਕਹਿੰਦਾ ਜੇਬਾ ਤੋਂ ਬਿਨਾਂ ਜਿਹੜਾ ਪ੍ਰਾਣੀ ਹਿਰਦੇ ਵਿੱਚ ਨਾ ਜਪੇਗਾ ਉਹਨੂੰ ਪਤਾ ਲੱਗ ਜੂ ਵੀ ਨਾਮ ਕੀ ਹੈ ਨਾਮ ਕੀ ਮੈਨੇ ਨਾਮ ਕੇ ਤਾਰੇ ਸਗਰੇ ਜਾਣ ਨਾਮ ਮੈਨੇ ਰੱਬ ਜੀ ਰੱਬ ਜੀ ਕੈਸਾ ਹੈ ਉਹਦਾ ਨਾਮ ਕੈਸਾ ਹੈ ਫਿਰ ਕਹਿੰਦੇ ਜਿਹੜਾ ਇਹ ਜਪੇਗਾ ਹਿਰਦੇ 'ਚ ਉਹ ਫਿਰ ਕੌਣ ਜਪੇਗਾ ਕਿਹੜੀ ਆਤਮਾ ਜਪੇਗੀ ਜਹਾਂ ਤੋਂ ਕਹਿੰਦੀ ਹੈ ਇਹ 12 ਪਦੇ ਆਏ ਉਹ ਕਹਿੰਦੇ ਆ ਜਿਹੜੀ ਆਤਮਾ ਬਿਨਾਂ ਜੇਬਾਂ ਤੋਂ ਹਿਰਦੇ 'ਚ ਸਿਮਰਨ ਕਰੇਗੀ ਉਹਦਾ ਉਹ ਆਪਣੇ ਉਹਦੇ ਇੰਦਰੀ ਉਹਦੇ ਕਰਮ ਨੂੰ ਕੱਟੇ ਜਾਣਗੇ ਉਹ ਬੋਲਣਾ ਚੱਲਣਾ ਬੰਦ ਹੋ ਜਾਏ ਜੇਬਾਂ ਨਹੀਂ ਬੋਲ ਨਹੀਂ ਸਕੇ ਪ੍ਰਭੂ ਨਾਲ ਜੁੜ ਗਿਆ ਸ਼ਬਦ ਨਾਲ ਜੁੜ ਗਿਆ ਨਾ ਜੇਬਾਂ ਬੰਦ ਉਹ ਕਹਿੰਦੇ ਆ ਕਥਨੀ ਬਦਨੀ ਰਹੇ ਨਿਬਰਾ ਸਾਰੇ ਪੜ੍ਹ ਲਈਏ ਮੁੜ ਤੋਂ ਸ਼ਬਦ ਉਹ ਕਹਿੰਦੇ ਆ ਮਲਾਰ ਰਾਗ ਦਾ ਮਹਲਾ ਪਹਿਲਾ ਸ਼ਬਦ ਹੈ ਕਹਿੰਦੇ ਆ ਜੀ ਪਵਣੇ ਪਾਣੀ ਜਾਣੇ ਜਾਤ ਕਾਇਆ ਅਗਨ ਕਰੇ ਨਿਭਰਾਂਤ ਜੰਮੇ ਜੀ ਜਾਣੇ ਦੇ ਥਾਂ ਸੁਰਤਾ ਪੰਡਿਤ ਤਾਕਾ ਨਾਓ ਗੁਣ ਗੋਬਿੰਦ ਨ ਜਾਣੀਏ ਮਾਏ ਅਣਡਿੱਠਾ ਕਿਛ ਕਹਿਣ ਨਾ ਜਾਏ ਕਿਉਂਕਿ ਰਾਖ ਵਖਾਣੀਏ ਮਾਏ ਉਪਰ ਦਰ ਅਸਮਾਨ ਪਿਆਲ ਕਿਉਂ ਕਰ ਕਹੀਏ ਦੇਹ ਵਿਚਾਰ ਵਿੰਜੇ ਵਾ ਜੋ ਜੇ ਪੈਸੇ ਆਏ ਕੋਈ ਜਾਣੇ ਕੈਸਾ ਨਾ ਓ ਕਥਨੀ ਬਦਨੀ ਰਹੇ ਨਿਭਰਾਂਤ ਤੋ ਸਮਝੈ ਹੋਵੇ ਜਿਸ ਦਾਤ ਐਨ ਸੰਤ ਰਹਿ ਲਿਵਲਾਏ ਸੋਈ ਪੁਰਖ ਜੇ ਸੱਚ ਸਮਾਏ ਜਾਤ ਕੁਲੀਨ ਵਿੱਚ ਜੇ ਹੋਏ ਤਿਸਕਾ ਕਹਿਣਾ ਕਹੇ ਨਾ ਕੋਏ ਜਾਤ ਸਨਾਤੀ ਵਿੱਚ ਜੇ ਹੋਏ ਨਾਨਕ ਪੰਨੀਆਂ ਪਹਿਰਾ ਸੋਏ ਨਾਨਕ ਕਹਿੰਦੇ ਪੰਡਿਤ ਨੂੰ ਕਹਿੰਦੇ ਆ ਵੀ ਪੰਡਿਤ ਤੂੰ ਇਹ ਜਾਣਦਾ ਹੀ ਆ ਪੰਜਾਂ ਤੱਤਾਂ ਦਾ ਬਣਿਆ ਸਰੀਰ ਤੂੰ ਜੇ ਆਪਣੇ ਛੇਵਾਂ ਤੱਤ ਜਾਣ ਲਵੇ ਆਪਣੇ ਸਰੀਰ ਅੰਦਰ ਵੀ ਕਿੱਥੇ ਹੋਇਆ ਹੈ ਆਤਮਾ ਦਾ ਸਥਾਨ ਤਾਂ ਤੂੰ ਗਿਆਨਵਾਨ ਪੰਡਿਤ ਹੈ ਪੰਡਿਤ ਕਹਿੰਦਾ ਵੀ ਮੈਨੂੰ ਉਹਦੇ ਗੁਣਾਂ ਦੀ ਸਿਆਣ ਨਹੀਂ ਉਹ ਤਾਂ ਅਣਡਿੱਠਾ ਹੈ ਮੈਂ ਕਿਵੇਂ ਸਿਆਣਾ ਤੂੰ ਹੀ ਦੱਸ ਅਤੇ ਨਾਨੇ ਕਹਿੰਦੇ ਉਹ ਸਾਰੇ ਰਮਿਆ ਹੋਇਆ ਤੱਟ ਤੱਕ ਹਸਪਤਾਲ 'ਚ ਉਹ ਕਹਿੰਦਾ ਮੈਨੂੰ ਨਹੀਂ ਪਤਾ ਉਹ ਫਿਰ ਕਹਿੰਦੇ ਆ ਬਿਨ ਜੇਵਾ ਜੋ ਕਹਿੰਦੇ ਜੇਵਾ ਤੋਂ ਬਿਨਾਂ ਜਿਹੜਾ ਹਿਰਦੇ ਜਪੇਗਾ ਉਹਨੂੰ ਪਤਾ ਲੱਗ ਜੂ ਇਹ ਕੀ ਖੇਡ ਹੈ ਫਿਰ ਕਹਿੰਦੇ ਕੌਣ ਜਿਹੜਾ ਇਹ ਜਪੇਗਾ ਇਸ ਤਰ੍ਹਾਂ ਐਨ ਸੰਤ ਰਹੇ ਉਹਦੀ ਕਥਨੀ ਬਦਨੀ ਰਹੇ ਨਿਬਰਾਂ ਨਿਰਸੰਦੇਹ
ਉਸਦਾ ਬੋਲਣਾ ਔਰ ਕਥਾ ਕਰਨੀ ਬੰਦ ਹੋ ਜਾਏਗੀ, ਇੰਦਰੀਆਂ ਨੂੰ ਕੱਟਿਆ ਜਾਏਗਾ, ਸ਼ਬਦ ਜੁੜ ਗਿਆ, ਕਥਨੀ ਬਦਨੀ ਰਹੇ ਨਹੀਂ ਬਰਾਤ, ਕਥਨੀ ਬਦਨੀ ਰਹੇ ਨਹੀਂ ਬਰਾਤ, ਸੋ ਸਮਝੇ ਹੋਵੇ ਜਿਸਦਾਤ, ਫਿਰ ਅੱਖਰ ਸਮਝ ਆ ਗਈ, ਸੋ ਸਮਝੇ ਹੋਵੇ ਜਿਸਦਾਤ, ਇਹ ਫਲਾਸਫੀ ਜਿਹੜੀ ਨਾਮ ਦੀ ਹੈ, ਜਿਸਨੂੰ ਉਹ ਦਾਤ ਦੇ ਦੇਵੇ, ਜਿਹੜੇ ਮਨ ਦੇ ਨਾਲ ਜਿਹੜੇ ਮਨ ਨੂੰ ਉਹ ਸਜਾਖਾ ਕਰ ਦੇਵੇ, ਜਿਹਦੇ ਸ਼ਬਦ ਲੱਗ ਗਿਆ ਉਹ ਸਜਾਖਾ ਹੈ ਨਾ, ਬਿਆਨਕ ਬਿਆਨਕਨ ਬਣ ਜਾਂਦੇ ਆ ਜੇ ਸ਼ਬਦ ਲੱਗ ਜਾਵੇ ਇੰਦਰੀਆਂ ਦੇ ਨਾਲ, ਇੰਦਰੀ ਬਿਆਨ ਹੋ ਜਾਂਦੇ, ਪ੍ਰਭੂ ਦੇ ਦੇਸ਼ ਦੀ ਗੱਲ ਸੁਣ ਸੁਣਨ ਲੱਗ ਜਾਂਦੇ, ਅਨੁਭਵ ਚ ਆਉਣ ਲੱਗ ਜਾਂਦੇ। ਕਹਿੰਦੇ ਆ ਕਥਨੀ ਵਧਣੀ ਰਹੇ ਨੇ ਬਰਾਂਤ, ਉਹਨਾਂ ਦੀ ਕਥਨੀ ਵਧਣੀ ਬੰਦ ਹੋ ਜਾਏਗੀ, ਫਿਰ ਕੀ ਕਹਿੰਦੇ ਆ, ਸੋ ਸਮਝੇ ਹੋਵੇ ਜਿਸ ਦਾ, ਜਿਸ ਨੂੰ ਉਹ ਦਾਤ ਦੇ ਦੇਵੇ ਪ੍ਰਭੂ, ਉਹ ਮਨ ਹੀ ਕਰ ਪਾਏਗਾ, ਉਹਨੂੰ ਸਮਝ ਲੱਗੇਗੀ, ਆਪ ਦੀ ਕੋਈ ਗੱਲ ਨਹੀਂ, ਇਹਨੂੰ ਪੜ੍ਹਿਆ ਮੁਕਤ ਨਾ ਹੋਏ, ਪੜ ਪੜ ਗੱਡੀ ਲੈਦੀ ਪੜ੍ਹੀ ਜਾਓ ਜਨਾ ਮਾਰ, ਕਥਨੀ ਬਦਨੀ ਰਹੇ ਨਿਵਰਾਨ, ਸੋ ਸਮਝੇ ਹੋਵੇ ਜਿਸ ਦਾਤ, ਜਿਹਨੂੰ ਇਹ ਦਾਤ ਮਿਲ ਜਾਵੇ ਉਹ ਸਮਝਾ ਦੇਵੇ, ਫਿਰ ਕੀ ਹੁੰਦੀ ਉਹਦੀ ਹਾਲਤ, ਐਨਸ ਅੰਤਰ ਰਹੇ ਲਿਵਲਾਏ ਅੰਤਰ ਮੈਨੇ ਹਿਰਦੇ ਵਿੱਚ, ਐਨਸ ਉਹਨੇ ਦਿਨ ਰਾਤ, ਫਿਰ ਉਹ ਆਤਮਾ ਦਿਨ ਰਾਤ ਹਿਰਦੇ ਵਿੱਚ ਲਿਵ ਲਾਈ ਰੱਖਦੀ ਹੈ, ਹਿਰਦੇ 'ਚ ਰੱਬ ਬੈਠਾ ਨਾ, ਉਹਦੇ ਸਾਹਮਣੇ ਬੈਠੀ ਹੈ, ਲਿਵ ਲਾਈ ਹੋਈ ਹੈ, ਵਾਹ ਵਾਹ ਕਹੀ ਜਾਂਦੀ ਹੈ, ਐਨੇ ਸੰਤ ਰਹੇ ਲਿਵ ਲਾਏ। ਬਾਬਾ ਫਿਰ ਕਹਿੰਦਾ, ਸੋਈ ਪੁਰਖ ਜੇ ਸੱਚ ਸਮਾਏ, ਸੱਚ ਵਿੱਚ ਰਮਿਆ ਹੋਇਆ ਪੁਰਸ਼ ਦੀ ਨਿਸ਼ਾਨੀ ਆਹੀ ਹੈ, ਜਿਹੜਾ ਦਿਨ ਰਾਤ ਹਿਰਦੇ ਅੰਦਰ ਲਿਵ ਲਾਈ ਬੈਠਾ ਹੈ, ਮਾਇਆ ਨਾਲ ਸਾਰੇ ਜੋ ਕੁਛ ਪ੍ਰਭੂ ਨੇ ਬਣਾਇਆ ਉਹਦੇ ਨਾਲ ਕੱਟਿਆ ਗਿਆ, ਪ੍ਰਭੂ ਨਾਲ ਜੁੜੀ ਬੈਠੀ, ਇਹਨੇ ਸੰਤ ਰਹੇ ਲਿਵ ਲਾਏ, ਸੋਈ ਪੁਰਖ ਦੇ ਸੱਚ ਸਮਾਏ। ਹੁਣ ਉਹ ਐਸੇ ਪੁਰਸ਼ ਦੀ ਵਡਿਆਈ ਕਰਦੇ, ਉਹਨਾਂ ਨੇ ਕਹਿੰਦੇ ਜੇ ਐਸਾ ਪੁਰਸ਼ ਉੱਚੀ ਕੁਲ ਦਾ ਹੋਵੇ ਤਾਂ ਹੋਰ ਉੱਚਾ ਹੋ ਗਿਆ, ਜਾਤ ਕੁਲੀਨ ਵਿੱਚ ਜੇ ਹੋਏ ਕਿਸਕਾ ਕਹਿਣਾ ਕਹੇ ਨਾ ਕੋਈ, ਉਹਦਾ ਕਿਆ ਕਹਿਣਾ, ਹੋਰ ਉੱਚਾ ਹੋ ਗਿਆ। ਫਿਰ ਕਹਿੰਦੇ ਜੇ ਨੀਵੀਂ ਜਾਤ ਦਾ ਕੋਈ ਬੰਦਾ ਐਸਾ ਕਰੇ, ਜਾਤ ਸਨਾਤੀ ਵਿੱਚ ਜੇ ਹੋਏ, ਨਾਨਕ ਪੰਨੀਆਂ ਪਹਿਰੇ ਸੋਏ, ਕਹਿੰਦੇ ਨਾਨਕ ਕਹਿੰਦੇ ਮੈਂ ਆਪਣੇ ਚਮੜੇ ਦੀਆਂ ਜੁੱਤੀਆਂ ਉਹਦੇ ਪੈਰਾਂ ਚ ਪਾਵਾਂ। ਨਾਮ ਦਾ ਐਡਾ ਸਤਿਕਾਰ ਹੈ ਤੇ ਆਪਾਂ ਕਿੱਥੇ ਪੁੱਟਦੇ ਹਾਂ, ਕੀ ਕਰਦੇ ਹਾਂ, ਆਪਣੀ ਆਪਣੀ ਚਾਤੀ ਮਾਰੋ। ਫਿਰ ਹੁਣ ਦੋ ਗੱਲਾਂ ਰਹਿ ਗਈਆਂ ਵੀ ਜੇ ਸੁਰਤ ਸਾਡੀ ਬਾਹਰ ਫਿਰਦੀ ਹੈ ਉਸ ਨੂੰ ਆਪਾਂ ਅੰਦਰ ਕਿਵੇਂ ਲਿਜਾਈਏ, ਅਤੇ ਅੰਦਰ ਜੀ ਰੱਬ ਜੀ ਦਾ ਆਪਣੇ ਅੰਦਰ ਟਿਕਾਣਾ ਕਿਹੜਾ ਹੈ। ਇਹ ਦੋ ਗੱਲਾਂ ਬਾਬੇ ਨੇ ਲਿਖਤ ਦਿੱਤੀਆਂ, ਬਾਣੀਆਂ ਦੇ ਲਿਖੀਆਂ ਪਈਆਂ, ਨਾਲ ਲਿਖਤਾ ਵੀ ਇਹ ਗੁਪਤ ਵਾ, ਉਦੋਂ ਬੜੀ ਦੇਰ ਟੱਕਰਾਂ ਮਾਰਦੇ ਰਹੇ ਵੀ ਨਾਨਕ ਨਾਲੇ ਤਾਂ ਉਦਾਸੀਆਂ ਕਰਦਾ, ਇੱਧਰ ਵੀ ਵੰਡੀ ਜਾਂਦਾ, ਇੱਧਰ ਵੀ ਵੰਡੀ ਜਾਂਦਾ, ਲਿਖ ਵੀ ਦਿੱਤਾ ਨਾਲ ਗੁਪਤ ਲਿਖ ਛੱਡਿਆ, ਕੀ ਗੱਲ ਹੋਈ, ਕੀ ਕਾਰਨ ਹੈ। ਫਿਰ ਲੱਭੋ ਕਾਰਨ, ਲੱਭੋ ਜਾਂਦਾ ਬਾਣੀ ਤੋਂ, ਉਹ ਬਾਣੀ 'ਚ ਲਿਖਿਆ ਬਈ ਇਹ ਜਿਹੜੀ ਯੁਗਤ ਹੈ ਨਾ ਬਾਹਰੋਂ ਉਸ ਨੂੰ ਅੰਦਰ ਲਿਜਾਣ ਦੀ, ਸੁਰਤ ਨੂੰ ਸਨਮੁੱਖ ਕਰਨ ਦੀ, ਉਹਦੇ ਅਤੇ ਅੰਦਰ ਪ੍ਰਭੂ ਦਾ ਟਿਕਾਣਾ ਜਾ ਕੇ ਉੱਥੇ ਉਹਦੇ ਸਨਮੁਖ ਰਹਿ ਕੇ ਉਹਨੂੰ ਵਾਹ ਕਹਿਣ ਦੀ ਯੋਗ। ਇਹ ਦੋਨੋਂ ਗੱਲਾਂ ਗੁਪਤ ਕਿਉਂ ਹੈ ਵੀ ਆਪਾਂ ਹੁਣ ਕਿਹਾ ਨਾ ਵੀ ਮਾਇਆ ਦਾ ਸਥਾਨ ਵੀ ਹਿਰਦਾ ਹੀ ਆ। ਜੇ ਪ੍ਰਾਣੀ ਦੀ ਇੱਛਾ ਹਜੇ ਮਾਇਆ ਦੀ ਹੈ, ਉਸ ਨੂੰ ਇਹ ਜਾਚ ਆ ਜਾਵੇ ਉਹਦੇ ਸਨਮੁਖ ਹੋਣ ਦੀ, ਤੇ ਰਾਵਣ ਬਣ ਜਾਏ, ਕਿਉਂਕਿ ਸਾਰੀ ਮਾਇਆ 'ਤੇ ਉਹਦਾ ਸਵੀਕਾਰ ਹੋ ਜਾਏਗਾ, ਉਹਦੇ ਨਾਲ ਜੁੜ ਜਾਏਗਾ, ਹੀ ਮੇ ਐਗਜ਼ਿਸਟ, ਹੀ ਮੇ ਡਾਈ, ਹੀ ਮੇ ਗੋ ਮੈਡ, ਕਿਉਂਕਿ ਸਾਰੀ ਆਪਣੀ ਮਾਇਆ ਤਾਂ ਅੰਦਰ ਜੁੜੀ ਹੋਈ ਆ, ਉਹਦਾ ਕੰਟੈਕਟ ਸਾਰੀ ਮਾਇਆ ਦਾ ਉਹਦੇ ਨਾਲ ਫੱਟ ਹੋ ਗਿਆ ਅੰਦਰ ਜਿਹੜੀ ਮਾਇਆ ਹੈ। ਹੁਣ ਸ਼ਬਦ ਦੀ ਗੱਲ ਸੁਣੋ, ਜਦੋਂ ਸ਼ਬਦ ਨਾਲ ਅਸੀਂ ਜੁੜਨਾ ਹੈ ਅੰਦਰ, ਕੁੜ ਦੀ ਪਾਲਕ ਪਈ ਹੈ, ਆਪਾਂ ਤਾਂ ਤਿਲ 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 ਕਰਕੇ ਕੱਟਦੇ ਹਾਂ ਅਤੇ ਤਿਲ ਤਿਲ ਕਰਕੇ ਉਹਦੇ ਨਾਲ ਜੁੜਦੇ ਹਾਂ, ਜਦੋਂ ਸਾਰੀ ਟੁੱਟੇਗੀ ਉਦੋਂ ਹੀ ਸਾਰਿਆਂ ਨੂੰ ਜੋੜਾਂਗੇ ਨਾ ਸ਼ਬਦ ਨਾਲ,
ਹੁਣ ਇਸ ਗੱਲ ਤੇ ਦੇਖੋ ਜਿਹੜੀ ਆਤਮਾ ਪ੍ਰਭੂ ਦਾ ਸਿਮਰਨ ਕਰਨਾ ਲੋਚਦੀ ਹੈ ਤੇ ਮਾਇਆ ਤੋਂ ਉਹ ਮੂੰਹ ਮੋੜਦੀ ਹੈ ਉਹਨੂੰ ਸੰਤੋਖ ਆ ਗਿਆ ਹੈ ਇਹ ਮਾਰਗ ਉਹਨਾਂ ਦੇ ਜਾਣਨ ਲਈ ਹੈ ਤੇ ਕਰਨ ਲਈ ਅਦਰਵਾਈਜ਼ ਨਾ ਜੇ ਦੂਜੇ ਨੂੰ ਦੱਸਦਾ ਆਪ ਵੀ ਦੁਖੀ ਸਾਰਿਆਂ ਨੂੰ ਦੁਖੀ ਕਰੇਗਾ ਤੇ ਜੇ ਆਪਾਂ ਐਂ ਖੋਲ ਲਈਏ ਜਿਹੜੇ ਸੰਸਾਰ ਆ ਆਪਾਂ ਸਾਰੇ ਉਹਨਾਂ ਦੇ ਪਾਵੇ ਨਾ ਬੰਨੇ ਹੋਣਗੇ ਅਗਲੇ ਦਿਨ ਬੰਨ ਲੈਣਗੇ ਕਿਉਂ ਮਾਇਆ ਕੇ ਪਵਾਰੀ ਹੈ ਮਾਇਆ ਕੇ ਵਪਾਰੀ ਹੈ ਸੰਤ ਭਗਤ ਕੀ ਸੰਗਤ ਰਾਮ ਸੰਤ ਉਹ ਹੈ ਭਗਤ ਉਹ ਹੈ ਜਿਹੜਾ ਰਾਮ ਨਾਲ ਸੰਗਤ ਕਰਦਾ ਰਮੇ ਹੋਏ ਪ੍ਰਭੂ ਨਾਲ ਸੰਗਤ ਕਰਦਾ ਜਿਹੜੇ ਮਾਇਆ ਨੇ ਸੰਗਤ ਕਰਦੇ ਆ ਕੱਟ ਲਿਓ ਭਾਈ ਹੁਣ ਚੰਗੇ ਸਾਨੂੰ ਕੀ ਨਾ ਨਿੰਦੋ ਨਾ ਚੰਗੋ ਮੋੜ ਕੱਟ ਲਓ ਗੁਰੂ ਵੱਲ ਨੂੰ ਆਓ ਬਾਣੀ ਵੱਲ ਨੂੰ ਆਓ ਤੇ ਸਭ ਕੁਛ ਠੀਕ ਹੋ ਜਾਏ ਹਾਂ ਫਿਰ ਹੁਣ ਲਿਖਤਾ ਬਾਬੇ ਨਾਨਕ ਕਹਿੰਦੇ ਆ ਗੁਪਤਾ ਨਾਮ ਵਰਤੈ ਵਿੱਚ ਕਲਯੁਗ ਘੱਟ ਘੱਟ ਹਰ ਭਰਪੂਰ ਰਿਹਾ ਨਾਮ ਰਤਨ ਤਨਕੈ ਹਿਰਦੇ ਪ੍ਰਗਟਿਆ ਜੋ ਗੁਰ ਸ਼ਰਨਾਈ ਭੱਜ ਪਿਆ ਹੁਣ ਕੀ ਕਹਿੰਦਾ ਗੁਪਤ ਨਾਮ ਵਰਤੇ ਵਿੱਚ ਕਲਯੁਗ ਕਲਯੁਗ ਦੇ ਵਿੱਚ ਆਹ ਜਿਹੜਾ ਰਮਿਆ ਹੋਇਆ ਰਾਮ ਹੈ ਮਾਇਆ ਦੇ ਵਿੱਚ ਗੁਪਤ ਵੱਖਰਾ ਨਹੀਂ ਕਰ ਸਕਦੇ ਨਾਲੇ ਗੁਪਤ ਪ੍ਰਗਟ ਨਹੀਂ ਹੈ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘੱਟ ਘੱਟ ਹਰ ਭਰਪੂਰ ਘੱਟ ਘੱਟ ਮੈਨੇ ਹਿਰਦਾ ਫਿਰ ਹਿਰਦੇ ਦੇ ਵਿੱਚ ਉਹ ਨਾਮ ਭਰਪੂਰ ਭਰਿਆ ਪਿਆ ਹਿਰਦਾ ਲੇਕਿਨ ਉਹਦੇ ਤੇ ਆਪਣਾ ਟੱਕਣ ਮਾਇਆ ਦਾ ਲੱਗਿਆ ਹੋਇਆ ਆਪਾਂ ਉਹਦੇ ਗਿਆਨ ਨਹੀਂ ਹੈ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘੱਟ ਘੱਟ ਹਰ ਭਰਪੂਰ ਪਿਆ ਨਾਮ ਰਤਨ ਉਹਨੂੰ ਨਾਮ ਰਤਨ ਕਹਿਤਾ ਸ਼ਬਦ ਨੂੰ ਜਿਹੜਾ ਆਪਣਾ ਉਹ ਅੰਮ੍ਰਿਤ ਹੈ ਨਾਮ ਰਤਨ ਤਿਨਕੇ ਹਿਰਦੇ ਪ੍ਰਗਟਿਆ ਇਹ ਗੁਪਤਾ ਪਿਆ ਨਾ ਅੰਦਰ ਵੀ ਆਪਣੇ ਪੂਰਾ ਭਰਿਆ ਪਿਆ ਪ੍ਰਗਟ ਉਹਨਾਂ ਦੇ ਹੋਏਗਾ ਜਿਹੜੀ ਆਤਮਾ ਗੁਰੂ ਦੀ ਸ਼ਰਨ ਚਲੀ ਗਈ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘੱਟ ਘੱਟ ਹਰ ਭਰਪੂਰ ਰਿਹਾ ਨਾਮ ਰਤਨ ਤਨਕੇ ਹਿਰਦੇ ਪ੍ਰਗਟਿਆ ਜੋ ਗੁਰ ਸ਼ਰਨਾਈ ਭੱਜ ਪਿਆ ਜਿਹੜੀ ਆਤਮਾ ਗੁਰੂ ਦੀ ਸ਼ਰਨ ਚਲੀ ਗਈ ਉਹਦੇ ਪ੍ਰਗਟ ਹੋ ਜਾਏਗਾ ਪ੍ਰਗਟ ਹੋ ਗਿਆ ਆਤਮਾ ਉਹਦੇ ਸਿਮਰਨ ਚ ਲੱਗ ਜਾਏਗੀ ਉਹਨੂੰ ਅਨੁਭਵ ਛਾ ਗਿਆ ਮੇਰੇ ਰੱਬ ਨਾਲ ਜਿੰਨਾ ਚਿਰ ਉਹ ਪ੍ਰਗਟ ਨਹੀਂ ਹੁੰਦਾ ਆਪਣੀ ਆਤਮਾ ਮੰਨਦੀ ਨਹੀਂ ਉਹਨੂੰ ਵੀ ਉੱਥੇ ਹੈਗਾ ਕਿਹਨੂੰ ਵਾਹ ਕਹਿਣਾ ਹੈ ਉਹ ਗੁਰ ਹੈ ਇਸ ਆਤਮਾ ਨੇ ਬਾਹਰ ਤੁਰੀ ਫਿਰਦੀ ਨੇ ਉਹਦੇ ਕੋਲ ਜਾਣਾ ਹੈ ਇਹ ਆਤਮਾ ਉਹਦੇ ਕੋਲ ਤਾਂ ਜਾਏਗੀ ਜੇ ਇਹਦੇ ਵਾਹ ਦਾ ਟੀਕਾ ਲੱਗਿਆ ਹੋਇਆ ਆਪਣੇ ਪੈਰਾਂ ਨਹੀਂ ਮਾਇਆ ਦਾ ਟੀਕਾ ਲੱਗਿਆ ਬਾਹਰੇ ਰਹੇਗੀ ਜਿੰਨਾ ਮਰਜ਼ੀ ਚਿਲ ਲਾ ਲਓ ਅੱਜੋ ਅੱਗੇ ਜਾਏਗੀ ਅਸੀਂ ਬੜੇ ਬੜਾ ਕੁਛ ਕਰਦੇ ਰਹੇ ਹਾਂ ਐਕਸਪੈਰੀਮੈਂਟ ਕਰਨ ਲੱਗ ਜਾਣਾ ਬੇਵਕੂਫੀਆਂ ਦੀ ਤਰ੍ਹਾਂ ਹੁਣ ਕਹੀਦਾ ਵੀ ਤਾਂ ਮਾੜੀ ਗੱਲ ਸੀ ਬੜੀ ਚਲੋ ਪ੍ਰਭੂ ਨਾਲ ਮਖੌਲ ਕਰਦੇ ਰਹੇ ਹਾਂਜੀ ਉਹਦੇ ਨਾਲ ਉਹਦੀ ਗੱਲ ਨਾ ਮੰਨਣੀ ਤਜਰਬਾ ਕਰਨਾ ਮਖੌਲ ਹੀ ਹੈ ਨਾ ਚਲੋ ਕੁਛ ਨਹੀਂ ਕਹਿੰਦਾ ਫਿਰ ਵੀ ਉਹ ਕਹਿੰਦੇ ਹੁਣ ਵੀ ਨਾਮ ਰਤਨ ਤਨਕੇ ਹਿਰਦੇ ਪ੍ਰਗਟ ਜੋ ਗੁਰ ਸ਼ਰਨਾਈ ਭੱਜ ਗਿਆ ਜਿਹੜਾ ਗੁਰੂ ਦੀ ਸ਼ਰਨ ਚਲੀ ਗਈ ਉਸਦੇ ਉਹਨੂੰ ਟੀਕਾ ਲਾ ਤਾ ਚਬਲ ਦਾ ਚੰਦਰੋਂ ਪ੍ਰਗਟ ਹੋ ਜੂਗਾ ਮੈਲ ਪੂਰੀ ਰਹਿ ਜਾਏਗੀ ਸੋਝੀ ਹੋ ਗਈ ਵੀ ਅੰਦਰ ਹੈਗਾ ਜੋ ਟੀਕਾ ਲੱਗ ਗਿਆ ਜਦੋਂ ਉਹਦੀ ਸ਼ਰਨ 'ਚ ਗਈ ਤਾਂ ਹੀ ਸ਼ਰਨ ਜਾਣਾ ਕੀ ਹੈ ਉਹਦਾ ਹੁਕਮ ਮੰਨਣਾ ਗੱਲ ਉੱਥੇ ਇੱਕ ਅੱਖ 'ਤੇ ਆ ਜਾਂਦੀ ਇੱਕ ਅੱਖਰ ਹਰ ਮਨ ਵਾਤ ਨਾਨਕ ਹੋਤ ਨਿਹਾਲ ਫਿਰ ਕਹਿੰਦੇ ਆ ਮਨ ਮੰਦਰ ਤਨਵੇਸ ਕਲੰਦਰ ਕੱਟ ਹੀ ਤੀਰ ਸੁਨਾਵਾਂ ਇੱਕ ਸ਼ਬਦ ਮੇਰੇ ਪ੍ਰਾਣ ਵਾਸਤੇ ਹੈ ਬਾਹਰ ਜਨਮ ਨਾਵਾਂ ਉੱਥੇ ਅੱਖ 'ਤੇ ਆ ਜਾਂਦੀ ਉਹ ਸ਼ਬਦ ਕਿਹੜਾ ਜਿਹੜਾ ਨਾਨਕ ਲੈ ਕੇ ਆਇਆ ਸੀ ਜਿਹਦੇ ਪ੍ਰਾਣਾਂ 'ਚ ਵੱਸ ਗਏ ਉਹਦੇ ਵਿੱਚ ਰੱਬ ਜੀ ਵੱਸਦੇ ਆ ਰੱਬ ਜੀ ਵੀ ਵੱਸ ਗਏ ਗੱਲ ਤਾਂ ਸਾਰਿਆਂ ਤੋਂ ਬਰੀਕ ਹੈ ਸਾਰਿਆਂ ਤੋਂ ਸਿਖਾਲੀ ਹੈ ਆਪਾਂ ਆਪਣੇ ਆਪਣੇ ਦੁੱਖ 'ਚ ਪਾਇਆ ਹੈ ਸਰੀਰ ਨੂੰ ਹਰ ਵੇਲੇ ਦੁੱਖ ਦੇਈ ਜਾਂਦੇ ਹਾਂ ਇਹ ਤੋਂ ਆਹ ਕਰਾਉਂਦੇ ਹਾਂ ਤੂੰ ਹੱਠ ਨਾ ਕਰਦੇ ਹੱਠ ਨਾਲ ਦੁੱਖ ਹੀ ਹੁੰਦਾ ਫਿਰ ਕਦੇ ਕੁਛ ਹੁੰਦਾ ਕਦੇ ਕੁਛ ਹੁੰਦਾ ਜਿਨ ਪ੍ਰੇਮ ਕੀ ਹੋ ਤਾਂ ਹੱਠ ਮਾਰਗ ਉਲਟਾ ਹੈ ਹੱਠ ਮਾਰਗ ਦੇ ਨਾਲ ਰਿੱਧੀਆਂ ਸਿੱਧੀਆਂ ਹੀ ਆਉਣਗੀਆਂ ਅਤੇ ਸਰੀਰ ਨਸ਼ਟ ਹੋਏਗਾ ਮਨ ਕ੍ਰੋਧਵਾਨ ਹੋਏਗਾ ਅਤੇ ਸਰੀਰ ਨੂੰ ਰੋਗ ਲੱਗਣਗੇ ਅਤੇ ਸ਼ਕਤੀ ਦੇ ਅੰਦਰ ਕਦੇ ਮੁੱਧਾ ਕਰਦੀ ਕਦੇ ਸਿੱਧਾ ਕਰਦੀ ਦੁਨੀਆਂ ਆਤਿਸ਼ ਖੁਨਕ ਨਾਮ ਖੁਦਾਇਆ ਦੁਨੀਆਂ 'ਚ ਵਿਚਰਨਾ ਸੁੱਟ ਬਾਹਰ ਫਿਰਦੀ ਹੈ ਨਾ ਅੱਗ ਵੱਧਦੀ ਪਈ ਹੈ ਅੱਗ ਨਾ ਦੁਨੀਆਂ ਆਤਿਸ਼ ਮੈਨੇ ਅੱਗ ਦੁਨੀਆਂ ਆਤਿਸ਼ ਖੁਨਕ ਨਾਮ ਖੁਦਾਇਆ ਨਾਮ ਦੇ ਵਿੱਚ ਸ਼ੀਤਲਤਾ ਹੈ ਖੁਦਾ ਦਾ ਨਾਮ ਸ਼ੀਤਲਤਾ ਦਿੰਦਾ ਅੰਦਰ ਅਗਨੀ ਨੂੰ ਪਸੰਦ ਕਰਦਾ
ਜਿਹੜੀ ਆਪਣੀ ਹੈ ਨਾ ਆਸ਼ਾ ਮਨਸਾ ਸ਼ਬਦ ਜਲਾਏ, ਆਸ਼ਾ ਮਨਸਾ ਜਿੰਨੀਆਂ ਆਪਾਂ ਅੰਦਰ ਪਾਵਾਂਗੇ ਅਗਨੀ ਪੈਦਾ ਕਰਦੀ, ਤ੍ਰਿਸ਼ਨਾ ਸਭ ਅਗਨੀ ਹੈ, ਸ਼ਬਦ ਨਾ ਆਏ ਸਭ ਦਗਧ ਹੋ ਜਾਂਦਾ। ਹੁਣ ਫਿਰ ਦੇਖੋ, ਹੁਣ ਆਪਾਂ ਇਨ ਸ਼ਾਰਟ ਬਹੁਤ ਕੁਛ ਆ ਹਜੇ ਹੋਰ ਵੀ ਕਹਿਣ ਵਾਲਾ, ਤੇ ਹੁਣ ਆਪਾਂ ਇੰਨਾ ਹੀ ਰੱਖ ਕੇ ਅੱਜ ਤੁਸੀਂ ਹੁਣ ਇਹ ਦੇਖੋ ਵੀ ਅਸੀਂ ਕਿਹੜੇ ਮੋਡ 'ਤੇ ਇੰਨੇ ਕੁ 'ਤੇ ਪਹੁੰਚ ਗਏ ਵੀ ਬਾਹਰ ਸੁੱਟ ਫਿਰਦੀ ਹੈ, ਅੰਦਰ ਇਹਨੂੰ ਜਾਣਾ ਹੈ, ਉਹਦੇ ਸਨਮੁਖ ਹੋ ਕੇ ਉਹਨੂੰ ਵਾਹ ਕਹਿਣਾ ਹੈ। ਦੇਖੋ ਪ੍ਰਭੂ ਗੁਰ ਹੈ ਨਾ, ਆਪਾਂ ਕਿਹਾ ਹਿਰਦੇ ਦੇ ਵਿੱਚ ਪ੍ਰਭੂ ਕਹਿੰਦੇ ਨੇ ਬੈਠਾ, ਹੁਣ ਉਹ ਪ੍ਰਭੂ ਨੂੰ ਤੁਸੀਂ ਗੁਰ ਕਹੋ। ਗੁਰ ਪਰਮੇਸ਼ਰ ਇੱਕੋ ਜਾਣ, ਪਰਮੇਸ਼ਰ ਹੀ ਗੁਰੂ ਹੈ, ਗੁਰੂ ਹੀ ਪਰਮੇਸ਼ਰ। ਤੇ ਗੁਰੂ ਜਿਹੜਾ ਨਿਰੰਕਾਰ ਬੈਠਾ ਉਹਨੂੰ ਗੁਰ ਜਾਣ ਲਓ। ਹੁਣ ਵਾਹ ਅੱਖਰ ਸੁਰਤ ਉੱਥੇ ਜਾ ਕੇ ਉਸ ਗੁਰ ਦੇ ਨਾਲ ਜੋੜੇ, ਫਿਰ ਇਹ ਵਾਹ ਗੁਰੂ ਹੁਣ ਅੱਖਰੀ ਨਾਮ ਬਣਿਆ ਜਿਹਦੇ ਵਿੱਚ ਰੱਬ ਵਸਦਾ ਹੈ। ਵਸ ਗਿਆ ਨਾ, ਗੁਰ ਵੀ ਰੱਬ ਹੈ, ਅੱਖਰ ਵਾਹ ਦੇ ਵਿੱਚ ਵੀ ਉਹੀ ਰੱਬ ਆ ਜਿਹੜਾ ਇੱਥੇ। ਮਾਮਲਾ ਅੱਜ ਹੋਰ ਕੱਲ੍ਹ ਹੋਰ ਹੋ ਜਾਵੇ, ਫਿਰ ਜਦੋਂ ਸੁਰਤ ਸਾਡੀ ਦੇਖੋ ਹੁਣ ਹਿਰਦੇ ਦੇ ਵਿੱਚ ਗੁਰੂ ਵਸਦਾ ਹੈ, ਅਕਾਲ ਪੁਰਖ ਬੈਠਾ ਹੈ ਉਹ, ਅਤੇ ਸੁਰਤ ਹੀ ਆਤਮਾ ਹੈ, ਪਰਮਾਤਮਾ ਹੈ, ਵਾਸਤੇ ਵਿੱਚ ਰੱਬ ਹੀ ਹੈ, ਅਤੇ ਜਿਹੜਾ ਗੁਰ ਹੈ ਇਹ ਹੈ ਹੀ ਰੱਬ। ਹੁਣ ਜਿਹੜਾ ਵਾਹ ਅੱਖਰ ਨਾਨਕ ਜੀ ਲਿਆਇਆ ਉਹਦੇ ਵਿੱਚ ਰੱਬ ਜੀ ਵਸਦੇ ਆ, ਤਿੰਨੇ ਹੀ ਵਾਸਤੇ ਵਿੱਚ ਰੱਬ ਹੈ, ਐਵੇਂ ਖੇਡ ਹੀ ਹੈ ਇਹ। ਹੁਣ ਜੇ ਆਪਾਂ ਤਿੰਨੇ ਉੱਥੇ ਇਕੱਠੇ ਕਰ ਦਈਏ ਹਿਰਦੇ ਦੇ ਅੰਦਰ, ਤਾਂ ਗ੍ਰਹਿਣ ਮਨ ਨੂੰ ਲੱਗਿਆ ਹਟ ਜਾਂਦਾ। ਬਾਹਰ ਤਾਂ ਜਦੋਂ ਤਿੰਨ ਸੂਰ ਚੱਲ ਲੱਗਦਾ ਉਹਨੂੰ ਗ੍ਰਹਿਣ ਲੱਗ ਜਾਂਦਾ ਇੱਕ ਲਾਈਨ, ਜਦੋਂ ਅੰਦਰ ਆਪਣੇ ਤਿੰਨ ਤੱਤ ਇਕੱਠੇ ਹੋ ਜਾਣ ਤਾਂ ਆਪਣੇ ਮਨ ਨੂੰ ਗ੍ਰਹਿਣ ਲੱਗਿਆ ਹਟ ਜਾਂਦਾ, ਉਦੋਂ ਇਹ ਚੇਤਨ ਹੋ ਜਾਂਦਾ, ਹਨੇਰਾ ਖਤਮ ਹੋ ਜਾਂਦਾ, ਅਤੇ ਰੱਬ ਜੀ ਨਾਲ ਮੇਲ ਹੋਣਾ ਸ਼ੁਰੂ ਹੋ ਜਾਂਦਾ ਆਨੰਦ ਰੂਪੀ। ਫਿਰ ਨਿਤਨੇ ਚੜ੍ਹੇ ਸਵਾਈ ਅਤੇ ਹਰ ਵੇਲੇ ਲਾਈਵ, ਅਤੇ ਨਾ ਉੱਥੇ ਨਾ ਊਂਘ ਹੈ, ਨਾ ਭੁੱਖ ਹੈ, ਨਾ ਦੁੱਖ ਹੈ, ਨਾ ਕੁਛ ਵੀ ਨਹੀਂ ਹੈ, ਉੱਥੇ ਇੱਕ ਸਮਾਨ ਹੈ। ਉੱਥੇ ਜਿੰਨੇ ਭਗਤ ਬੈਠੇ ਆ ਸਭ ਇੱਕੇ ਲੈਵਲ 'ਤੇ ਬੈਠੇ, ਜਿੱਥੇ ਭਗਤ ਵਸੇ ਕਹਿ ਲਓ ਕਰੇ ਆਨੰਦ ਸੱਚਾ ਮਨ ਸੋਏ, ਸੱਚਖੰਡ ਵਸੇ ਨਿਰੰਕਾਰ। ਦੇਖੋ ਹੁਣ ਕਰਮਖੰਡ ਅਤੇ ਸੱਚਖੰਡ 'ਚ ਕੀ ਫਰਕ ਆ? ਕਰਮਖੰਡ ਉਹ ਆਤਮਾ ਹਨ ਜਿਨ੍ਹਾਂ ਨੇ ਆਪਣਾ ਆਪਣੀ ਕੂੜ ਦੀ ਮੈਲ ਢਾ ਛੱਡੀ ਸਿਮਰਨ ਕਰ ਕਰ। ਕਰਮਖੰਡ ਕੀ ਬਾਣੀ ਜੋ ਜਿੱਥੇ ਹੋਰ ਨਾ ਕੋਈ ਜੁਰਮਣੀ, ਪ੍ਰਭੂ ਨਾਲ ਜੁੜੀ ਹੋਈ ਆਤਮਾ ਜੋਰ ਕਿਹਾ ਜਾਂਦਾ। ਕਰਮਖੰਡ 'ਚ ਬਖਸ਼ਿਸ਼ ਦੇ ਖੰਡ 'ਚ ਆਤਮਾ ਉਹਦੇ ਨਾਲ ਜਿਹੜੀ ਜੁੜ ਗਈ ਉਹਨੂੰ ਕਹਿੰਦੇ ਜੋਰ। ਕਰਮਖੰਡ ਕੀ ਬਾਣੀ ਜੋਰ, ਜਿੱਥੇ ਹੋਰ ਨਾ ਕੋਈ ਹੋਰ, ਪੁਰ ਉੱਥੇ ਆਤਮਾ ਪਹੁੰਚ ਨਹੀਂ ਸਕਦੀ, ਜਿਹੜੀ ਆਤਮਾ ਹਜੇ ਮੈੜੀਆਂ ਨਹੀਂ ਜਾ ਸਕਦੀ, ਜਿਹੜੀ ਪੂਰੀ ਜੁੜ ਗਈ ਉਹਦੇ ਨਾਲ ਸ਼ਬਦ ਦੇ ਆਸਰੇ ਉੱਥੇ ਜਾਂਦੀ ਹੈ। ਕਰਮਖੰਡ ਕੀ ਬਾਣੀ ਜੋਰ, ਜਿੱਥੇ ਹੋਰ ਨਾ ਕੋਈ ਹੋਰ, ਜਿੱਥੇ ਜੋਧ ਮਹਾਂਬਲ ਸੂ, ਜੋਧ ਕੌਣ ਹੈ? ਜਿਹੜੇ ਆਪਣੇ ਮਨ ਨਾਲ ਲੜਦੇ ਰਹੇ, ਇਹਨੂੰ ਜਿਹੜੇ ਦੁਨੀਆਂ ਨੂੰ ਮਾਰਦੇ ਰਹੇ, ਜਿੱਥੇ ਜੋਧ ਮਹਾਂਬਲ ਸੂ ਕਹਾਂ ਕੀ ਹੈ ਜੀ, ਤਿਨਮੇ ਰਾਮ ਰਿਹਾ ਭਰਪੂਰ। ਦੇਖੋ ਉਹਨਾਂ ਦੇ ਅੰਦਰ ਹਰੀ ਪੂਰਨ ਰੂਪ 'ਤੇ ਹੈਗਾ, ਰਾਮ ਰਿਹਾ ਭਰਪੂਰ, ਤਿਨਮੇ ਰਾਮ ਰਿਹਾ ਭਰਪੂਰ ਗਾਹਾਂ। ਹਾਂ ਦੇਖੋ ਹੁਣ ਉੱਥੇ ਦਾ ਜਿਹੜੇ ਪ੍ਰਭੂ ਨਾਲ ਸੀਤੇ ਹੋਏ ਉਹੀ ਬੈਠੇ, ਉਹਨਾਂ ਦਾ ਨਾਮ ਦੇ ਵਿੱਚ ਨਿਵਾਸ ਹੋ ਗਿਆ ਜਿਨ੍ਹਾਂ ਦੇ ਉੱਥੇ। ਫਿਰ ਹੁਣ ਦੋ ਕਿਸਮ ਦੀਆਂ ਇਹ ਆਤਮਾਵਾਂ ਹੈਗੀਆਂ, ਇੱਕ ਤਾਂ ਕਹਿੰਦੀਆਂ ਚੱਲ ਕੋਈ ਨਹੀਂ ਕਰਮਖੰਡ ਦੇ ਵਿੱਚ ਜਿੰਨੀਆਂ ਆਤਮਾ ਹੈ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ, ਭੇਜਦਾ ਨਾ ਰੱਬ ਜੀ, ਜੰਮਦੇ ਲਿਸਟ 'ਚ ਨਹੀਂ ਹੁੰਦੀਆਂ। ਇੱਕ ਕਹਿੰਦੀਆਂ ਅਸੀਂ ਨਹੀਂ ਜਾਣਾ, ਉਹ ਫਿਰ ਸੱਚਖੰਡ ਵਸਿਆ ਨਿਰੰਕਾਰ, ਨਿਰੰਕਾਰ ਉਹਨਾਂ ਨੂੰ ਆਪਣੀ ਆਤਮਾ 'ਚ ਮਰਜ ਕਰ ਲੈਂਦਾ, ਉਹਨਾਂ ਦੀ ਸੈਪਰੇਟ ਆਈਡੈਂਟੀ ਖਤਮ, ਗੁਰਮੁਖ ਆਏ ਜਾਏ ਨਿਸ਼ਾਨ ਆਉਂਦਾ ਜਾਂਦਾ ਰਹਿੰਦਾ, ਜਾਮੋ ਦੀ ਪੂਜਾ ਕਰਦਾ ਰਹਿੰਦਾ ਅਤੇ ਦੁਨੀਆਂ ਨੂੰ ਉਤਾਰਦਾ ਰਹਿੰਦਾ। ਇਹ ਉਹਦਾ ਅਸੂਲ ਬਣਾਇਆ ਹੈ ਰੱਬ ਜੀ ਦਾ। ਕਿਹੜੀ ਗੱਲ 'ਤੇ ਕਹਿੰਦੀ ਸੀ? ਹਾਂ ਕਰਮ ਇਹ ਤਾਂ ਹੋ ਗਿਆ, ਕਰਮਖੰਡ ਤਾਂ ਬਖਸ਼ਿਸ਼ ਦਾ ਖੰਡ ਆ, ਜਿੱਥੇ ਆਪਣਾ ਸਾਰਾ ਕਰਮ ਮਿਟ ਗਿਆ, ਬਖਸ਼ ਪੂਰੀ ਹੋ ਗਈ, ਅਤੇ ਉਹਦੇ ਨਾਲ ਉਹਨੇ ਆਪਣੇ ਆਤਮਾ ਪਰਮਾਤਮਾ ਇੱਕ ਹੋ ਗਏ, ਉੱਥੇ ਰਹਿਣ ਬੈਠੀਆਂ।
ਹੁਣ ਫਿਰ ਇਹ ਸਿਮਰਨ ਐ ਕਰਨਾ ਹੈ ਤੇ ਆਪਣੀ ਕੁੜੀ ਪਾਲ ਹੌਲੀ ਹੌਲੀ ਢਹਿ ਜਾਏਗੀ ਦੋਏ ਤੇ ਇੱਕ ਰੂਪ ਹੋ ਜਾਏਗੀ ਹਾਊ ਟੂ ਡੂ ਇਟ ਹੁਣ ਦੇਖੋ ਇਹ ਜਿਹੜੀ ਹੁਣ ਇਹ ਯੁਗਤ ਹੈ ਇਸ ਬਾਹਰਲੀ ਸੁਰਤ ਨੂੰ ਅੰਦਰ ਲਿਜਾਣ ਦੀ ਬਾਣੀ ਚ ਅੰਕਿਤ ਹੈ ਪਰ ਇਹ ਉਸ ਬੰਦੇ ਲਈ ਉਸ ਪ੍ਰਾਣੀ ਨੂੰ ਦੱਸਣ ਦਾ ਬਣਦੀ ਹੈ ਜਿਹਨੇ ਪ੍ਰਭੂ ਨੂੰ ਮਿਲਣ ਦੀ ਵਾਰੀ ਪ੍ਰਭੂ ਨਾਲ ਫਿਰ ਦੁਬਾਰਾ ਆਪਣੀ ਵਾਅਦਾ ਕਰ ਲਵੇ ਬਈ ਗੋਬਿੰਦ ਮਿਲਣ ਦੀ ਵਾਰੀ ਮੈਂ ਮੰਨਦੀ ਹਾਂ ਹੇ ਰੱਬ ਜੀ ਮੈਨੂੰ